ਸਤਿ ਸ਼੍ਰੀ ਅਕਾਲ ਜਸਟ ਪੰਜਾਬੀ ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਬਰੋ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆਸ਼ਮਿਤਾ ਐਂਡ ਅੱਜ ਆਪਾਂ ਆਏ ਹੋਏ ਹਾਂ ਹਿਊਸਟਨ ਟੈਕਸਸ ਰਾਜ ਸਿੰਘ ਗਿੱਲ ਅੰਕਲ ਦੇ ਕੋਲ ਅਤੇ ਕੁਲਵੰਤ ਕੌਰ ਆਂਟੀ ਨੇ ਸਾਨੂੰ ਇੱਥੇ ਵੈਲਕਮ ਕੀਤਾ ਹੈ। ਸਭ ਤੋਂ ਪਹਿਲੇ ਤੁਹਾਡਾ ਦੋਨਾਂ ਦਾ ਥੈਂਕ ਯੂ। ਤੁਹਾਡਾ ਇੰਨਾ ਵਧੀਆ ਇੱਥੇ ਪਰਿਵਾਰ ਬਸਿਆ ਹੋਇਆ ਨਾਨਕਸਰ ਕੋਲੋਨੀ ਵਿੱਚ, ਦਿਲ ਖੁਸ਼ ਹੋ ਜਾਂਦਾ ਇੱਥੇ ਆ ਕੇ ਵੇਖ ਕੇ। ਗੁਰਮੁਖੀ 'ਚ ਇੱਥੇ ਦੇ ਸਾਈਨ ਲਿਖੇ ਹੋਏ ਹੈ, ਆਪਣਾ ਖੰਡਾ ਤੁਹਾਨੂੰ ਦਿਸਦਾ ਹੈ ਸਾਈਨ 'ਤੇ, ਦੂਰੋਂ ਦਿਸਦਾ ਹੈ। ਐਂਡ ਅੱਜ ਆਪਾਂ ਇੱਥੇ ਆਏ ਹਾਂ ਬਿਕੋਜ਼ ਜੋ ਤੁਸੀਂ ਇਸ ਕੋਲੋਨੀ 'ਚ ਕਰ ਰਹੇ ਹੋ, ਤੁਹਾਡੀ ਕਮਿਊਨਿਟੀ ਲਈ ਸੇਵਾ ਸਿਰਫ ਤਾਂ ਸਿਰਫ ਹਿਊਸਟਨ ਵਿੱਚ ਨਹੀਂ ਰੁਕੀ। ਅੱਜ ਆਪਾਂ ਗੱਲ ਕਰ ਰਹੇ ਹਾਂ ਬੜੂ ਸਾਹਿਬ ਦੇ ਮਿਸ਼ਨ ਬਾਰੇ ਐਂਡ ਤੁਹਾਡਾ ਉਹਦੇ 'ਚ ਕੀ ਰੋਲ ਰਿਹਾ, ਕੀ ਤੁਹਾਡਾ ਐਕਸਪੀਰੀਅੰਸ ਰਿਹਾ। ਅਤੇ ਸਭ ਤੋਂ ਪਹਿਲੇ ਗਿੱਲ ਅੰਕਲ, ਤੁਸੀਂ ਸਾਨੂੰ ਦੱਸੋ ਕਿ ਬੜੂ ਸਾਹਿਬ ਨਾਲ ਤੁਸੀਂ ਕਿੱਦਾਂ ਜੁੜੇ। ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਾਰੇ ਜਸ ਪੰਜਾਬੀ ਦੇ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਤੇ ਭੈਣ ਜੀ ਨੂੰ, ਤੁਹਾਡੇ ਮੰਮੀ ਜੀ ਨੂੰ ਸਤਿ ਸ਼੍ਰੀ ਅਕਾਲ, ਸਾਨੂੰ ਵੀ, ਔਰ ਕੈਮਰੇ ਵਾਲੇ ਵੀਰ ਜੀ ਨੂੰ ਵੀ ਸਤਿ ਸ਼੍ਰੀ ਅਕਾਲ। ਅਤੇ ਦੂਜੀ ਗੱਲ, ਜਿੱਥੇ ਤੁਸੀਂ ਸਵਾਲ ਕੀਤਾ ਵੀ ਬੜੂ ਸਾਹਿਬ ਨਾਲ ਤੁਸੀਂ ਕਿਸ ਤਰ੍ਹਾਂ ਜੁੜੇ ਆ, ਪਹਿਲਾਂ ਤਾਂ ਬਾਬਾ ਜੀ ਜਦੋਂ ਬੱਚਿਆਂ ਨੂੰ ਲੈ ਕੇ ਇੱਥੇ ਕੀਰਤਨ ਕਰਨ ਆਉਂਦੇ ਹੁੰਦੇ ਸੀ, ਹੂਸਟਨ ਵਿੱਚ ਵੈਨ ਦੇ ਉੱਤੇ ਹੁੰਦੇ ਸੀ, ਬਾਬਾ ਜੀ ਵੀ ਨਾਲ ਹੀ ਹੁੰਦੇ ਸੀ, 10-12 ਕੁੜੀਆਂ ਹੁੰਦੀਆਂ ਸੀ ਨਾਲ, ਮਤਲਬ ਸਾਰੇ ਕੀਰਤਨ ਕਰਦੇ ਹੁੰਦੇ ਸੀਗੇ। ਉਦੋਂ ਤਾਂ ਅਸੀਂ ਉਸੇ ਤਰ੍ਹਾਂ ਹੀ ਜਾਂਦੇ ਸੀ ਜਿਵੇਂ ਲੋਕ ਕੀਰਤਨ ਸੁਣਨ ਜਾਂਦੇ ਆ, ਬਾਬਾ ਜੀ ਦੇ ਨਾਲ ਮਤਲਬ ਬੈਠਦੇ ਸੀ, ਬਚਨ ਵੀ ਹੋਏ ਇੱਕ ਦੋ ਵਾਰੀ, ਪਰ ਉਦੋਂ ਆਹ ਨਹੀਂ ਸੀ ਪਤਾ ਵੀ ਅਕੈਡਮੀ ਬਣਾਉਣ ਬਾਰੇ ਜਾਂ ਮਤਲਬ ਹੋਊਗਾ। ਅਤੇ ਉਹ ਬਾਬਾ ਜੀ ਆਉਂਦੇ ਜਾਂਦੇ ਰਹਿੰਦੇ ਸੀਗੇ। ਤਾਂ ਉਦੋਂ ਬਾਅਦ ਕੀ ਹੋਇਆ ਵੀ ਜਦੋਂ 2006 ਦੀ ਗੱਲ ਆ, ਅਕਤੂਬਰ 12 ਨੂੰ, ਅਤੇ ਘਰ ਕੁੜੀ ਦਾ ਵਿਆਹ ਵੀ ਸੀਗਾ, ਅਤੇ ਅਸੀਂ ਏਅਰਪੋਰਟ ਤੋਂ ਕਿਸੇ ਨੂੰ ਚੱਕਣ ਚੱਲੇ ਸੀ, ਮੇਰਾ ਮੁੰਡਾ ਛੋਟਾ ਨਾਲ ਸੀਗਾ ਮਨਜੀਤ ਸਿੰਘ, ਅਤੇ ਰਸਤੇ ਵਿੱਚ ਜਾਂਦਾ ਐਕਸੀਡੈਂਟ ਹੋ ਗਿਆ ਉਹਨਾਂ ਦਾ। ਅਤੇ ਜਦੋਂ ਅਸੀਂ ਏਅਰਪੋਰਟ 'ਤੇ ਪਹੁੰਚੇ ਸਾਨੂੰ ਪਤਾ ਲੱਗਾ ਵੀ ਉਹਨਾਂ ਦਾ ਇਸ ਤਰ੍ਹਾਂ ਕਰਕੇ ਐਕਸੀਡੈਂਟ ਹੋ ਗਿਆ, ਵੱਡੇ ਮੁੰਡੇ ਨੇ ਫੋਨ ਕੀਤਾ। ਤਾਂ ਉਦੋਂ ਬਾਅਦ ਉਹਦੀ ਡੈਥ ਤੋਂ ਬਾਅਦ ਜਾਣੀ ਕਿ ਸਾਡਾ ਮਨ ਜਾ ਕਾਫੀ ਉਦਾਸ ਸੀਗਾ, ਅਤੇ ਅਸੀਂ ਗੁਰਦੁਆਰੇ ਤੋਂ ਪਹਿਲਾਂ ਵੀ ਜਾਂਦੇ ਸੀ, ਅਤੇ ਫਿਰ ਅਸੀਂ ਜੋ ਸਿੱਖ ਸੈਂਟਰ ਗੁਰਦੁਆਰੇ ਗਏ, ਸਾਡੇ ਪ੍ਰੈਰੀ ਰੋਡ ਦੇ ਉੱਤੇ ਇੱਕ ਸਭ ਤੋਂ ਪੁਰਾਣਾ ਗੁਰਦੁਆਰਾ ਹੂਸਟਨ ਟੈਕਸਸ ਵਿੱਚ, ਅਤੇ ਅਸੀਂ ਉੱਥੇ ਗਏ, ਅਤੇ ਸੈਕਟਰੀ ਸਾਹਿਬ ਨੇ ਬੋਲਿਆ ਵੀ ਸਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਬਾਬਾ ਜੀ ਇਕਬਾਲ ਸਿੰਘ ਬੜੂ ਸਾਹਿਬ ਵਾਲੇ ਅਗਲੇ ਵੀਕ ਆ ਰਹੇ ਆ। ਤਾਂ ਸਾਨੂੰ ਵੀ ਖੁਸ਼ੀ ਹੋਈ, ਮੈਂ ਵਾਈਫ ਨੂੰ ਗੱਲ ਕੀਤੀ ਵੀ ਚਲੋ ਮੁੰਡਾ ਤਾਂ ਜਾਣ ਵਾਲਾ ਚਲਿਆ ਗਿਆ, ਅਤੇ ਜੇ ਉਹਦੀ ਯਾਦ ਮਤਲਬ ਕੋਈ ਸੰਸਾਰ ਦੇ ਨਾਲ ਸਾਂਝ ਪੈ ਜਾਵੇ ਅਤੇ ਆਪਾਂ ਕੋਈ ਸਕੂਲ ਦਾ ਜੇ ਕਰ ਲਈਏ ਤਾਂ। ਅਤੇ ਇਹਨੇ ਵੀ ਕਿਹਾ ਵੀ ਠੀਕ ਆ, ਫੈਮਿਲੀ 'ਚ ਵੀ ਸਲਾਹ ਕੀਤੀ ਸਾਰਿਆਂ ਨੇ ਵੀ ਬਹੁਤ ਵਧੀਆ ਗੱਲ ਆ। ਤਾਂ ਬਾਬਾ ਜੀ ਜਦੋਂ ਆਏ ਅਤੇ ਅਸੀਂ ਬਾਬਾ ਜੀ ਨੂੰ ਮਿਲਣ ਗਏ ਇੱਥੇ ਹੂਸਟਨ ਵਿੱਚ ਕਿਸੇ ਦੇ ਘਰ ਠਹਿਰੇ ਹੋਏ ਸੀਗੇ। ਜਦੋਂ ਅਸੀਂ ਬਾਬਾ ਜੀ ਨੂੰ ਬੇਨਤੀ ਕੀਤੀ ਵੀ ਬਾਬਾ ਜੀ ਇਸ ਤਰ੍ਹਾਂ ਕਰਕੇ ਬੱਚਾ ਐਕਸੀਡੈਂਟ ਹੋ ਗਿਆ, 2 ਮਹੀਨੇ ਹੋ ਗਏ ਆ, ਤਾਂ 1 ਨਵੰਬਰ-ਦਸੰਬਰ ਦੀ ਗੱਲ ਹੋਊਗੀ, ਅਕਤੂਬਰ ਵਿੱਚ ਐਕਸੀਡੈਂਟ ਹੋਇਆ ਸੀਗਾ 2006 ਦੀ। ਅਤੇ ਬਾਬਾ ਜੀ ਨੂੰ ਮੈਂ ਸਾਰਾ ਦੱਸਦਾ ਸੀ ਵੀ ਬਾਬਾ ਜੀ ਇਸ ਤਰ੍ਹਾਂ ਕਰਕੇ ਐਕਸੀਡੈਂਟ ਹੋ ਗਿਆ ਅਤੇ ਇਸ ਤਰ੍ਹਾਂ ਹੋ ਗਿਆ, ਅਤੇ ਅਸੀਂ ਉਹਦੇ ਵਾਸਤੇ ਸਕੂਲ ਬਣਾਉਣਾ ਚਾਹੁੰਦੇ ਪਰ ਸਾਨੂੰ ਪਤਾ ਨਹੀਂ ਤੁਹਾਡੇ ਸਕੂਲ ਵਾਸਤੇ ਕੀ ਚਾਹੀਦਾ, ਕੀ ਕਰਨਾ ਹੁੰਦਾ। ਤਾਂ ਬਾਬਾ ਜੀ ਕਹਿੰਦੇ 5 ਕਿੱਲੇ ਜ਼ਮੀਨ ਚਾਹੀਦੀ ਆ, ਅਤੇ ਇੱਥੋਂ ਜਾਣੀ ਦੀ $1,00,000 ਜਿਹਦਾ ਰੁਪਈਆ ਉਦੋਂ ਬਣ ਜਾਂਦਾ। ਬਾਬਾ ਕਹਿੰਦੇ 5-7 ਕਮਰੇ ਬਣ ਜਾਂਦੇ ਆ, ਅਤੇ ਉਹਦੇ ਨਾਲ ਫਿਰ ਬੇਸਿਕ ਕਲਾਸਾਂ ਜਿਹੜੀਆਂ ਪਹਿਲਾਂ 3 ਸ਼ੁਰੂ ਹੁੰਦੀਆਂ ਹੁੰਦੀਆਂ ਜਿਹੜੀਆਂ ਬੱਚਿਆਂ ਦੀਆਂ ਪਹਿਲਾਂ ਬਿਗਨਿੰਗ ਵਿੱਚ, ਅਤੇ ਉਹ ਸ਼ੁਰੂ ਹੋ ਜਾਂਦੀਆਂ, ਅਤੇ ਫਿਰ ਉਦੋਂ ਬਾਅਦ ਹੌਲੀ ਹੌਲੀ ਮਤਲਬ ਬਣ ਜਾਂਦਾ। ਅਤੇ ਮੈਂ ਕਿਹਾ ਬਾਬਾ ਜੀ ਤੁਹਾਡੀ ਕਿਰਪਾ ਨਾਲ ਇਹ ਦੋਨੇ ਚੀਜ਼ਾਂ ਹੋ ਸਕਦੀਆਂ, ਚਲੋ $1,00,000 ਵੀ ਹੋ ਜੂਗਾ ਤਾਂ ਜ਼ਮੀਨ ਵੀ ਹੋ ਜੂਗਾ, ਪਰ ਤੁਸੀਂ ਸਾਨੂੰ ਦੱਸੋ ਵੀ ਇਹ ਸੇਵਾ ਮਤਲਬ ਅਸੀਂ ਕਰ ਸਕਾਂਗੇ। ਅਤੇ ਬਾਬਾ ਜੀ ਨੇ ਜਿਵੇਂ ਜਾਣੀ ਦੀ ਇਹਨਾਂ ਦਾ ਕੋਈ ਪ੍ਰੋਸੀਜਰ ਹੁੰਦਾ ਵੀ ਕਹਿੰਦੇ ਵੀ ਅਸੀਂ ਸਰਵੇਅਰ ਉੱਥੇ ਸਰਵੇ ਕਰਦੇ ਆ, ਅਤੇ ਅਸੀਂ ਉਸ ਟੀਮ ਨੂੰ ਭੇਜਾਂਗੇ, ਉਹ ਤੁਹਾਡੇ ਪਿੰਡ ਜਾਣਗੇ। ਫਿਰ ਸਾਡਾ ਪਿੰਡ ਪੁਰਾਣੇ ਵਾਲਾ ਮੋਗਾ ਡਿਸਟ੍ਰਿਕਟ ਵਿੱਚ ਪੈਂਦਾ, ਤਾਂ ਬਾਬਾ ਜੀ ਨੇ ਉਦੋਂ ਹੀ ਫੋਨ ਕਰਤਾ, ਦਿਨ ਰਾਤ ਦਾ ਫਰਕ ਕਰਕੇ ਮਤਲਬ ਅਸੀਂ ਸ਼ਾਮ ਜੇ ਨੂੰ ਸੀਗੇ ਮਿਲੇ ਉੱਥੇ, ਅਤੇ ਬਾਬਾ ਜੀ ਨੇ ਫੋਨ ਕੀਤਾ ਅਤੇ ਉਹ ਟੀਮ ਗਈ ਉੱਥੇ। ਤਾਂ ਉਹਨਾਂ ਨੇ ਦੇਖਿਆ ਵੀ ਜ਼ਮੀਨ ਪਿੰਡ ਦੇ ਨਾਲ ਲੱਗਦੀ ਆ, ਨਿਊਈ ਵਿੱਚ ਆ, ਉਹਨਾਂ ਦੀ ਰਿਕੁਆਇਰਮੈਂਟ ਸੀ ਵੀ 2 ਸੜਕਾਂ ਲੱਗਣੀਆਂ ਚਾਹੀਦੀਆਂ, ਉਹ ਵੀ ਪੂਰੀਆਂ ਹੋ ਗਈਆਂ। ਤਾਂ ਉਹਨਾਂ ਨੇ ਬਾਬਾ ਜੀ ਨੂੰ ਸ਼ਾਮ ਨੂੰ ਫੋਨ ਕਰਤਾ ਵੀ ਬਾਬਾ ਜੀ ਉੱਥੇ ਅਕੈਡਮੀ ਦੀ ਲੋੜ ਹੈਗੀ ਆ, ਮਤਲਬ ਵੀ ਉੱਥੇ ਨੇੜੇ ਤੇੜੇ ਕੋਈ ਅਕੈਡਮੀ ਹੈ ਨਹੀਂ ਗੀ ਆਪਣੀ। ਅਤੇ ਅਸੀਂ ਬਾਬਾ ਜੀ ਨੂੰ ਫਿਰ ਮਿਲੇ, ਅਤੇ ਬਾਬਾ ਜੀ ਨੂੰ ਜਦੋਂ ਮਤਲਬ ਗੱਲਬਾਤ ਕਰਦੇ ਸੀ, ਅਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਦੋਂ ਮੈਂ ਦੱਸਦਾ ਸੀ ਅਤੇ ਇਹ ਮਾਂ ਕਰਕੇ, ਅਤੇ ਬਾਬਾ ਜੀ ਤਾਂ ਪਲੰਗ ਦੇ ਉੱਤੇ ਬੈਠੇ ਸੀ, ਸੋਫੇ 'ਤੇ ਆਈ ਬੈਠੇ ਸੀ ਜਿਵੇਂ ਹੁਣ ਬੈਠੇ ਆ,
ਤੇ ਰੋਣ ਲੱਗ ਗਈ ਤੇ ਮਾਂ ਕਰਕੇ ਮਨ ਭਰ ਆਇਆ ਤੇ ਬਾਬਾ ਜੀ ਕਹਿੰਦੇ ਤੂੰ ਕਾਹਤੋਂ ਰੋਣੀ ਆ ਗੁਰੂ ਨਾਨਕ ਦੇ ਘਰ ਵਿੱਚ ਸਰੀਰਾਂ ਦੀ ਅਦਲਾ ਬਦਲੀ ਨਿੱਕੀ ਚੀਜ਼ ਆ ਗੁਰੂ ਨਾਨਕ ਨੇ ਕੀ ਕਰਾਉਣਾ ਤੇਰਾ ਮੁੰਡਾ ਤੈਨੂੰ ਮੋੜ ਕੇ ਦੇ ਦੇਣਾ ਤੂੰ ਵੇਖੇਂਗੀ ਆ ਜਾਣਾ ਤੇਰਾ ਤੇਰੇ ਖੇਡੂਗਾ ਤੇਰੇ ਉੱਤੇ ਬੈਠਾ ਕਰੂਗਾ ਤੇਰਾ ਮੂੰਹ ਚੁੰਮਿਆ ਕਰੂਗਾ ਜਿਵੇਂ ਮਹਾਂਪੁਰਸ਼ ਗੱਲਾਂ ਕਰਦੇ ਬੱਚਿਆਂ ਨੂੰ ਇੰਨੇ ਜਾਣੀ ਦੇ ਉਹਨਾਂ ਨੇ ਇਹਦਾ ਦਿਲ ਧਰਾਇਆ ਵੀ ਤੂੰ ਫਿਕਰ ਨਾ ਕਰ ਵੀ ਮਹਾਰਾਜ ਨੇ ਤੈਨੂੰ ਮੋੜ ਕੇ ਦੇ ਦੇਣਾ ਅਤੇ ਚਲੋ ਅਸੀਂ ਬਾਬਾ ਜੀ ਨੇ ਬੇਨਤੀ ਕੀਤੀ ਬਾਬਾ ਜੀ ਫਿਰ ਤੁਸੀਂ ਘਰ ਆਇਓ ਕਿਉਂਕਿ ਸਾਰਾ ਪਰਿਵਾਰ ਹੀ ਬਹੁਤ ਹੀ ਜਾਣੀ ਦੀ ਇੱਕ ਕਿਸਮ ਦਾ ਡਾਊਨ ਟੂ ਅਰਥ ਹੋ ਜਾਂਦਾ ਮਤਲਬ ਉਦੋਂ ਜਦੋਂ ਘਰ ਵਿੱਚ 22 ਸਾਲ ਦਾ ਮੁੰਡਾ ਮਰ ਜਾਵੇ ਘਰ ਵਿਆਹ ਹੋਵੇ ਸਭ ਕੁਛ ਹੋਵੇ ਤਾਂ ਸਾਰਿਆਂ ਨੂੰ ਸੀਗਾ ਵੀ ਇਹ ਕੀ ਹੋ ਗਿਆ ਅਤੇ ਮਤਲਬ ਸਾਰੇ ਹੀ ਘਰ ਹੁੰਦੇ ਸੀ ਕੰਮ 'ਤੇ ਵੀ ਨਹੀਂ ਕੋਈ ਜਾਂਦਾ ਸੀਗਾ ਅਤੇ ਬਾਬਾ ਜੀ ਘਰ ਆਏ ਅਤੇ ਅਸੀਂ ਮਤਲਬ ਬਾਬਾ ਜੀ ਇੱਥੇ ਹੀ ਬੈਠੇ ਸੀਗੇ ਅਤੇ ਬਾਬਾ ਜੀ ਨੇ ਬਚਨ ਬਲਾਸ ਹੋਏ ਸਾਰੀ ਗੱਲਬਾਤ ਸਕੂਲ ਵਾਸਤੇ ਵੀ ਹੋਈ ਮੈਂ ਕਿਹਾ ਬਾਬਾ ਜੀ ਵੀ ਉੱਪਰ ਮਹਾਰਾਜ ਦੇ ਸਰੂਪ ਹੈਗਾ ਵੀ ਉੱਪਰ ਚਰਨ ਪਾ ਦਿਓ ਅਤੇ ਬਾਬਾ ਕਹਿੰਦੇ ਚਲੋ ਜੀ ਬਾਬਾ ਕਹਿੰਦੇ ਪ੍ਰਕਾਸ਼ ਹੈ ਮੈਂ ਕਿਹਾ ਹਾਂਜੀ ਮਹਾਰਾਜ ਪ੍ਰਕਾਸ਼ ਹੈ ਕਹਿੰਦੇ ਫਿਰ ਚੱਕ ਚੌਰ ਅਤੇ ਮਤਲਬ ਚੌਰ ਕਰਨ ਲੱਗੇ ਬਾਬੇ ਅਰਦਾਸ ਕਰਨ ਲੱਗੇ ਜਿਵੇਂ ਮਹਾਂਪੁਰਸ਼ ਅਰਦਾਸ ਕਰ ਦਿੰਦੇ ਹੇ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੁਸੀਂ ਕਾਕਾ ਮਨਜੀਤ ਸਿੰਘ ਨੂੰ ਲੈ ਗਏ ਹਾਂ ਸਤਿਗੁਰੂ ਬੱਚੇ ਨੂੰ ਸੂਰਮਾ ਯੋਧਾ ਬਣਾ ਕੇ ਵਾਪਸ ਭੇਜੋ ਅਤੇ ਗੁਰਸਿੱਖੀ ਕਮਾ ਕੇ ਜਾਵੇ ਅਤੇ ਆਪਦੇ ਸਕੂਲ 'ਚ ਆ ਕੇ ਆ ਪੜ੍ਹੇ ਅਤੇ ਸੇਵਾ ਕਰੇ ਚਲੋ ਸਾਨੂੰ ਬੜੀ ਖੁਸ਼ੀ ਹੋਈ ਪਰ ਨਾਲ ਦੀ ਨਾਲ ਮੈਂ ਮਨ ਵੀ ਮੇਰਾ ਦਾਸ ਵੀ ਜੇ ਇੰਸ਼ੋਰੈਂਸ ਨੇ ਪੈਸੇ ਨਾ ਦਿੱਤੇ ਕਿਉਂਕਿ ਇੰਸ਼ੋਰ ਸੀਗਾ ਮੁੰਡੇ ਦਾ ਸਾਨੂੰ ਤਾਂ ਸੀਗਾ ਵੀ ਜਦੋਂ ਇੰਸ਼ੋਰੈਂਸ ਪੈਸੇ ਦੇਊਗਾ ਅਸੀਂ ਸਕੂਲ ਬਣਾ ਦਿਆਂਗੇ ਅਤੇ ਬਾਬਾ ਜੀ ਨੇ ਤੇ ਅਰਦਾਸ ਕਰਤੀ ਅਤੇ ਮੈਂ ਕਿਹਾ ਵੀ ਸਾਡੇ ਕੋਲ ਤਾਂ ਕੋਈ ਇੰਨੇ ਪੈਸੇ ਵੀ ਹੈ ਨਹੀਂ ਕਿੱਥੋਂ ਦੇਵਾਂਗੇ ਜ਼ਮੀਨ ਵੀ ਸਾਨੂੰ ਮੁੱਲ ਲੈ ਕੇ ਦੇਣੀ ਪੈਣੀ ਸੀ ਸਾਡੇ ਕੋਲ ਤਾਂ 2.5 ਏਕੜ ਸੀਗਾ ਅਤੇ ਬਾਬਾ ਜੀ ਨੂੰ ਮੈਂ ਕਿਹਾ ਬਾਬਾ ਜੀ ਤੁਸੀਂ ਅਰਦਾਸ ਨਹੀਂ ਸੀ ਕਰਨੀ ਅਤੇ ਬਾਬਾ ਜੀ ਮੈਂ ਰੋਣ ਲੱਗ ਗਿਆ ਮੈਂ ਕਿਹਾ ਬਾਬਾ ਜੀ ਜੇ ਇੰਸ਼ੋਰੈਂਸ ਨੇ ਪੈਸੇ ਨਾ ਦਿੱਤੇ ਅਸੀਂ ਕਿੱਥੋਂ ਬਣਾਵਾਂਗੇ ਅਸੀਂ ਤਾਂ ਬਣਾ ਹੀ ਨਹੀਂ ਸਕਣਾ ਅਤੇ ਬਾਬਾ ਜੀ ਜਦੋਂ ਹੁਕਮਨਾ ਲੈ ਕੇ ਥੱਲੇ ਆਉਂਦੇ ਆ ਤਾਂ ਬਾਬਾ ਜੀ ਮੈਨੂੰ ਕਹਿੰਦੇ ਤੂੰ ਕਾਹਤੋਂ ਰੋਣਾ ਬਾਬਾ ਜੀ ਮੈਂ ਤਾਂ ਤੁਹਾਨੂੰ ਬੇਨਤੀ ਕੀਤੀ ਅਜੇ ਤਾਂ ਸਲਾਹ ਹੀ ਕਰਦੇ ਸੀ ਮੈਂ ਕਹਿੰਦਾ ਅਤੇ ਬਾਬਾ ਕਹਿੰਦੇ ਤੈਨੂੰ ਕੀ ਪਤਾ ਤੈਨੂੰ ਤੇਰੇ ਵਾਸਤੇ ਵੀ ਨਵੀਂ ਕੋਈ ਗੱਲ ਹੋਊਗੀ ਮੇਰੇ ਵਾਸਤੇ ਵੀ ਹੋ ਸਕਦਾ ਨਵੀਂ ਗੱਲ ਹੋਵੇ ਪਰ ਇਹ ਤਾਂ ਹੋਈਆਂ ਹਵਾਈਆਂ ਵੀ ਗੱਲਾਂ ਉਹ ਤਾਂ ਜਿਹੜਾ ਮੁੰਡਾ ਆਇਆ ਸੀ ਉਹ ਤਾਂ ਆਇਆ ਹੀ ਅਕੈਡਮੀ ਬਣਾਉਣ ਸੀ ਉਹਦੀ ਤਾਂ ਜੋਬ ਹੀ ਇਸ ਧਰਤੀ 'ਤੇ ਆਉਣਾ ਹੀ ਅਕੈਡਮੀ ਬਣਾਉਣ ਸੀ ਉਹਦੀ ਮੰਜ਼ਿਲ ਇਹ ਸੀਗੀ ਬਸ ਬਾਬਾ ਜੀ ਕਹਿੰਦੇ ਵੀ ਉਹਨੇ ਆ ਕੇ ਹੁਣ ਕਹਿੰਦੇ ਦੁਬਾਰਾ ਆਊਗਾ ਫਿਰ ਪੜੂਗਾ ਉਹ ਹੈ ਅਤੇ ਬਾਬਾ ਜੀ ਕਹਿੰਦੇ ਹੁਣ ਤਾਂ ਉਹਨੇ ਬਸ ਸਿਰਫ ਅਕੈਡਮੀ ਬਣਾਉਣ ਤੱਕ ਹੀ ਉਹਦੀ ਮੰਜ਼ਿਲ ਸੀਗੀ ਹੈ ਇਹ ਤਾਂ ਹੋਈਆਂ ਹੈਗੀਆਂ ਵੀ ਗੱਲਾਂ ਪੈਸੇ ਤਾਂ ਮਿਲੀ ਜਾਣੇ ਆ ਸਭ ਕੁਛ ਹੋ ਜਾਣਾ ਚਲੋ ਜੀ ਬਾਬਾ ਜੀ ਨੇ ਕਿਰਪਾ ਕੀਤੀ ਅਰਦਾਸ ਕੀਤੀ ਅਤੇ ਉਦੋਂ ਥੋੜ੍ਹੇ ਚਿਰ ਬਾਅਦ ਜਦੋਂ ਅਸੀਂ ਬਾਬਾ ਜੀ ਇੱਥੇ ਸਾਡੇ ਗੁਰਦੇਵ ਸਿੰਘ ਬਾਬਾ ਜੀ ਸਮਾਧ ਭਾਈ ਵਾਲੇ ਵੀ ਨਾਨਕਸਰ ਦਾ ਗੁਰਦੁਆਰਾ ਨਾਲ ਹੀ ਆ ਉਸੇ ਕਰਕੇ ਕਲੋਨੀ ਦਾ ਨਾਨਕਸਰ ਗੁਰਦੁਆਰਾ ਨਾਂ ਬਣਿਆ ਅਸੀਂ ਬਾਬਾ ਜੀ ਕੋਲ ਵੀ ਜਾਂਦੇ ਸੀ ਵੱਡੀ ਗੁੱਡੀ ਮਤਲਬ ਵੀ ਸਾਰੇ ਟੱਬਰ ਹੀ ਜਦੋਂ ਜਾਂਦੇ ਸੀ ਅਤੇ ਬਾਬਾ ਜੀ ਨੂੰ ਬੇਨਤੀ ਕਰਦੇ ਬਾਬਾ ਜੀ ਇੱਕਦਮ ਹੀ ਐਂ ਹੋ ਗਿਆ ਅਤੇ ਸਾਨੂੰ ਪਤਾ ਹੀ ਨਹੀਂ ਅਤੇ ਵੱਡੀ ਗੁੱਡੀ ਨੇ ਕਿਹਾ ਬਾਬਾ ਜੀ ਹੁਣ ਕੀ ਹੋਊਗਾ ਮਤਲਬ ਕਿੱਥੇ ਗਿਆ ਸਾਨੂੰ ਪਤਾ ਨਹੀਂ ਬਾਬਾ ਜੀ ਕਹਿੰਦਾ ਤੂੰ ਵਹਿੰਦੀ ਜਾ ਤੈਨੂੰ ਆਪੇ ਹੀ ਪਤਾ ਲੱਗ ਜਾਣਾ ਕਿੱਥੇ ਗਿਆ ਤਾਂ ਥੋੜ੍ਹੇ ਚਿਰ ਬਾਅਦ ਇੱਕ ਦਿਨ ਫਿਰ ਜਾ ਕੇ ਰੋਣ ਲੱਗ ਗਈ ਵੱਡੀ ਗੁੱਡੀ ਚੰਦਰਪਾਲ ਅਤੇ ਕਹਿੰਦੀ ਬਾਬਾ ਜੀ ਸਾਨੂੰ ਤਾਂ ਕਿਤੇ ਸੁਫੜਾ ਵੀ ਨਹੀਂ ਆਇਆ ਬਾਬਾ ਜੀ ਕਹਿੰਦੇ ਤੂੰ 3 ਕਦਿਆਂ ਅੜਕ ਜਾ ਤੈਨੂੰ ਆਪੇ ਪਤਾ ਲੱਗ ਜਾਣਾ ਕਿੱਥੇ ਗਿਆ ਅਤੇ 2-3 ਦਿਨਾਂ ਬਾਅਦ ਹੀ ਜਦੋਂ ਇਹ ਡਾਕਟਰ ਦੇ ਕਿਤੇ ਕਦੇ ਇਹ ਢਿੱਲੀ ਜਿਹੀ ਹੋ ਗਈ ਜਿਵੇਂ ਮਦਰ 'ਚ ਹੁੰਦੀ ਆ ਤਾਂ ਜਦੋਂ ਡਾਕਟਰ ਦੇ ਗਏ ਤਾਂ ਡਾਕਟਰ ਕਹਿੰਦਾ ਵੀ ਤੂੰ ਤਾਂ ਪ੍ਰੈਗਨੈਂਟ ਹੈਗੀ ਆ ਤਾਂ ਜਦੋਂ ਇਹਦਾ ਫੋਨ ਆਇਆ ਮੈਨੂੰ ਮੈਂ ਟੈਕਸੀ ਚਲਾਉਂਦਾ ਸੀ ਉਦੋਂ ਵੀ ਆਪਣੀ ਚੰਦਰਪਾਲ ਦਾ ਵੀ ਐਂ ਕਰਕੇ ਬਾਬਾ ਜੀ ਨੇ ਜਿਹੜੇ ਬਚਨ ਕੀਤੇ ਸੀ ਅਤੇ ਬਾਬਾ ਜੀ ਨੇ 3 ਦਿਨ ਹੀ ਪਹਿਲਾਂ ਕਿਹਾ ਸੀ ਵੀ ਤੂੰ 2-3 ਦਿਨ ਅੜਕ ਜਾ ਤੈਨੂੰ ਪਤਾ ਲੱਗ ਜੂ ਕਿੱਥੇ ਗਿਆ ਅਤੇ ਆਪਾਂ ਤਾਂ ਮਹਾਂਪੁਰਸ਼ਾਂ ਦੀ ਗੱਲ ਕਰਦੇ ਹਾਂ ਵੀ ਇਹ ਵੀ ਮਹਾਂਪੁਰਸ਼ ਕਹਿੰਦੇ ਸੀ ਘਰ ਆ ਜਾਣਾ ਸਾਡੇ ਬਾਬਾ ਜੀ ਗੁਰਦੇਵ ਸਿੰਘ ਸਮਾਧ ਭਾਈ ਵਾਲੇ ਅਤੇ ਬਾਬਾ ਜੀ ਇਕਬਾਲ ਸਿੰਘ ਨੇ ਤਾਂ ਅਰਦਾਸ ਹੀ ਕੀਤੀ ਸੀਗੀ ਅਤੇ ਜਦੋਂ ਹੋ ਗਿਆ ਪਤਾ ਲੱਗ ਗਿਆ ਅਤੇ ਛਿੰਦਰਪਾਲ ਨੇ ਮੇਰੀ ਗੁੱਡੀ ਨੇ ਕਿਹਾ ਮੰਮੀ ਤੂੰ ਰੋਇਆ ਨਾ ਕਰ ਮੈਂ ਭਾਵੇਂ ਮੁੰਡਾ ਹੋਵੇ ਕੁੜੀ ਹੋਵੇ ਮੈਂ ਤੈਨੂੰ ਦੇ ਦੂੰਗੀ ਅਤੇ ਚਲੋ ਬਾਬਾ ਜੀ ਨੇ ਇੱਕ ਵਾਰੀ ਬਾਬਾ ਜੀ ਇਹ ਜਿਹੜੇ ਸਮਾਧ ਭਾਈ ਵਾਲੇ ਇਹਨਾਂ ਨੇ ਵੀ ਇੱਕ ਵਾਰੀ ਬਚਨ ਕੀਤੇ ਕਹਿੰਦੇ ਭਾਈ ਵੀ ਜੇ ਕੋਈ ਗੱਲ ਵੀ ਹੋਵੇ ਤਾਂ ਤੁਸੀਂ ਅਰਦਾਸ ਵੀ ਕਰ ਸਕਦੇ ਮਹਾਰਾਜ ਨੂੰ ਵੀ ਮੁੰਡਾ ਕੁੜੀ ਮਹਾਰਾਜ ਵਾਸਤੇ ਤਾਂ ਇੱਕੋ ਜਿਹੀ ਗੱਲ ਹੀ ਹੁੰਦੀ ਆ ਅਤੇ ਜੇ ਹੋਵੇ ਮਨ ਵਿੱਚ ਕੋਈ ਗੱਲ ਤਾਂ ਤੁਸੀਂ ਅਰਦਾਸ ਕਰੋ ਪਾਠ ਕਰੋ ਅਤੇ ਸਾਨੂੰ ਮਤਲਬ ਇਹ ਹੋਇਆ ਫਿਰ ਅਸੀਂ ਸਾਰਿਆਂ ਨੇ ਪਾਠ ਸ਼ੁਰੂ ਕਰਤੇ ਵੀ ਚਲੋ ਵੀ ਮੁੰਡੇ ਦੇ ਰੂਪ ਵਿੱਚ ਹੀ ਆ ਜਾਏ ਤਾਂ ਥੋੜ੍ਹਾ ਵਿਸ਼ਵਾਸ ਜਿਹਾ ਬਣ ਜੂਗਾ ਅਤੇ ਜਦੋਂ ਮਤਲਬ ਪੈਦਾ ਹੋਇਆ ਤਾਂ ਚਲੋ ਪਤਾ ਲੱਗਾ ਸਾਰਿਆਂ ਨੂੰ ਵੀ ਮੁੰਡਾ ਅਤੇ ਫਿਰ ਉਹਦਾ ਨਾਂ ਵੀ ਬੱਚੇ ਕਹਿੰਦੇ ਮਨਜੀਤ ਸਿੰਘ ਹੀ ਰੱਖਣਾ ਅਤੇ ਮੈਂ ਕਿਹਾ ਵੀ ਨਹੀਂ ਜੋ ਮਹਾਰਾਜ ਤੋਂ ਹੁਕਮਨਾਮਾ ਹੋਊਗਾ ਫਿਰ ਮਹਾਰਾਜ ਤੋਂ ਹੁਕਮਨਾਮਾ ਹਰ ਅੱਖਰ ਸ਼ਬਦ ਆਇਆ ਅਤੇ ਅਸੀਂ ਮੈਂ ਕਿਹਾ ਵੀ ਹਰ ਮੂਹਰੇ ਲਾ ਦਿਓ ਮਨਜੀਤ ਸਿੰਘ ਪਿੱਛੇ ਲਾ ਲਓ ਅਤੇ ਕਾਕੇ ਦਾ ਨਾਂ ਵੀ ਹਰਮਨਜੀਤ ਸਿੰਘ ਰੱਖਿਆ ਫਿਰ ਗੁੱਡੀ ਨੇ ਇਹਦੀ ਝੋਲੀ 'ਚ ਪਾਤਾ ਇਹ ਬਾਬਾ ਜੀ ਨੇ ਅਕੈਡਮੀ ਤੋਂ ਉੱਥੇ ਸ਼ੁਰੂ ਕਰਾਤੀ ਸੀਗੀ ਮਤਲਬ ਜਦਨੀ ਉਦੋਂ ਬਾਅਦ ਇੰਸ਼ੋਰੈਂਸ ਨੇ ਪੈਸੇ ਦੇ ਤੇ ਸੀਗੇ ਅਤੇ ਅਕੈਡਮੀ ਦਾ ਨੀਂਹ ਪੱਥਰ ਵੀ ਜਦੋਂ ਰੱਖਣਾ ਸੀਗਾ ਉਦੋਂ 7-8 ਮਹੀਨੇ ਲੱਗ ਗਏ ਬਾਬਾ ਜੀ 2 ਮਹੀਨੇ ਅਤੇ ਉਦੋਂ ਤੱਕ ਬੱਚਾ ਹੋ ਗਿਆ ਸੀ
ਤੇ ਥੋੜੇ ਜਿਹੇ ਮਹੀਨਿਆਂ ਦੇ ਨੂੰ ਹੀ ਲੈ ਕੇ ਤੇ ਵਾਈਫ ਚਲੀ ਗਈ ਉੱਥੇ, ਜਦੋਂ ਨੀਂ ਪੁੱਤ ਰੱਖਣਾ ਹੀ ਨਾਲ ਹੀ ਲੈ ਗਈ। ਅਤੇ ਇਹਨੇ ਜਾ ਕੇ ਬਾਬਾ ਇਕਬਾਲ ਸਿੰਘ ਦੀ ਝੋਲੀ ਵਿੱਚ ਪਾਤਾ, ਬਾਬਾ ਜੀ ਤੁਸੀਂ ਅਰਦਾਸ ਕੀਤੀ ਸੀ ਅਤੇ ਬੱਚਾ ਆ ਗਿਆ ਮਤਲਬ। ਅਤੇ ਬਾਬਾ ਜੀ ਨੇ ਫਿਰ ਸਾਰੀ ਉੱਥੇ ਜਿੰਨੇ ਸੀਗਾ ਇਕੱਠ, ਕਹਿੰਦੇ ਆ ਦੇਖ ਲਓ ਜੀ, ਕਹਿੰਦੇ ਨਾਲੇ ਤਾਂ ਸਕੂਲ ਬਣਾ ਤਾ ਅਤੇ ਨਾਲੇ ਵਾਪਸ ਆ ਗਿਆ, ਕਹਿੰਦੇ ਹੁਣ ਇਹ ਉਹੀ ਰੂਹ ਆ ਕਹਿੰਦੇ ਮੁੜ ਆਈ ਆ। ਅਤੇ ਚਲੋ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਪਰ ਉਦੋਂ ਪਹਿਲਾਂ ਤਾਂ ਅਸੀਂ ਵੈਸੇ ਹੀ ਜਿਵੇਂ ਜਾਣੀ ਦੀ ਆਮ ਸੰਗਤ ਦੇ ਤੌਰ 'ਤੇ ਗੁਰੂ ਸਾਹਿਬ ਨੂੰ ਜਾਣਦੇ ਸੀ, ਪਰ ਉਦੋਂ ਬਾਅਦ ਫਿਰ ਸਾਰਾ ਉਹਨਾਂ ਨਾਲ ਸਾਡਾ ਸੰਬੰਧ ਹੋ ਗਿਆ, ਵੀ ਅਕੈਡਮੀ ਬਣ ਗਈ, ਫਿਰ ਹਰ ਸਾਲ ਉੱਥੇ ਜਾਂਦੇ ਹਾਂ, ਪ੍ਰੋਗਰਾਮ ਕਰਦੇ ਹਾਂ। ਤਾਂ ਅਕੈਡਮੀ ਬਾਰੇ ਪਹਿਲਾਂ ਵੀ ਕਾਫੀ ਸੁਣਿਆ ਸੀ, ਤਾਂ ਬਾਬਾ ਜੀ ਬਾਰੇ ਵੀ ਤਾਂ ਚਲੋ ਬਾਬਾ ਜੀ ਤਾਂ ਵੈਸੇ ਹੀ ਜੋ ਉਹਨਾਂ ਦਾ ਮਿਸ਼ਨ ਆ, ਮਤਲਬ ਵੇਖੋ ਬਾਬਾ ਜੀ ਦੇ ਨਾਲ ਜਿਨ੍ਹਾਂ ਨੇ ਨੌਕਰੀ ਕੀਤੀ 20-30 ਸਾਲ, ਮਤਲਬ ਇੱਥੇ ਕਮਲ ਜੀ, ਡਾਕਟਰ ਕਮਲਜੀਤ ਸਿੰਘ ਆ, ਉਹ ਵੀ ਐਗਰੀਕਲਚਰ ਵਿੱਚ ਉੱਥੇ ਬਾਬਾ ਜੀ ਦੇ ਨਾਲ ਹੀ, ਜਿੱਥੇ ਹਰਿਆਣੇ ਬਾਬਾ ਜੀ ਹਿਮਾਚਲ ਦੇ ਐਗਰੀਕਲਚਰ ਡਾਇਰੈਕਟਰ ਸੀ ਨਾ, ਤਾਂ ਉਹਨਾਂ ਨੇ ਬਾਬਾ ਜੀ ਨਾਲ 20-30 ਸਾਲ ਨੌਕਰੀ ਕੀਤੀ ਆ। ਉਹ ਵੀ ਬਚਨ ਕਰਦੇ ਹੁੰਦੇ ਸੀਗੇ, ਹੁਣ ਵੀ ਹੈਗੇ ਹੀ ਆ ਡਾਕਟਰ ਸਾਹਿਬ, ਇੱਥੇ ਹਿਊਸਟਨ ਵਿੱਚ ਹੀ ਆ। ਉਹ ਕਹਿੰਦੇ ਵੀ ਜਦੋਂ ਬਾਬਾ ਜੀ ਪਹਿਲੀ ਵਾਰ ਆਏ ਸਾਡੇ ਕੋਲ, ਤਾਂ ਕਹਿੰਦੇ ਵੀ ਨਵਾਂ ਡਾਇਰੈਕਟਰ ਆਇਆ, ਨਵਾਂ ਅਫਸਰ ਆਇਆ, ਅਤੇ ਕਹਿੰਦੇ ਸਾਰੇ ਇਕੱਠੇ ਹੋਏ ਅਤੇ ਬਾਬਾ ਜੀ ਤਾਂ ਆ ਕੇ ਬਹਿ ਗਏ, ਅਤੇ ਅਸੀਂ ਦੇਖੀਏ ਵੀ ਅਫਸਰ ਕੌਣ ਹੋਊਗਾ, ਵੀ ਅਫਸਰ ਤਾਂ ਅਜੇ ਆਏ ਨਹੀਂ, ਅਤੇ ਕਿਉਂਕਿ ਬਾਬਾ ਜੀ ਦੇ ਤਾਂ ਚੋਲਾ ਪਾਇਆ ਵਿਆ ਅਤੇ ਬਾਬਾ ਜੀ ਦੇ ਕਮਰ ਕਸਾ ਕੀਤਾ ਵਿਆ, ਅਤੇ ਕਹਿੰਦੇ ਬਾਬਾ ਜੀ ਬੈਠੇ ਅਤੇ ਉਹ ਕਹਿੰਦੇ ਵੀ ਆਹ ਹੀ ਅਫਸਰ ਆ ਜਿਹੜਾ ਬੈਠਾ, ਅਤੇ ਕਹਿੰਦੇ ਵੀ ਅਸੀਂ ਹੈਰਾਨ ਹੋ ਗਏ। ਤਾਂ ਕਹਿੰਦੇ ਬਾਬਾ ਜੀ ਨੂੰ ਤਾਂ ਕੋਠੀ ਮਿਲਣੀ ਮਿਲਦੀ ਸੀ, ਵੀ ਬਾਬਾ ਜੀ ਨੂੰ ਆਪਦਾ ਕੋਠੀ ਸੀ, ਨੌਕਰ ਸੀ, ਸਾਰਾ ਕੁਝ। ਬਾਬਾ ਜੀ ਦੇ ਜਿਹੜੀ ਕੋਠੀ ਸੀ ਉਹਦੇ ਵਿੱਚ ਵੀ ਸਾਰਾ ਜਿੰਨੀਆਂ ਜਿਵੇਂ ਦਾਲਾਂ ਦੀਆਂ ਬੋਰੀਆਂ, ਹਰ ਚੀਜ਼ ਦੀ ਬੋਰੀ ਬੋਰੀ, ਖੰਡ ਦੀ ਬੋਰੀ, ਅਤੇ ਬਾਬਾ ਜੀ ਦਾ ਲੰਗਰ ਹੀ ਚੱਲਦਾ ਹੁੰਦਾ। ਇਹ ਆਪਦੀ ਲਾਂਗਰੀ ਨੂੰ ਕਹਿੰਦੇ ਵੀ ਕੋਈ ਆਵੇ ਲਾਂਗਰੀ ਅਤੇ ਛਕੀ ਚੱਲੋ, ਅਤੇ ਬਾਬਾ ਜੀ ਉਹ ਦੱਸਦੇ ਆ ਕਹਿੰਦੇ ਵੀ ਬਾਬਾ ਜੀ ਜਿਹੜੇ ਵੀ ਫੀਲਡ 'ਚ ਜਿੱਧਰ ਨੂੰ ਜਾਂਦੇ ਸੀ, ਅਤੇ ਪਹਿਲਾਂ ਲੋਕਾਂ ਨੂੰ ਤਾਂ ਐਂ ਸੀ ਵੀ ਇਹ ਤਾਂ ਗੁਰਮੁਖ ਬੰਦਾ ਵੀ ਹੈ ਕੀ ਕਰੂੰ, ਕਹਿੰਦੇ ਉਹ ਸਾਰਾ ਮਹਿਕਮਾ ਹੀ ਬਾਬਾ ਜੀ ਨੇ ਤਾਂ ਚੱਕਤਾ। ਅਤੇ ਬਾਬਾ ਜੀ ਦਾ ਮਿਸ਼ਨ ਉਦੋਂ ਤੋਂ ਹੀ ਸੀਗਾ, ਮਤਲਬ ਵੀ ਇਹ ਜਿਹੜਾ ਮਤਲਬ ਇਹ ਵਿੱਦਿਆ ਦਾ, ਐਜੂਕੇਸ਼ਨ ਦਾ। ਬਾਬਾ ਜੀ ਜਦੋਂ ਰਿਟਾਇਰ ਹੋਏ ਆ, ਉਹ ਦੱਸਦੇ ਡਾਕਟਰ ਕਮਲਜੀਤ ਸਿੰਘ, ਕਹਿੰਦੇ ਜਦੋਂ ਰਿਟਾਇਰ ਹੋਏ ਅਤੇ ਇਕੱਠ ਹੋਇਆ, ਬਾਬਾ ਨੂੰ ਰਿਟਾਇਰਮੈਂਟ ਮਿਲਣੀ ਸੀ, ਅਤੇ ਕਹਿੰਦੇ ਸਾਰੇ ਉਡੀਕਦੇ ਸੀ ਵੀ ਬਾਬਾ ਜੀ ਦੀ ਕੋਈ ਕਾਰ ਲੈਣ ਆਊਗੀ ਜਾਂ ਕੁਛ ਹੋਊਗਾ। ਵੀ ਬਾਬਾ ਜੀ ਨੂੰ ਪੁੱਛਿਆ ਵੀ ਹੁਣ ਤੁਸੀਂ ਕਾਹਦੇ 'ਤੇ ਜਾਣਾ, ਕਹਿੰਦੇ ਬਾਬਾ ਜੀ ਕਹਿੰਦੇ ਮੈਂ ਬੱਸ 'ਤੇ ਜਾਣਾ। ਕਹਿੰਦੇ ਵੀ ਸਾਰਿਆਂ ਨੂੰ ਹੈਰਾਨੀ ਹੋ ਗਈ ਵੀ ਇੱਕ ਡਾਇਰੈਕਟਰ ਰਿਟਾਇਰ ਹੋ ਰਿਹਾ ਅਤੇ ਜਾਂਦਾ ਹੋਇਆ ਹੁਣ ਬੱਸ 'ਤੇ ਜਾਊਗਾ ਇਹ, ਹੈ। ਅਤੇ ਕਹਿੰਦੇ ਫਿਰ ਸਾਰਿਆਂ ਨੇ ਕਿਹਾ ਵੀ ਨਹੀਂ ਆਏ ਨਹੀਂ, ਫਿਰ ਸਾਰਿਆਂ ਨੇ ਇਕੱਠੇ ਹੋ ਕੇ ਅਤੇ ਗੱਡੀ ਦਾ ਪ੍ਰਬੰਧ ਕੀਤਾ। ਫਿਰ ਬਾਬਾ ਜੀ ਨੇ ਜਾ, ਬਾਬਾ ਜੀ 'ਚ ਇੰਨੀ ਸਾਦਗੀ ਉਦੋਂ ਵੀ, ਹੁਣ ਬਾਬਾ ਜੀ ਦੱਸਦੇ ਹੁੰਦੇ ਕਹਿੰਦੇ ਜੇ ਮੈਂ ਵੀ ਰੋਟੀ ਹੀ ਖਾਣੀ ਹੁੰਦੀ, ਮੈਂ ਚੰਡੀਗੜ੍ਹ 'ਚ ਕੋਠੀ ਲੈ ਕੇ, ਬਾਬਾ ਜੀ ਦੀ ਪੈਨਸ਼ਨ ਕਿਤੇ ਥੋੜ੍ਹੀ, ਬਾਬਾ ਜੀ ਨੇ ਇੰਨੀ ਨੌਕਰੀ ਕੀਤੀ ਆ। ਪਰ ਬਾਬਾ ਜੀ ਕਹਿੰਦੇ ਨਹੀਂ, ਮੈਨੂੰ ਵੱਡੇ ਬਾਬਾ ਜੀ ਤੇਜਾ ਸਿੰਘ ਵੱਲੋਂ ਹੀ ਮਤਲਬ ਹੁਕਮ ਸੀਗਾ ਵੀ ਮਤਲਬ ਆਹ ਮਿਸ਼ਨ ਨੂੰ ਤੋਰਨਾ ਅੱਗੇ, ਅਤੇ ਬਾਬਾ ਜੀ ਨੇ ਉਹੀ ਮਿਸ਼ਨ ਨੂੰ ਲੈ ਕੇ ਅੱਗੇ ਤੋਰਿਆ ਵਿਆ। ਅਤੇ ਬਾਬਾ ਜੀ ਨੇ 5 ਬੱਚਿਆਂ ਤੋਂ ਇਹ 1986 ਵਿੱਚ ਜਾਣੀ ਅਕੈਡਮੀ, ਗੁਰੂ ਸਾਹਿਬ ਦੀ ਅਕੈਡਮੀ 'ਚ 5 ਬੱਚਿਆਂ ਤੋਂ ਸ਼ੁਰੂ ਕੀਤਾ, ਅਤੇ ਉੱਥੋਂ ਵੱਧ ਕੇ ਹੁਣ ਵੇਖੋ ਵੀ 65-70 ਹਜ਼ਾਰ ਬੱਚਾ ਹੋ ਗਿਆ। ਹਾਂਜੀ, ਅਤੇ ਹੁਣ ਉਸੇ ਨੂੰ ਕਿੱਡੇ ਭਾਗ ਲੱਗੇ ਆ, 2-3 ਯੂਨੀਵਰਸਿਟੀਆਂ ਹੋ ਗਈਆਂ, 129 ਖਨੀ 30 ਮਤਲਬ ਅਕੈਡਮੀਆਂ ਹੋ ਗਈਆਂ। ਮੇਰਾ ਖਿਆਲ ਆ ਵੀ ਸਾਡੇ ਵੀ ਸੰਸਕਾਰ ਇਸੇ ਕਰਕੇ ਬਣੇ ਹੋਏ, ਕੋਈ ਪਿਛਲੇ ਸੰਸਕਾਰ ਸੀਗੇ ਵੀ ਅਸੀਂ ਵੀ ਬਾਬਾ ਜੀ ਨਾਲ ਜੁੜ ਗਏ। ਤੁਸੀਂ ਇਹਨਾਂ ਨੂੰ ਬੱਚਿਆਂ ਨੂੰ ਬੱਚੇ ਨਾ ਸਮਝਿਆ ਕਰੋ, ਕਿਉਂਕਿ ਸਾਰੇ ਅੰਮ੍ਰਿਤਧਾਰੀ ਆ, ਨਿੱਕੇ ਨਿੱਕੇ ਗੁਰੂ ਨਾਨਕ ਦੀ ਫੁਲਵਾੜੀ ਆ। ਅਤੇ ਜੇ ਤੁਸੀਂ ਉਹ ਸੇਵਾ ਭਾਵਨਾ ਵੀ ਨਾਲ ਰੱਖੋਗੇ ਤਾਂ ਤੁਹਾਨੂੰ ਤਨਖਾਹ ਤਾਂ ਤਨਖਾਹ ਮਿਲੂਗੀ, ਅਤੇ ਜਿਹੜੇ ਉੱਧਰੋਂ ਖਜ਼ਾਨੇ ਮਿਲਣਗੇ ਤਾਂ ਉਹਦਾ ਅੰਤ ਹੀ ਨਹੀਂ ਕੋਣ। ਅਤੇ ਆਪਣੀ ਅਕੈਡਮੀ 27ਵਾਂ ਨੰਬਰ ਸੀਗਾ, ਮਤਲਬ ਜਾਣੀ ਅਕੈਡਮੀ ਦਾ ਉਦੋਂ। ਤਾਂ ਸਭ ਤੋਂ ਵੱਡੀ ਗੱਲ ਤਾਂ ਜੀ ਵੀ ਮੈਂ ਆਪ ਵੀ ਮਤਲਬ ਜਦੋਂ ਮੇਰੇ ਪਿਤਾ ਜੀ ਚੜ੍ਹਾਈ ਕਰ ਗਏ ਸੀ 12 ਸਾਲ ਦੀ ਉਮਰ ਵਿੱਚ ਸੀ, ਅਤੇ ਵਾਹਿਗੁਰੂ ਉਸ ਤੋਂ ਬਾਅਦ ਮੇਰੇ ਦਾਦਾ ਜੀ ਵੀ ਚੜ੍ਹਾਈ ਕਰ ਗਏ 1 ਸਾਲ ਬਾਅਦ, ਨੈਚੁਰਲੀ ਕੁਦਰਤੀ ਪਤਾ ਨਹੀਂ ਕਿਵੇਂ ਉਸੇ ਮਹੀਨੇ ਆ ਕੇ। ਫਿਰ ਮੇਰੇ ਬ੍ਰਦਰ ਵੀ ਵੱਡੇ ਸੀ 24-25 ਸਾਲ ਦੇ, ਉਹ ਵੀ ਪੂਰੇ ਹੋ ਗਏ। ਤਾਂ ਮੈਂ 14-15 ਸਾਲ ਤੋਂ ਥੋੜ੍ਹੀ ਜਿਹੀ ਜ਼ਮੀਨ ਸੀ ਘਰ ਵਿੱਚ, ਅਤੇ ਮੈਂ ਆਪ ਬਹੁਤ ਗਰੀਬ ਹਾਲਤਾਂ ਵਿੱਚ ਗਰੋ ਅਪ ਹੋਇਆ, ਅਤੇ ਮੈਂ ਆਪ ਵੀ 10ਵੀਂ ਤੋਂ ਗਾਂਹ ਅੱਗੇ ਜਾ ਨਹੀਂ ਸਕਿਆ, ਘਰ ਦੀਆਂ ਮਜਬੂਰੀਆਂ ਕਰਕੇ ਮੈਂ ਪੜ੍ਹ ਨਹੀਂ ਸਕਿਆ। ਫਿਰ ਉਹੀ ਹਾਲ ਮੇਰੇ ਬੱਚਿਆਂ ਨਾਲ ਹੋਇਆ ਵੀ ਘਰ ਗਰੀਬ ਕਰਕੇ ਮੈਂ ਆਪਦੇ ਬੱਚਿਆਂ ਨੂੰ ਸੋਹਣੇ ਸਕੂਲਾਂ 'ਚ ਨਹੀਂ ਪੜ੍ਹਾ ਸਕਿਆ। ਪਰ ਮਨ ਵਿੱਚ ਇਹ ਹੁੰਦਾ ਸੀ ਵੀ ਜੇ ਸਾਡੇ ਕੋਲ ਪੈਸੇ ਹੋਣ ਜਾਂ ਸਾਡੇ ਕੋਲ ਕੋਈ ਅਪਰੋਚ ਹੋਵੇ ਤਾਂ ਅਸੀਂ ਵੀ ਆਪਦੇ ਬੱਚਿਆਂ ਨੂੰ ਅੰਗਰੇਜ਼ੀ ਸਕੂਲ ਵਿੱਚ ਸੋਹਣੇ ਸਕੂਲਾਂ ਵਿੱਚ ਪੜ੍ਹਾਈਏ। ਪਰ ਚਲੋ ਪਰਮਾਤਮਾ ਨੇ ਕਿਰਪਾ ਕੀਤੀ, ਮੇਰਾ ਇੱਧਰ ਨੂੰ ਆਉਣ ਦਾ ਹੋ ਗਿਆ, ਮੈਂ 1986 ਵਿੱਚ ਇੱਥੇ ਆ ਗਿਆ 85 ਦੇ ਵਿੱਚ। ਤਾਂ ਉਸ ਤੋਂ ਬਾਅਦ ਆ ਬਾਬਾ ਜੀ ਨੇ ਤਾਂ ਉਵੇਂ ਜਿਵੇਂ ਜਾਣੀ ਦੀ ਉਸ ਜਿਹੜਾ ਮੇਰਾ ਡਰੀਮ ਸੀਗਾ ਉਹ ਪੂਰਾ ਕਰਤਾ, ਇਹ ਅਕੈਡਮੀ ਬਣਵਾ ਕੇ। ਕਿਉਂਕਿ
ਪਿੰਡਾਂ ਦੇ ਵਿੱਚ ਇਸ ਲੈਵਲ ਦੀ ਪੜ੍ਹਾਈ ਹੋਣੀ ਜਿਹੜੀ ਕਿ ਮੀਰਾਂ ਦੇ ਬੱਚੇ ਸਾਡੇ ਖੁਦ ਮੇਰੇ ਤਾਇਆ ਜੀ ਮਤਲਬ ਬਹੁਤ ਅਮੀਰ ਹੈਗੇ ਚੰਡੀਗੜ੍ਹ ਤੋਂ ਤਾਇਆ ਜੀ ਹਰਪਾਲ ਸਿੰਘ ਤਰਦੀ ਹਰਦਿਆਲ ਸਿੰਘ ਉਹਨਾਂ ਦੇ ਬੱਚੇ ਦੇਹਰਾਦੂਨ ਜਾਂ ਮਤਲਬ ਹੋਰ ਵੱਡੇ ਵੱਡੇ ਸ਼ਿਮਲੇ ਵਰਗੇ ਜਾਂ ਮਤਲਬ ਚੰਡੀਗੜ੍ਹ ਦੇ ਵੱਡਿਆਂ ਸਕੂਲਾਂ ਵਿੱਚ ਪੜ੍ਹੇ ਤਾਂ ਸਾਨੂੰ ਵੀ ਐਂ ਹੁੰਦਾ ਸੀ ਵੀ ਕਿਤੇ ਸਾਡੇ ਵਰਗੇ ਗਰੀਬਾਂ ਦੇ ਲੋਕ ਜਵਾਕ ਵੀ ਮਤਲਬ ਇਹੋ ਜਿਹੇ ਸਕੂਲਾਂ ਵਿੱਚ ਪੜ੍ਹ ਸਕਦੇ ਆ ਠੀਕ ਨਾ ਤਾਂ ਉਹ ਸੁਪਨਾ ਸੀਗਾ ਫਿਰ ਉਹਦੇ ਨਾਲ ਨਾਲ ਇੱਕ ਵਾਰੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਸਪੀਚ ਕਰਦੇ ਸੀ ਅਸੀਂ ਕੁਦਰਤੀ ਉਹਦੇ ਵਿੱਚ ਸੁਣਦੇ ਸੀ ਬੈਠੇ ਅਤੇ 1984 ਦੀ ਗੱਲ ਆ ਅਟੈਕ ਤੋਂ ਪਹਿਲਾਂ ਤਾਂ ਅਸੀਂ ਜਦੋਂ ਸੁਣਦੇ ਸੀ ਅਤੇ ਸੰਤ ਬਾਬਾ ਜਰਨੈਲ ਸਿੰਘ ਜੀ ਵੀ ਬਚਨ ਕਰਦੇ ਕਰਦੇ ਕਹਿੰਦੇ ਵੀ ਭਾਈ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਨੇ ਕੀ ਕੀਤਾ ਤੁਸੀਂ ਕਹਿ ਦਿੰਦੇ ਅਕਾਲੀ ਦਲ ਨੇ ਸ਼੍ਰੋਮਣੀ ਅਕਾਲੀ ਦਲ ਨੇ ਕੀ ਕੀਤਾ ਅਤੇ ਉਹ ਕਹਿੰਦੇ ਵੀ ਇਕੱਲਾ ਇਕੱਲਾ ਸਿੱਖ ਮਸ਼ੀਨਰੀ ਆ ਸਿੱਖ ਧਰਮ ਦੇ ਵਿੱਚ ਇਕੱਲਾ ਤੁਰਿਆ ਫਿਰਦਾ ਸਿੱਖ ਹੀ ਮਸ਼ੀਨਰੀ ਆ ਤੁਸੀਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਦੇਖਿਆ ਕਰੋ ਵੀ ਮੈਂ ਸਿੱਖ ਧਰਮ ਵਾਸਤੇ ਕੀ ਕੀਤਾ ਤਾਂ ਉਹ ਵੀ ਉਹਨਾਂ ਦੇ ਬਚਨ ਵੀ ਮੇਰੇ ਕੰਨਾਂ ਵਿੱਚ ਗੂੰਜਦੇ ਹੁੰਦੇ ਸੀ ਵੀ ਜੇ ਸਾਨੂੰ ਕੋਈ ਮਹਾਰਾਜ ਪਹੁੰਚ ਦੇਵੇ ਤਾਂ ਅਸੀਂ ਵੀ ਕੋਈ ਗੁਰੂ ਨਾਨਕ ਦੇ ਫੁਲਵਾੜੀ ਵਾਸਤੇ ਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਇਸ ਪੰਥ ਖਾਲਸੇ ਵਾਸਤੇ ਅਸੀਂ ਵੀ ਕੁਛ ਕਰ ਸਕੀਏ ਤਾਂ ਉਹਨਾਂ ਦੇ ਵੀ ਬਚਨ ਸੀ ਆਪਦੀ ਘਰ ਦੀ ਗਰੀਬੀ ਕਰਕੇ ਵੀ ਮਨ ਵਿੱਚ ਚਾਹ ਸੀ ਅਤੇ ਬਾਬਾ ਜੀ ਦਾ ਮਿਸ਼ਨ ਬਹੁਤ ਉੱਚਾ ਸੁੱਚਾ ਸੀ ਸਾਰੀਆਂ ਗੱਲਾਂ ਇਕੱਠੀਆਂ ਹੋ ਕੇ ਜਦੋਂ ਬਾਬਾ ਜੀ ਨੇ ਬੇਨਤੀ ਕੀਤੀ ਅਤੇ ਬਾਬਾ ਜੀ ਨੇ ਵੀ ਉਸ ਗੱਲ ਨੂੰ ਮਨਜ਼ੂਰ ਕਰ ਲਿਆ ਅਤੇ ਪਰਿਵਾਰ ਵੀ ਤਿਆਰ ਸੀ ਕਿਉਂਕਿ ਉਦੋਂ ਸਾਡੀ ਐਡੀ ਵੱਡੀ ਵੱਜੀ ਸੀ ਅਤੇ ਉਦੋਂ ਪੈਸਾ ਕੋਈ ਮੈਂ ਨਹੀਂ ਸੀ ਰੱਖਦਾ ਅਤੇ 3-4 ਲੱਖ ਰੁਪਈਆ ਦਾਨ ਕਰਨਾ ਸਾਡੇ ਵਰਗੇ ਵਰਗੇ ਵਾਸਤੇ ਕੋਈ ਐਡੀ ਕਾਤ ਵੀ ਨਹੀਂ ਸੀਗੀ ਮਤਲਬ ਉਹਦੇ ਵਿੱਚ ਮਤਲਬ ਇਸ ਤਰ੍ਹਾਂ ਕਰਨਾ ਹੋਣਾ ਇਹ ਸਭ ਕੁਛ ਨੈਚੁਰਲੀ ਹੋਇਆ ਮਤਲਬ ਜਾਣੀ ਇੱਕਦਮ ਪਰਮਾਤਮਾ ਨੇ ਆਪ ਹੀ ਖੇਡ ਖੇਡ ਕੇ ਜਿਵੇਂ ਬਾਬਾ ਜੀ ਇਕਬਾਲ ਸਿੰਘ ਕਹਿੰਦੇ ਸੀ ਵੀ ਇਹ ਹੋਈਆਂ ਹਵਾਈਆਂ ਵੀ ਆ ਗੱਲਾਂ ਠੀਕ ਨਾ ਕਿਉਂਕਿ ਮੇਰੇ ਦਾਦਾ ਜੀ ਗਦਰ ਪਾਰਟੀ ਵਿੱਚੋਂ ਇੱਥੋਂ ਸਟਕਟਨ ਤੋਂ ਗਏ ਬਾਬਾ ਜੀ ਖੇਰ ਸਿੰਘ 1972 ਵਿੱਚ ਉਹਨਾਂ ਨੂੰ ਮਾਣ ਪੱਤਰ ਵੀ ਮਿਲਿਆ ਉੱਥੋਂ ਫਰੀਦਕੋਟ ਤੋਂ ਇੰਦਰਾ ਗਾਂਧੀ ਨੇ ਸਾਰੇ ਗਦਰੀ ਬਾਬਿਆਂ ਨੂੰ ਮਾਣ ਪੱਤਰ ਦਿੱਤੇ ਸੀ ਫਰੀਦਕੋਟ ਵਿੱਚ ਮੇਰੇ ਬਾਬਾ ਜੀ ਨੇ ਅਰਜਨਟੀਨਾ ਤੋਂ ਸ਼ੁਰੂ ਕਰਕੇ ਅਤੇ ਬਾਬਾ ਜੀ ਅਮੈਰੀਕਾ ਆਏ ਸੀ ਉਦੋਂ ਬਿਗਨਿੰਗ ਵਿੱਚ 19 ਦੇ ਵਿੱਚ ਅਤੇ ਉਹ ਵੀ ਇੱਥੇ 20-30 ਸਾਲ ਮੇਰੇ ਬਾਬਾ ਜੀ ਬਾਹਰ ਰਹੇ ਅਤੇ ਉਹ ਆਪਦੀ ਸਾਰੀ ਕਮਾਈ ਇੱਥੇ ਹੀ ਛੱਡ ਕੇ ਉਹ ਆਜ਼ਾਦ ਹਿੰਦ ਜੋ ਵੀ ਉਹਨਾਂ ਦੀ ਉਦੋਂ ਦਾ ਮਿਸ਼ਨ ਸੀ ਜਿਹੜੀ ਉਹਨਾਂ ਦੀ ਗਦਰ ਲਹਿਰ ਸੀ ਉਹਨੂੰ ਦੇ ਕੇ ਅਤੇ ਬਾਬਾ ਜੀ ਉਹਨਾਂ ਵਿੱਚ ਚਲੇ ਗਏ ਸੀ ਤਾਂ ਬਾਬਾ ਜੀ ਜਦੋਂ ਇੰਡੀਆ ਗਏ ਉਹਨਾਂ ਦੇ ਨਾਲ ਦੇ ਕਾਫੀ ਬਜ਼ੁਰਗ ਜਿਹੜੇ ਸ਼ਹੀਦ ਵੀ ਹੋਏ ਬਾਬਾ ਜੀ ਨੂੰ ਕੈਦ ਹੋਈ ਬਹੁਤ ਲੰਮੀ ਬਾਬਾ ਜੀ ਨੂੰ ਜੇਲ੍ਹ ਹੋ ਗਈ ਅਤੇ ਉਹ ਜੇਲ੍ਹ ਤੋਂ ਬਾਅਦ ਜਦੋਂ ਬਾਬਾ ਜੀ ਘਰ ਆਏ ਤਾਂ ਜਿਵੇਂ ਪਰਿਵਾਰਾਂ ਵਿੱਚ ਹੁੰਦਾ ਵੀ ਉਹਨਾਂ ਨੂੰ ਜਿਹੜੀ ਜੱਦੀ ਜ਼ਮੀਨ ਸੀ ਮਤਲਬ ਉਹ ਜਿਹੜੇ 5 ਕਿੱਲੇ ਉਹ ਦੇਤੇ ਅਤੇ ਬਾਕੀ ਜਿਹੜੇ ਸਾਡੇ ਵੱਡੇ ਬਾਬੇ ਸੀ ਉਹਨਾਂ ਨੇ ਆਪਦਾ ਬਿਜ਼ਨਸ ਇੱਕ ਬਾਬਾ ਮਿਰਾੜਤ ਦੀ ਦੁਕਾਨ ਸੀ ਇੱਕ ਦੀ ਕਿਤਾਬਾਂ ਦੀ ਦੁਕਾਨ ਸੀ ਤਾਂ ਉਹ ਵੈੱਲ ਸੈਟਲਡ ਸੀਗੇ ਤਾਂ ਮੇਰੇ ਬਾਬਾ ਜੀ ਬਹੁਤ ਹੀ ਗੁਰਮੁਖ ਸੀ ਵਾਹਿਗੁਰੂ ਦਾ ਜਾਪ ਹਰ ਵਕਤ ਮਤਲਬ ਸਿਮਰਨ ਜਾਨੀ ਸਵਾਸ ਸਵਾਸ ਹਰ ਧਿਆਵੇ ਵਾਲੀ ਗੱਲ ਸੀ ਉਹਨਾਂ ਦੀ ਰੱਬ 'ਚ ਬਲੀਵਰ ਸੀ ਉਹਨਾਂ ਦਾ ਨਾਂ ਹੀ ਕੇਰ ਸਿੰਘ ਕਿਰਤੀ ਕਰਕੇ ਜਾਣਦੇ ਸਾਡਾ ਸਾਰਾ ਇਲਾਕਾ ਬਾਬਾ ਜੀ ਨੂੰ ਕੇਰ ਸਿੰਘ ਕਿਰਤੀ ਕਰਕੇ ਕਹਿੰਦੇ ਸੀ ਬੜੇ ਮਿਹਨਤਕਸ਼ ਸੀਗੇ ਵਾਹਿਗੁਰੂ ਦਾ ਜਾਪ ਕਰਦੇ ਸੀ ਮੈਨੂੰ ਲੱਗਦਾ ਵੀ ਜਿਵੇਂ ਬਾਬਾ ਜੀ ਭਜਨ ਕਰਦੇ ਸੀ ਵੀ ਉਹਦਾ ਸੁਪਨਾ ਹੀ ਸੀ ਸਕੂਲ ਬਣਾਉਣ ਦਾ ਵੀ ਮੈਨੂੰ ਲੱਗਦਾ ਵੀ ਮੇਰੇ ਬਾਬਾ ਜੀ ਦੀ ਰੂਹ ਹੀ ਇਸ ਮੁੰਡੇ ਵਿੱਚ ਹੋ ਕੇ ਆਈ ਤਾਂ ਉਹਨਾਂ ਨੂੰ ਇਉਂ ਸੀ ਵੀ ਉਹਨਾਂ ਦੇ ਜਿਹੜੇ ਵੱਡੇ ਭਰਾ ਤਾ ਮਤਲਬ ਜਿਹੜੇ ਬਾਬਾ ਜੀ ਦੇ ਵੱਡੇ ਭਰਾ ਸੀ ਉਹਨਾਂ ਨੇ 4-5 ਸਕੂਲ ਇੰਡੀਆ ਵਿੱਚ ਉਦੋਂ ਪੁਰਾਣੇ ਜਾਣੀ ਉਸ ਜ਼ਮਾਨੇ ਵਿੱਚ ਬਣਾਏ ਸੀ ਸਾਡੇ ਕੋਕਰੀ ਕਲਾਂ ਪਿੰਡ ਆ ਉੱਥੇ ਵੀ 10ਵੀਂ ਦਾ ਸਕੂਲ ਉਹਨਾਂ ਨੇ ਬਣਾਇਆ ਨੱਥੂ ਵਾਲੇ ਵੀ ਬਣਾਇਆ ਹੋਰ ਵੀ ਸਾਡੇ ਪਿੰਡਾਂ 'ਚ ਮਹਿਣੇ ਵੀ ਬਣਾਇਆ ਤਾਂ ਉਹ ਬਾਬਾ ਜੀ ਆਪ ਵੀ ਪੜ੍ਹੇ ਸੀਗੇ ਤਾਂ ਉਹ ਟੀਚਰ ਵੀ ਆਪ ਹੀ ਤਿਆਰ ਕਰਦੇ ਸੀ ਅਤੇ ਬਾਬਾ ਜੀ ਅਤਰ ਸਿੰਘ ਮਸਤੂਆਣੇ ਵਾਲਿਆਂ ਦੇ ਨਾਲ ਬਾਬਾ ਜੀ ਸੇਵਕ ਸੀਗੇ ਸੇਵਕ ਦਾ ਜਿਹੜਾ ਹੁਣ ਉੱਥੇ ਜਗਤ ਸੇਵਕ ਖਾਲਸਾ ਕਾਲਜ ਫਾਰ ਵੂਮੈਨ ਉੱਥੇ ਮਹਿਣੇ ਸਾਡੇ ਪਿੰਡ ਦੇ ਨਾਲ ਹੀ GT ਰੋਡ ਦੇ ਮੇਨ ਰੋਡ ਦੇ ਉੱਤੇ ਉੱਥੇ ਕੁੜੀਆਂ ਦਾ ਇੱਕ ਕਾਲਜ ਬਣਿਆ ਖਾਲਸਾ ਜਗਤ ਸੇਵਕ ਖਾਲਸਾ ਕਾਲਜ ਫਾਰ ਵੂਮੈਨ ਉਹ ਸਾਡੇ ਉਸ ਬਾਬਾ ਜੀ ਦੀ ਯਾਦ ਵਿੱਚ ਉਹਨਾਂ ਦੇ ਬੱਚਿਆਂ ਨੇ ਬਣਾਇਆ ਅਤੇ ਉਹ ਵੀ ਬਾਬਾ ਜੀ ਅਤਰ ਸਿੰਘ ਮਸਤੂਆਣ ਵਾਲਿਆਂ ਦੇ ਮਤਲਬ ਸੇਵਕ ਸੀਗੇ ਅਤੇ ਬਾਬਾ ਜੀ ਨੇ ਉਹਨਾਂ ਦੇ ਨਾਂ ਜਗਤ ਸਿੰਘ ਦੇ ਨਾਲ ਸੇਵਕ ਦਾ ਨਾਂ ਨਾਲ ਲਾਇਆ ਹੋਇਆ ਸੀਗਾ ਅਤੇ ਮੇਰਾ ਕਹਿਣ ਦਾ ਮਤਲਬ ਵੀ ਉਹ ਬਾਬਾ ਜੀ ਨੇ 5-6 ਸਕੂਲ ਬਣਾਏ ਕਰਕੇ ਅਤੇ ਮੇਰੇ ਬਾਬਾ ਜੀ ਦੇ ਮਨ ਵਿੱਚ ਹੋਣਾ ਵੀ ਜਦੋਂ ਵੀ ਚਲੋ ਵੀ ਉਹ ਤਾਂ ਮਤਲਬ ਜਦੋਂ ਆਏ ਜੇਲ੍ਹ ਤੋਂ ਉਹਨਾਂ ਕੋਲ ਤਾਂ ਜ਼ਮੀਨ ਵੀ ਥੋੜ੍ਹੀ ਸੀ ਅਤੇ ਪੈਸੇ ਵੀ ਹੈ ਨਹੀਂ ਸੀ ਤਾਂ ਹੋ ਸਕਦਾ ਉਹਨਾਂ ਦੇ ਮਨ ਵਿੱਚ ਇਹ ਕੋਈ ਡਰੀਮ ਲੈ ਕੇ ਚਲੇ ਗਏ ਹੁਣ ਵੀ ਜੇ ਮੇਰੇ ਕੋਲ ਪੈਸੇ ਹੁੰਦੇ ਤਾਂ ਮੈਂ ਵੀ ਸਕੂਲ ਬਣਾਉਂਦਾ ਮੈਨੂੰ ਲੱਗਦਾ ਵੀ ਸ਼ਾਇਦ ਵੀ ਇਹ ਜਿਹੜਾ ਮੁੰਡਾ ਮਤਲਬ ਮਨਜੀਤ ਸਿੰਘ ਜਿਹੜਾ ਉਦੋਂ ਐਕਸੀਡੈਂਟ ਵਿੱਚ ਪੂਰਾ ਹੋਇਆ ਅਤੇ ਉਹ ਉਹਨਾਂ ਦੀ ਉਹੀ ਕੋਈ ਰੂਹ ਸੀਗੀ
ਤਾਂ ਜਿਹੜਾ ਬਾਬਾ ਜੀ ਕਹਿੰਦੇ ਵੀ ਉਹ ਤਾਂ ਮੰਜਲੀ ਉਹਦੀ ਅਕੈਡਮੀ ਬਣਾਉਣ ਸੀ ਅਤੇ ਅਕੈਡਮੀ ਬਣਾਉਣ ਹੀ ਆਇਆ ਸੀ, ਕਿਉਂਕਿ ਉਹ ਵੀ ਉਹਨਾਂ ਦੇ ਬਾਬਾ ਜੀ ਅਤਰ ਸਿੰਘ ਮਸਤੂ ਉਹਨੇ ਦੇ ਨਾਲ ਹੀ ਜੁੜੇ ਹੋਏ ਸੀਗੇ ਪਹਿਲਾਂ ਤੋਂ ਹੀ। ਤਾਂ ਮੇਰਾ ਖਿਆਲ ਆ ਵੀ ਸਾਡੇ ਵੀ ਸੰਸਕਾਰ ਇਸੇ ਕਰਕੇ ਬਣੇ ਹੋਏ, ਕੋਈ ਪਿਛਲੇ ਹੀ ਸੰਸਕਾਰ ਸੀਗੇ ਵੀ ਅਸੀਂ ਵੀ ਬਾਬਾ ਜੀ ਨਾਲ ਜੁੜ ਗਏ। ਅਤੇ ਉਦੋਂ ਬਾਅਦ ਜਦੋਂ ਅਕੈਡਮੀ ਬਣੀ ਆ, ਫਿਰ ਜਦੋਂ ਅਕੈਡਮੀ ਦੇ ਨਾਲ ਜਿਹੜਾ ਸੰਬੰਧ ਦੀ ਗੱਲ ਆਪਾਂ ਕਰਦੇ ਹਾਂ ਵੀ ਸਾਡਾ ਹੁਣ ਪਿੰਡ ਛੋਟਾ ਜਿਹਾ ਪਿੰਡ ਆ, ਬਿਲਕੁਲ ਹੀ ਜਿਵੇਂ 200-150 ਘਰ ਆ, ਨਿੱਕਾ ਜਿਹਾ ਪਿੰਡ ਆ, ਤਾਂ ਮੋਗੇ ਤੋਂ 14 ਕਿਲੋਮੀਟਰ ਦੂਰ ਪੈਂਦਾ। ਤਾਂ ਸਾਡੇ ਪਿੰਡਾਂ ਤੋਂ ਸਾਡੇ ਚਗਾਵਾਂ ਕਪੂਰੇ, ਸਾਡਾ ਜਿਹੜਾ ਪਿੰਡ ਕੋਕਰੀ ਹੇਰ, ਜਿੰਨੇ ਪਿੰਡ ਸਾਡੇ ਨੇੜੇ ਨੇੜੇ ਅਕੈਡਮੀ ਨੂੰ ਹੁਣ ਬੱਚੇ ਆਉਂਦੇ ਜਿੱਥੋਂ, ਤਾਂ ਇੱਥੋਂ ਮੋਗੇ ਨੂੰ 6-7 ਬੱਸਾਂ ਭਰ ਕੇ ਜਾਂਦੀਆਂ ਹੁੰਦੀਆਂ ਸੀਗੀਆਂ, ਮਤਲਬ ਮੋਗੇ ਪੜ੍ਹਨ ਜਾਂਦੇ ਸੀ ਬੱਚੇ। ਅਤੇ ਹੁਣ ਇਸ ਅਕੈਡਮੀ ਦੇ ਸਦਕਾ ਕੀ ਹੋਇਆ ਵੀ ਹੁਣ 30-32 ਪਿੰਡਾਂ ਤੋਂ ਬੱਸਾਂ ਕਿੰਨੀਆਂ ਆਪਣੇ ਅਕੈਡਮੀ 'ਚ ਆਉਂਦੀਆਂ ਹੁਣ 12-13 ਬੱਸਾਂ ਪਿੰਡਾਂ 'ਚ ਬੱਚਿਆਂ ਨੂੰ ਲੈ ਕੇ ਆਉਂਦੀਆਂ, ਅਤੇ 5-6 ਬੱਸਾਂ ਮੋਗੇ ਤੋਂ ਬੱਚੇ ਮੋਗੇ ਸ਼ਹਿਰ ਤੋਂ ਸਾਡੇ ਪਿੰਡ 'ਚ ਅਕੈਡਮੀ 'ਚ ਪੜ੍ਹਨ ਹੈਂਜੀ। ਮਤਲਬ ਦੇਖੋ ਇਹ ਬਿਲਕੁਲ ਹੀ ਗੰਗਾ ਉਲਟ ਪਾਸੇ ਨੂੰ ਵਹਾਤੀ ਬਾਬਾ ਜੀ ਇਕਬਾਲ ਸਿੰਘ ਨੇ, ਵੀ ਪਿੰਡਾਂ ਤੋਂ ਸ਼ਹਿਰਾਂ ਨੂੰ ਤਾਂ ਜਾਂਦੇ ਸੀ, ਹੁਣ ਸ਼ਹਿਰਾਂ ਤੋਂ, ਹੁਣ ਵੇਖੋ ਪਟਿਆਲੇ ਦੀ ਯੂਨੀਵਰਸਿਟੀ ਜਿਹੜੀ ਬਾਬਾ ਜੀ ਦੀ ਅਕੈਡਮੀ ਆ, ਅਤੇ ਪਟਿਆਲੇ ਤੋਂ 8-10 ਬੱਸਾਂ ਮਤਲਬ ਉਸ ਅਕੈਡਮੀ 'ਚ ਜਾਂਦੀਆਂ। ਮਤਲਬ ਜਿਹੜੇ ਵੱਡੇ ਵੱਡੇ ਸ਼ਹਿਰਾਂ, ਜਿਹੜੇ ਜਿਵੇਂ ਫਰੀਦਕੋਟ ਦੇ ਨਾਲ ਅਕੈਡਮੀ ਆ, ਜਾਂ ਮਤਲਬ ਹੋਰ ਜਿੱਥੇ ਮੁਕਤਸਰ ਦੇ ਵਿੱਚ ਅਕੈਡਮੀ ਆ, ਜਿਹੜੀਆਂ ਅਕੈਡਮੀਆਂ ਪਿੰਡਾਂ ਵਿੱਚ ਆ ਪਰ ਬੱਚੇ ਸ਼ਹਿਰਾਂ ਤੋਂ ਪਿੰਡਾਂ ਨੂੰ ਜਾਂਦੇ ਆ, ਹਾਂਜੀ ਉਲਟ ਹੋ ਗਿਆ ਕੰਮ। ਅਤੇ ਦੂਜੇ ਪਾਸੇ ਜਿੱਥੋਂ ਤੱਕ ਪੜ੍ਹਾਈ ਦਾ ਸਵਾਲ ਆ, ਮਤਲਬ ਅਕੈਡਮੀ ਦਾ, ਹੁਣ ਮੈਂ ਤਾਂ ਬਹੁਤ ਚਿਰ ਹੋ ਗਿਆ ਨਹੀਂ ਇੰਡੀਆ ਗਿਆ, ਪਰ ਉਹ ਦੱਸਦੇ ਆ ਮਤਲਬ ਵੀ ਬੱਚੇ ਮਤਲਬ ਅੰਮ੍ਰਿਤ ਛੱਕ ਹੀ ਲੈਂਦੇ ਆ ਇਹਨਾਂ ਦੇ ਬਾਬਾ ਜੀ ਦੀ ਅਕੈਡਮੀਆਂ ਵਿੱਚ। ਇਹ ਹੈਗਾ ਵੀ ਜੇ ਕੋਈ ਹਿੰਦੂ ਪਰਿਵਾਰ ਦਾ ਉਹ ਆਪਦੇ ਹਿੰਦੂ ਧਰਮ ਵਿੱਚ ਹੀ ਪੱਕਾ ਰਹੇ, ਜੇ ਕੋਈ ਮੁਸਲਮਾਨ ਧਰਮ ਨਾਲ ਸੰਬੰਧ ਰੱਖਦਾ ਉੱਧਰ, ਜੇ ਕੋਈ ਪਰ ਆਪਣਾ ਗੁਰਸਿੱਖ ਅਦਾ ਤਾਂ ਉਹਨੂੰ ਅੰਮ੍ਰਿਤ ਛੱਕਣਾ ਪੈਣਾ ਥੋੜ੍ਹੀ ਜਿਹੀ ਵੱਡੀ ਕਲਾਸ ਵਿੱਚ ਜਾ ਕੇ। ਤਾਂ ਉਸ ਤਰ੍ਹਾਂ ਜੋ ਬੱਚੇ ਅੰਮ੍ਰਿਤ ਛੱਕ ਲੈਂਦੇ ਆ, ਤਾਂ ਫਿਰ ਉਹ ਜਦੋਂ ਘਰ ਜਾਂਦੇ ਆ, ਮਾਂ ਪਿਓ ਜਦੋਂ ਸ਼ਰਾਬ ਪੀਂਦੇ ਆ, ਤਾਂ ਉਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਪਤਾ ਵੀ ਸਿੱਖ ਧਰਮ ਦਾ ਸ਼ਰਾਬ ਨਹੀਂ ਲਾਓ ਕਰਦਾ, ਤੁਸੀਂ ਸ਼ਰਾਬ ਪੀਂਦੇ ਆ, ਤੁਸੀਂ ਕੇਸ ਕਾਹਤੋਂ ਕੱਟਦੇ ਆ, ਤੁਸੀਂ ਆਹ ਕਿਉਂ ਕਰਦੇ ਆ। ਮੇਰੇ ਖੁਦ ਭਤੀਜਾ ਨੇ, ਮੈਨੂੰ ਪਤਾ ਲੱਗਾ ਸੀ ਉਹਨਾਂ ਦੀਆਂ ਦੋ ਕੁੜੀਆਂ ਪੜ੍ਹਦੀਆਂ, ਉਹ ਕਹਿੰਦੇ ਕੁੜੀਆਂ ਦੇ ਹੱਥ 'ਚ ਲੋਹੇ ਦੇ ਕੜੇ ਜਿਹੇ ਵਾਲੀਆਂ ਮਾਲਾ ਹੁੰਦੀਆਂ, ਅਤੇ ਕਹਿੰਦੇ ਵਾਹਿਗੁਰੂ ਕਰਦੀਆਂ ਤਾਂ ਉਹਨੂੰ ਚਲੀ ਜਾਂਦੀਆਂ, ਵਾਹਿਗੁਰੂ ਕਰਦੀਆਂ ਥੱਲੇ ਨੂੰ ਆ ਜਾਂਦੀਆਂ। ਤਾਂ ਉਹ ਮੇਰਾ ਭਤੀਜਾ ਕਹਿੰਦਾ, ਕਹਿੰਦੇ ਵੀ ਤੁਸੀਂ ਅੰਮ੍ਰਿਤ ਨਹੀਂ ਛੱਕਦੇ ਹੈਂ। ਤਾਂ ਉਹ ਕਹਿਣ ਤੋਂ ਭਾਵ ਵੀ ਬੱਚੇ ਮਾਂ ਪਿਓ ਨੂੰ ਕਹਿ ਕੇ ਘਰ ਵਿੱਚ ਇਹੋ ਜਿਹਾ ਮਾਹੌਲ ਪੈਦਾ ਕਰ ਦਿੰਦੇ, ਕਿਉਂਕਿ ਜਦੋਂ ਛੋਟਾ ਜਿਹਾ ਬੱਚਾ ਮਾਂ ਪਿਓ ਨੂੰ ਕਹਿੰਦਾ ਤਾਂ ਉਹਨੂੰ ਮੰਨਣਾ ਪੈਂਦਾ, ਕਿਉਂਕਿ ਅਜੇ ਬੱਚੇ ਭਾਵੇਂ ਨਾ ਆਖੇ ਲੱਗਣ ਮਾਂ ਪਿਓ ਦੇ, ਪਰ ਮਾਂ ਪਿਓ ਨੂੰ ਲੱਗਣਾ ਹੀ ਪੈਂਦਾ। ਤਾਂ ਉਹਨਾਂ ਨੇ ਫੈਮਿਲੀਆਂ ਹੀ ਚੇਂਜ ਕਰਤੀਆਂ ਬੱਚਿਆਂ ਨੇ। ਮਤਲਬ ਸਾਡੀ ਅਕੈਡਮੀ ਜਦੋਂ ਆਪਣੇ ਵਾਲੀ ਅਕੈਡਮੀ ਬਣੀ, ਮਤਲਬ ਉਦੋਂ 2 ਸਾਲ ਬਾਅਦ ਹੀ ਬਾਬਾ ਜੀ ਇਕਬਾਲ ਸਿੰਘ ਉੱਥੇ ਅੰਮ੍ਰਿਤਸਰ ਤੋਂ, ਬਾਬਾ ਜੀ ਇਕਬਾਲ ਸਿੰਘ ਉਹਨਾਂ ਨੇ ਬਾਣੀ ਕੰਠ ਦਾ ਇੱਕ ਮਿਸ਼ਨ ਚਲਾਇਆ ਸੀਗਾ, ਅਤੇ ਉਹਨਾਂ ਨੇ 12-13 ਕਾਰਾਂ ਦੇਣੀਆਂ ਸੀਗੀਆਂ ਵੀ ਜਿਹੜੀਆਂ ਬੱਚੇ ਉਸ ਲੈਵਲ 'ਚ ਜਾਣਗੇ। ਤਾਂ ਉਹਨਾਂ ਨੇ ਕੋਈ ਕ੍ਰਾਈਟੀਰੀਆ ਜਿਹਾ ਰੱਖਿਆ ਸੀ, ਅਤੇ ਉਦੋਂ ਸਾਡੀ ਅਕੈਡਮੀ 'ਚ ਅਜੇ 3 ਹੀ ਕਲਾਸਾਂ ਸੀਗੀਆਂ, ਮਤਲਬ 1, 2, 3 ਸ਼ਾਇਦ 4 ਵੀ ਹੋਵੇ। ਅਤੇ ਸਾਡੇ ਪਿੰਡ ਦੀ ਇੱਕ ਅਕੈਡਮੀ ਦੀ ਕੁੜੀ ਨੇ ਕਾਰ ਵਿਨ ਕੀਤੀ, ਅੱਛਾ ਨੈਨੋ ਕਾਰ। ਤਾਂ ਕਿਉਂਕਿ ਉਸ ਉਮਰ ਵਿੱਚ ਉਹਨਾਂ ਦਾ ਸੀਗਾ ਵੀ ਮਤਲਬ ਜਿਹੜੀ ਜਿਹੜੀ ਉਹ ਕੁੜੀ ਦੀ ਉਮਰ ਸੀ ਵੀ 5 ਪੌੜੀਆਂ ਪਤਾ ਨਹੀਂ ਜਪਜੀ ਸਾਹਿਬ ਦੀਆਂ, ਅਤੇ ਬੇਨਤੀ ਚੌਪੀ ਸਾਹਿਬ, ਅਤੇ ਅਰਦਾਸ ਛੋਟੀ ਮਤਲਬ ਸੁਣਾਉਣੀ ਸੀ। ਉਹ ਕੁੜੀ ਨੇ ਪੂਰਾ ਜਪਜੀ ਸਾਹਿਬ ਸੁਣਾਇਆ, ਬੇਨਤੀ ਚੌਪ ਸੰਪੂਰਨ ਸੁਣਾਈ, ਸੰਪੂਰਨ ਅਰਦਾਸ ਕੀਤੀ। ਤਾਂ ਉਹ ਕੁੜੀ ਨੂੰ ਨੈਨੋ ਕਾਰ ਨਿਕਲੀ, ਹਾਂਜੀ। ਔਰ ਜਿਹੜੀ ਕੁੜੀ ਨੇ ਨੈਨੋ ਕਾਰ ਨਿਕਲੀ, ਅਤੇ ਉਹਨਾਂ ਦੇ ਪਰਿਵਾਰ ਨੇ ਵੀ ਫਿਰ ਅੰਮ੍ਰਿਤ ਛੱਕ ਲਿਆ, ਮਤਲਬ ਉਹ ਵੀ ਮਤਲਬ ਇਸ ਪਾਸੇ ਜੁੜੇ। ਹਾਲਾਂਕਿ ਮਤਲਬ ਬੱਚੇ ਇਹੋ ਜਿਹੇ ਪਰਿਵਾਰਾਂ ਵਿੱਚੋਂ ਜਿਹਨਾਂ ਨੂੰ 10 ਗੁਰੂਆਂ ਦੇ ਨਾਂ ਨਹੀਂ ਸੀ ਫੈਮਿਲੀ ਦੇ ਮੈਂਬਰਾਂ ਨੂੰ ਆਉਂਦੇ, ਤਾਂ ਉਹਨਾਂ ਨੇ ਬੱਚਿਆਂ ਨੇ ਆਪਦੇ ਪਰਿਵਾਰਾਂ ਨੂੰ ਅੰਮ੍ਰਿਤ ਛਕਾ ਦਿੱਤਾ। ਜਾਣੀ ਨਸ਼ਿਆਂ ਤੋਂ ਮਤਲਬ ਇੱਕ ਇਹੀ ਸਕੂਲ ਆਪਾਂ ਕਹਿ ਸਕਦੇ ਹਾਂ ਵੀ ਜਿੱਥੇ ਟੀਚਰ ਵੀ ਬਹੁਤ ਵਧੀਆ, ਮਤਲਬ ਜਾਣੀ ਦੀ ਪੜ੍ਹਾਈ ਦੇ, ਮਤਲਬ ਜਾਣੀ ਦੀ ਦੂਜੇ ਹੁਣ ਜਿਹੜੇ ਪ੍ਰਾਈਵੇਟ ਸਕੂਲ ਆ ਉਹ ਤਾਂ ਮੈਟ੍ਰਿਕ ਨੂੰ +2 ਕੀਤਿਆਂ ਵਾਲਿਆਂ ਨੂੰ ਲੈ ਕੇ ਅਤੇ ਲਾ ਦਿੰਦੇ ਆ 7-8 ਹਜ਼ਾਰ ਰੁਪਈਏ ਮਹੀਨੇ ਦੇ ਕੇ ਸਕੂਲ ਟੀਚਰ ਲਾਏ ਆ। ਪਰ ਬਾਬਾ ਜੀ ਹੁਣੀ ਤਾਂ ਆਪ ਟੀਚਰ ਤਿਆਰ ਕਰਦੇ ਆ, ਉੱਥੋਂ +2 ਕੀਤੀਆਂ ਗਰੀਬ ਘਰਾਂ ਦੀਆਂ ਕੁੜੀਆਂ ਨੂੰ ਲਿਆਉਂਦੇ ਆ ਪਿੰਡਾਂ ਵਿੱਚੋਂ, ਲਿਆ ਕੇ ਉਹਨਾਂ ਨੂੰ ਬੀਐਡ ਕਰਾ ਕੇ, ਉਹਨਾਂ ਨੂੰ ਪੂਰੀ ਇੰਗਲਿਸ਼ ਦਾ ਫਲੂਐਂਸ ਬਣਾ ਕੇ, ਫਿਰ ਵਾਪਸ ਅਕੈਡਮੀਆਂ ਵਿੱਚ ਕਰਕੇ, ਫਿਰ ਉਹਨਾਂ ਦੀ ਅੱਧੀ ਤਨਖਾਹ ਦੇ ਕੇ ਅੱਧਾ ਪੈਸਾ ਪੂਰਾ ਕਰਕੇ ਫ੍ਰੀ ਕਰਦੇ ਆ ਸਾਰਾ। ਫਿਰ ਉਹ ਕੁੜੀਆਂ ਜਦੋਂ ਉਹਨਾਂ 'ਤੇ ਕੋਈ ਇਹੋ ਜਿਹੀ ਨਹੀਂ ਹੁੰਦੀ ਵੀ ਜੇ ਉਹਨਾਂ ਨੇ ਹੋਰ ਕਿਸੇ ਅਕੈਡਮੀ ਜਾਣਾ, ਜਿੱਦੇ ਉਹਨਾਂ ਦੇ ਪੈਸੇ ਪੂਰੇ ਹੋ ਜਾਂਦੇ ਆ, ਅੱਧੀ ਤਨਖਾਹ ਦਿੰਦੇ ਨਾਲ, ਅਤੇ ਨਾਲੇ ਉਹਨਾਂ ਨੂੰ ਟੀਚਰ ਲਾਉਂਦੇ ਆ, ਪਰ ਉਹ ਮੁੜ ਕੇ ਕੁੜੀਆਂ ਉਹ ਇੱਥੇ ਹੀ ਰਹਿ ਜਾਂਦੀਆਂ, ਕਿਉਂਕਿ ਉਹਨਾਂ ਨੂੰ ਬੱਚੇ ਹੀ ਪਿਆਰੇ ਇੰਨੇ ਲੱਗਦੇ ਆ। ਕਿਉਂਕਿ ਮੈਨੂੰ ਪਤਾ ਲੱਗਾ ਸੀ ਵੀ ਬਾਬਾ ਜੀ ਜਦੋਂ ਅਕੈਡਮੀ 'ਚ ਪਹਿਲਾਂ ਆਪਣੀ ਅਕੈਡਮੀ ਸ਼ੁਰੂ ਹੋਈ, ਅਤੇ ਬਾਬਾ ਜੀ ਉਹ ਟੀਚਰਾਂ ਨੂੰ ਇਕੱਠੇ ਕਰਕੇ ਕਹਿੰਦੇ ਆ ਨਾ, ਕਹਿੰਦੇ ਬਾਬਾ ਜੀ ਕਹਿੰਦੇ ਵੇਖੋ ਪੁੱਤ ਧੀਓ, ਕਹਿੰਦੇ ਵੀ ਜਦੋਂ ਤੁਸੀਂ ਘਰੋਂ ਆਉਂਦੀਆਂ ਨਾ ਪੜ੍ਹਾਉਣ, ਤੁਸੀਂ
ਪੜ੍ਹਾਉਣ ਵਾਸਤੇ ਆਉਂਦੀਆਂ ਉਹ ਤਾਂ ਅਸੀਂ ਤੁਹਾਨੂੰ ਤਨਖਾਹ ਦਿੰਦੇ ਹੀ ਹਾਂ, ਉਹ ਤਾਂ ਤਨਖਾਹ ਮਿਲਦੀ ਆ। ਪਰ ਜੇ ਤੁਸੀਂ ਘਰੋਂ ਅਰਦਾਸ ਕਰਕੇ ਤੁਰੋ ਵੀ ਅਸੀਂ ਜਾਣਾ ਅਤੇ ਅਸੀਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪੁੱਤਰਾਂ ਨੂੰ ਅਤੇ ਧੀਆਂ ਨੂੰ ਉਹਨਾਂ ਦੀ ਸੇਵਾ ਕਰਨ ਚੱਲੀਆਂ, ਅਤੇ ਉਹਨਾਂ ਨੂੰ ਅਸੀਂ ਮਤਲਬ ਜਣੀ ਦੀ ਵੀ ਉਹਨਾਂ ਦੀ ਤੁਸੀਂ ਇਹਨਾਂ ਨੂੰ ਬੱਚਿਆਂ ਨੂੰ ਬੱਚੇ ਨਾ ਸਮਝਿਆ ਕਰੋ, ਕਿਉਂਕਿ ਸਾਰੇ ਅੰਮ੍ਰਿਤਧਾਰੀ ਆ, ਨਿੱਕੇ ਨਿੱਕੇ ਗੁਰੂ ਨਾਨਕ ਦੀ ਫੁਲਵਾੜੀ ਆ। ਅਤੇ ਜੇ ਤੁਸੀਂ ਉਹ ਸੇਵਾ ਭਾਵਨਾ ਵੀ ਨਾਲ ਰੱਖੋਗੇ ਤਾਂ ਤੁਹਾਨੂੰ ਤਨਖਾਹ ਤਾਂ ਤਨਖਾਹ ਮਿਲੂਗੀ, ਅਤੇ ਜਿਹੜੇ ਉੱਧਰੋਂ ਖਜ਼ਾਨੇ ਮਿਲਣਗੇ ਤਾਂ ਉਹਦਾ ਅੰਤ ਹੀ ਨਹੀਂ ਕਿਉਂ ਹੋਣਾ। ਤਾਂ ਉਹਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ ਵੀ ਸਾਡੇ ਪ੍ਰਿੰਸੀਪਲ ਜਿਹੜੇ ਭੈਣ ਜੀ ਮਤਲਬ ਮਿੰਤੋ ਅੰਕਲੀ ਕਹਿੰਦੇ ਆ, ਪ੍ਰਭ ਜੋਤ ਕੌਰ ਚੀਮਾ ਹੈਗੇ ਆ ਸਾਡੇ, ਤਾਂ ਉਹ ਇੰਨੇ ਪੜ੍ਹੇ ਲਿਖੇ ਆ, ਮਤਲਬ ਪ੍ਰਿੰਸੀਪਲ ਆ ਸਕੂਲ ਦੇ, ਔਰ ਸਾਡਾ ਸਕੂਲ ਮੋਗੇ ਡਿਸਟ੍ਰਿਕਟ 'ਚੋਂ ਦੂਜੇ ਨੰਬਰ 'ਤੇ ਆਇਆ, ਮਤਲਬ ਸਾਡੀ ਅਕੈਡਮੀ ਹੁਣ 11ਵੀਂ ਕਲਾਸ ਵਿੱਚ ਹੋ ਗਈ ਆ, ਅਤੇ ਸਾਰੇ ਮੋਗੇ ਵਿੱਚੋਂ ਦੂਜੇ ਨੰਬਰ 'ਤੇ ਆਈ ਆ, ਮਤਲਬ ਜਾਨੀ ਸੈਕਿੰਡ ਆਫ ਦੀ ਡਿਸਟ੍ਰਿਕਟ ਇਹਨਾਂ ਪ੍ਰਾਈਵੇਟ ਸਕੂਲਾਂ 'ਚੋਂ ਵੀ। ਜਿੰਨੇ ਪ੍ਰਾਈਵੇਟ ਸਕੂਲ ਵੀ ਸੀ, ਸਾਰੇ ਸਕੂਲ ਸੀ ਜਿਹੜੇ ਜਿਹੜੇ ਬੋਰਡ ਦੇ ਇਮਤਿਹਾਨ ਹੁੰਦੇ, ਉਹ ਵਿੱਚੋਂ ਦੂਜੇ ਨੰਬਰ 'ਤੇ ਆਈ ਆ। ਅਤੇ ਉਹ ਜਿਹੜੀ ਪ੍ਰਿੰਸੀਪਲ ਆ, ਉਹਦੇ ਹਸਬੈਂਡ ਨੇ ਕਿਤੇ ਕਿਹਾ ਹੋਣਾ ਵੀ ਤੂੰ ਜੇ ਆਈਲੈਟ ਕਰ ਲਵੇਂ ਆਪਾਂ ਆਸਟ੍ਰੇਲੀਆ ਜਾਂ ਕੈਨੇਡਾ ਜਾ ਵੜਾਂਗੇ। ਉਹ ਕਹਿੰਦੇ ਨਾ, ਮੈਨੂੰ ਬਾਬਾ ਜੀ ਨੇ ਐਡੀ ਵੱਡੀ ਸੇਵਾ ਦਿੱਤੀ, ਮੈਂ ਸੇਵਾ ਨਹੀਂ ਛੱਡ ਸਕਦੀ। ਇੱਦੋਂ ਵੱਡੀ ਤਾਂ ਕੋਈ ਮਿਸਾਲ ਨਹੀਂ ਹੋ ਸਕਦੀ ਨਾ, ਵੀ ਉੱਥੇ ਕੋਈ ਆਪਾਂ ਇੰਨੀ ਤਨਖਾਹ ਤਾਂ ਦਿੰਦੇ ਨਹੀਂ ਵੀ ਅਸੀਂ ਅਮੈਰੀਕਾ ਕੈਨੇਡਾ ਨਾਲ ਜਾਂ ਆਸਟ੍ਰੇਲੀਆ ਨਾਲ ਮੁਕਾਬਲਾ ਤਾਂ ਨਹੀਂ ਕਰ ਸਕਦੇ ਨਾ। ਪਰ ਮੈਂ ਉਹਨੂੰ ਕਹਿੰਦਾ ਹੁੰਦਾ ਵੀ ਪੁੱਤ ਤੈਨੂੰ ਮਹਾਰਾਜ ਇੰਨਾ ਦੇਊਗਾ, ਕਿਉਂਕਿ ਬਾਬਾ ਜੀ ਬਚਨ ਕਰਦੇ ਹੁੰਦੇ ਆ। ਬਾਬਾ ਕਹਿੰਦੇ ਮਾਇਆ ਤਾਂ ਜੀ ਗੁਰੂ ਨਾਨਕ ਦੇ ਘਰ ਵਿੱਚ ਸਭ ਤੋਂ ਛੋਟੀ ਚੀਜ਼ ਹੈ, ਤਾਂ ਜਦੋਂ ਮਰਜ਼ੀ ਦੇ ਦੇਵੇ। ਪਰ ਜਿਹੜੀ ਆ ਜਿਹੜੀ ਤੁਹਾਡੀ ਮਨ ਦੀ ਖੁਸ਼ੀ ਜਿਹੜੀ ਤੁਹਾਨੂੰ ਮਤਲਬ ਆਪਾਂ ਇਹ ਕਹਿ ਲਓ ਵੀ ਉਹਨਾਂ ਬੱਚਿਆਂ ਦੀ ਸੇਵਾ ਕਰਕੇ ਜਿਹੜੀਆਂ ਗੁਰੂ ਨਾਨਕ ਦੀਆਂ ਖੁਸ਼ੀਆਂ ਮਿਲਦੀਆਂ, ਉਹ ਕਿਸੇ ਕੀਮਤ 'ਚ ਹੀ ਨਹੀਂ, ਉਹ ਬੇਕੀਮਤੀਆਂ ਹੈਗੀਆਂ, ਮਤਲਬ ਉਹਨਾਂ ਦਾ ਅੰਤ ਨਹੀਂ ਕੋਈ। ਅੰਕਲ ਤੁਸੀਂ ਇੰਨੀ ਵਧੀਆ ਤਰੀਕੇ ਨਾਲ ਸਾਨੂੰ ਆਪਣੀ ਬੈਕਗਰਾਊਂਡ ਦੱਸੀ, ਇੱਦਾਂ ਫੀਲ ਹੋ ਰਿਹਾ ਜਿੱਦਾਂ ਤੁਹਾਡੇ ਗਮ, ਤੁਹਾਡੀ ਖੁਸ਼ੀ, ਇਹ ਸਾਰੀ ਚੀਜ਼ਾਂ ਆਪਾਂ ਫਸਟ ਹੈਂਡ ਐਕਸਪੀਰੀਅੰਸ ਕਰ ਰਹੇ ਹਾਂ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲ ਕਰਕੇ। ਜਿਸ ਤਰ੍ਹਾਂ ਤੁਸੀਂ ਜੁੜੇ ਹੋ ਬਾਬਾ ਜੀ ਨਾਲ, ਜਿਸ ਤਰ੍ਹਾਂ ਤੁਸੀਂ ਵਿਦਿਆ ਦਾ ਜਿੱਦਾਂ ਕਹਿੰਦੇ ਤੁਹਾਨੂੰ ਸੇਵਾ ਮਿਲੀ ਹੈ, ਇਹ ਸੁਣ ਕੇ ਤਾਂ ਲੱਗਦਾ ਹੈ ਕਿ ਤੁਹਾਡੇ ਕੋਲ ਕੁਛ ਵੀ ਨਾ ਹੋਏ ਤਦ ਵੀ ਤੁਸੀਂ ਕੁਛ ਕੰਟਰੀਬਿਊਟ ਹਮੇਸ਼ਾ ਕਰ ਸਕਦੇ ਹੋ। ਮੈਂ ਇਸ ਟਾਈਮ 'ਤੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਾਂਗੀ, ਬਟ ਵਨ ਵੀ ਕਮ ਬੈਕ ਆਪਾਂ ਗੱਲ ਕਰਾਂਗੇ ਹੋਰ ਕਿੱਦਾਂ ਬੜੂ ਸਾਹਿਬ ਕਿੱਦਾਂ ਉਹਨਾਂ ਦਾ ਓਪਰੇਸ਼ਨ ਚੱਲਦਾ ਹੈ, ਰਾਈਟ। ਐਂਡ ਆਂਟੀ ਤੁਸੀਂ ਤਾਂ ਉੱਥੇ ਵੇਖਦੇ ਵੀ ਹੋ, ਤੁਸੀਂ ਬਹੁਤ ਉੱਥੇ ਰੂਟੀਨਲੀ ਜਾਂਦੇ ਹੋ, ਇੰਡੀਆ ਹੋ ਕੇ ਆਉਂਦੇ ਹੋ, ਅਤੇ ਤੁਹਾਡੇ ਤੋਂ ਵੀ ਪੁੱਛਾਂਗੇ ਕਿ ਕੀ ਤੁਹਾਡਾ ਐਕਸਪੀਰੀਅੰਸ ਰਿਹਾ। ਐਂਡ ਮੋਸਟ ਇੰਪੋਰਟੈਂਟਲੀ ਜੋ ਤੁਹਾਡੀ ਫੈਮਿਲੀ ਵਿੱਚ ਮੈਂਬਰ ਆਇਆ ਹਰਮਨਜੀਤ ਸਿੰਘ, ਉਹਦੇ ਨਾਲ ਵੀ ਆਪਾਂ ਥੋੜ੍ਹੀ ਜਿਹੀ ਗੱਲਾਂ ਬਾਤਾਂ ਕਰਾਂਗੇ ਇਹ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਇੰਡੀਆ ਦੇ ਬੱਚੇ ਚੁਸਤ ਹੁੰਦੇ ਆ, ਸ਼ਹਿਰ ਹੁੰਦੇ ਆ, ਜਿਹੜੇ ਇੱਥੋਂ ਵਾਲੇ ਬੱਚੇ ਜਾਂਦੇ ਆ ਜੀ ਜੀ, ਇਸ ਕਰਕੇ ਬਹੁਤ ਵਧੀਆ ਮਾਹੌਲ ਹੈ ਜੀ, ਮੈਨੂੰ ਤਾਂ ਬੜਾ ਚੰਗਾ ਲੱਗਦਾ। ਅੱਛਾ ਜੀ, ਫਿਰ ਵੱਡੀ ਗੱਲ ਕਿ ਨਾਲ ਹੁਣ ਵਿੱਚੇ ਜੀ ਉੱਥੇ ਹੀ ਪੜ੍ਹਦੇ ਆ, ਉੱਥੇ ਯੂਨੀਵਰਸਿਟੀ ਆ, ਉੱਥੇ ਨਰਸਿੰਗ ਕਾਲਜ ਆ। ਅੱਛਾ ਜੀ, ਸਾਰਾ ਕੁਛ ਵਿੱਚ ਹੀ ਆ, ਸਭ ਬੱਚੇ ਉੱਥੇ ਹੀ ਪੜ੍ਹ ਕੇ ਉੱਥੇ ਸਾਰਾ ਕੁਛ ਕਰਕੇ ਆ ਜਾਂਦੇ, ਡਿਗਰੀਆਂ ਲੈ ਕੇ ਬਾਹਰ ਆ ਸਕਦੇ ਆ। ਸਾਰਿਆਂ ਦਾ ਬ੍ਰੇਕ ਤੋਂ ਬਾਅਦ ਸਵਾਗਤ ਹੈ ਇਸ ਸਪੈਸ਼ਲ ਪ੍ਰੋਗਰਾਮ ਵਿੱਚ, ਜਿਹਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਇੱਕ ਹੋਰ ਇੰਨੀ ਸਿਗਨੀਫਿਕੈਂਟ ਫੈਮਿਲੀ ਜਿਨ੍ਹਾਂ ਨੇ ਨਾ ਕਿ ਸਿਰਫ ਅਕੈਡਮੀ ਵਿੱਚ ਬੜੂ ਸਾਹਿਬ ਅਕੈਡਮੀ ਵਿੱਚ ਪੈਸੇ ਦਾ ਦਾਨ ਕੀਤਾ ਹੈ, ਬਟ ਆਪਣੀ ਪੂਰੀ ਫੈਮਿਲੀ ਉਹਨਾਂ ਦੇ ਨਾਲ ਜੋੜੀ ਹੈ। ਅਤੇ ਜਿਸ ਤਰ੍ਹਾਂ ਇਸ ਔਰਗਨਾਈਜੇਸ਼ਨ ਨੂੰ ਰਾਜ ਸਿੰਘ ਗਿੱਲ ਅੰਕਲ ਦੀ ਫੈਮਿਲੀ ਸਪੋਰਟ ਕਰ ਰਹੀ ਹੈ, ਅੰਕਲ ਤੁਸੀਂ ਸੱਚੀ ਮਿਸਾਲ ਸੈੱਟ ਕੀਤੀ ਹੈ ਸਾਰਿਆਂ ਲਈ। ਯੂ ਨੋ, ਲੋਕ ਕਹਿੰਦੇ ਕਿ ਪੈਸਾ ਤਾਂ ਹਰ ਕੋਈ ਦੇ ਸਕਦਾ ਹੈ, ਬਟ ਤੁਸੀਂ ਉਸ ਤੋਂ ਵੱਧ ਦਿੱਤਾ, ਤੁਸੀਂ ਆਪਣਾ ਜਿੱਦਾਂ ਕਹਿ ਲਓ ਤੁਸੀਂ ਦਿਲ ਦੇ ਨਾਲ ਜੁੜੇ ਹੈਗੇ, ਰਾਈਟ। ਇੱਕ ਪੂਰੀ ਅਕੈਡਮੀ ਆਪਣੇ ਮਨਜੀਤ ਸਿੰਘ ਦੇ ਨਾਂ 'ਤੇ ਤੁਸੀਂ ਖੜੀ ਕੀਤੀ। ਲੋਕ ਕਹਿੰਦੇ ਹੈ ਬੜੂ ਸਾਹਿਬ ਬਾਰੇ ਕਿ ਤੁਸੀਂ ਇੰਨੀ ਹਿਊਜ ਡੋਨੇਸ਼ਨ ਕਰਨ ਤੋਂ ਬਾਅਦ ਵੀ ਤੁਸੀਂ ਕਿਉਂ ਫੀਸ ਦਿੰਦੇ ਹੋ, ਇਨ ਤਰ੍ਹਾਂ ਦੇ ਕਮੈਂਟਸ ਨੂੰ ਤੁਸੀਂ ਕੀ ਜਵਾਬ ਦਿਓਗੇ? ਗੱਲ ਇਹ ਹੈ ਜੀ ਵੀ ਇਹ ਕਹਿਣਾ ਬਹੁਤ ਸੌਖਾ ਹੈਗਾ, ਤਾਂ ਉਹਨੂੰ ਅਮਲ ਵਿੱਚ ਕਰਨਾ ਬਹੁਤ ਔਖਾ। ਪਹਿਲੀ ਗੱਲ ਤਾਂ ਕੋਈ ਇੱਕ ਸਕੂਲ ਵੀ ਰਨ ਕਰਨਾ ਬਹੁਤ ਔਖਾ, ਅਤੇ ਬਾਬਾ ਜੀ ਗੌਰਮੈਂਟ ਦੇ ਲੈਵਲ ਦਾ ਕੰਮ ਕਰ ਰਹੇ ਆ, 129 ਸਕੂਲ ਅਤੇ 3 ਯੂਨੀਵਰਸਿਟੀਆਂ ਚਲਾਉਣੀਆਂ, ਕਾਲਜ ਚਲਾਉਣੇ, ਹੋਸਪਿਟਲ ਚਲਾਉਣੇ, ਮਤਲਬ ਕੋਈ ਇਹ ਸੌਖਾ ਕੰਮ ਨਹੀਂ ਗਾ।
ਜਿਵੇਂ ਤੁਸੀਂ ਗੱਲ ਕੀਤੀ ਸੀ ਵੀ ਤੁਸੀਂ ਜੋੜੇ ਹਾਂ ਜਾਂ ਮੰਨ ਲਓ ਡੋਨੇਸ਼ਨ ਦੀ, ਪਹਿਲੀ ਗੱਲ ਤਾਂ ਵੀ ਆਪਾਂ ਕੁਛ ਵੀ ਨਹੀਂ ਕੀਤਾ ਨਾ ਆਪਾਂ ਕੁਛ ਕਰ ਸਕਦੇ ਹਾਂ, ਸਾਰੀ ਉਹਦੀ ਅਕਾਲ ਪੁਰਖ ਦੀ ਖੇਡ ਹੁੰਦੀ ਆ। ਜੇ ਤਾਂ ਵੀ ਮਹਾਰਾਜ ਨੇ ਕੋਈ ਸੇਵਾ ਲੈਣੀ ਆ, ਲੈ ਹੀ ਲੈਣੀ ਆ ਜਿਵੇਂ ਵੀ ਉਹਨੇ ਮਨਜ਼ੂਰੀ ਆ, ਕਿਉਂਕਿ ਸੇਵਾ ਕੋਈ ਆਪਦੀ ਮਰਜ਼ੀ ਨਾਲ ਨਹੀਂ ਕਰ ਸਕਦਾ। ਅਤੇ ਦੂਜੀ ਗੱਲ ਜਿੱਥੋਂ ਤੱਕ ਬਾਬਾ ਜੀ ਦੀ ਵੀ ਆ ਵੀ ਬਾਬਾ ਜੀ ਡੋਨੇਸ਼ਨ ਲੈ ਦਿੰਦੇ ਆ ਜਾਂ ਲੋਕ ਜੋ ਜ਼ਮੀਨਾਂ ਫਰੀ ਦਿੰਦੇ ਆ ਜਾਂ ਇੱਥੋਂ ਲੈ ਕੇ ਜਾਂਦੇ ਆ, ਤਾਂ ਫਿਰ ਉਹਨਾਂ ਨੂੰ ਫੀਸਾਂ ਨਹੀਂ ਲੈਣੀਆਂ ਚਾਹੀਦੀਆਂ। ਬਹੁਤੀ ਗੱਲ ਜੇ ਆਪਾਂ ਦੂਰ ਦੀ ਵੀ ਨਾ ਕਰੀਏ, ਮੈਂ ਆਪਦਾ ਪਰਸਨਲ ਐਕਸਪੀਰੀਅੰਸ ਵੀ ਦੱਸਾਂ, ਤਾਂ ਜਿਵੇਂ ਆਪਣਾ 5 ਕਿੱਲੇ ਜ਼ਮੀਨ ਦੇ ਨਿਆਈ ਦੇ ਸੀ, ਚਲੋ ਮੰਨ ਲਓ ਲਾ ਲਓ ਵੀ ਉਦੋਂ ਦਾ 1 ਕਰੋੜ ਰੁਪਈਏ ਦੇ ਹੋਣਗੇ ਜਾਂ 1.5 ਕਰੋੜ ਰੁਪਈਆ 2 ਕਰੋੜ ਰੁਪਈਆ ਜੋ ਵੀ ਆ, ਪਰ ਜਦੋਂ ਬਾਬਾ ਜੀ ਨੂੰ ਉਦੋਂ ਬੇਨਤੀ ਕੀਤੀ ਸੀ, ਬਾਬਾ ਜੀ ਦੱਸਦੇ ਸੀ ਵੀ ਅਕੈਡਮੀ ਨੂੰ ਉਸ ਟਾਈਮ 4 ਕਰੋੜ ਦੇ ਵਿੱਚ ਅਕੈਡਮੀ ਨੇ ਤਿਆਰ ਹੋਣਾ, ਹੁਣ ਤਾਂ 6-7 ਕਰੋੜ 'ਤੇ ਚੱਲੀ ਗਈ ਕਿਉਂਕਿ ਮਹਿੰਗਾਈ ਬਹੁਤ ਹੋ ਗਈ ਆ। ਤਾਂ ਮੇਰਾ ਕਹਿਣ ਦਾ ਮਤਲਬ ਵੀ ਜਿਹੜਾ ਕੋਈ ਬੰਦਾ ਦਾਨ ਕਰਦਾ, ਉਹ ਜੇ 1.5 ਕਰੋੜ ਦੇ ਕੇ ਕਵੇ ਮੈਂ ਦਾਨੀ ਬਣ ਗਿਆ ਜਾਂ ਮੈਂ ਬਹੁਤ ਵੱਡਾ ਦਾਨ ਕਰਤਾ, ਉਹਦੇ ਪਿੱਛੇ ਵੀ ਕੋਈ ਸਾਡੀ ਸਟੋਰੀ ਆ ਵੀ ਸਾਡੇ ਬੱਚੇ ਦੀ ਯਾਦ ਵਿੱਚ ਆ ਜਾਂ ਸਾਡੇ ਪਿੰਡ ਵਿੱਚ ਬਣ ਰਹੀ ਆ, ਸਾਡੇ ਪਿੰਡ ਦੇ ਬੱਚੇ ਪੜ੍ਹਨਗੇ। ਪਰ ਜਿੱਥੋਂ ਤੱਕ ਬਾਬਾ ਜੀ ਦਾ ਸਵਾਲ ਆ ਵੀ ਬਾਬਾ ਜੀ ਪੈਸੇ ਇਕੱਠੇ ਕਰਕੇ ਲੈ ਜਾਂਦੇ ਆ, ਪੈਸੇ ਤਾਂ ਦੇਖੋ ਮਤਲਬ ਹੋਰ ਵੀ ਬਹੁਤ ਸੋਰਸ ਹੈਗੇ, ਇੱਥੇ ਲੋਕ ਬਹੁਤ ਆਉਂਦੇ ਆ ਅਤੇ ਬਹੁਤ ਕਿਸਮ ਦੇ ਲੋਕ ਪੈਸੇ ਇਕੱਠੇ ਕਰਕੇ ਲੈ ਜਾਂਦੇ ਆ, ਪਰ ਉਹਨਾਂ ਦਾ ਸਾਨੂੰ ਕੋਈ ਬੈਨੀਫਿਟ ਨਹੀਂ ਗਾ। ਪਰ ਜਿੱਥੋਂ ਤੱਕ ਬਾਬਾ ਜੀ ਦਾ ਸਵਾਲ ਆ ਵੀ ਜੇ ਅਕੈਡਮੀ ਕੋਈ ਦਾਨ ਕਰਦਾ 5 ਕਿੱਲੇ ਜ਼ਮੀਨ ਕੋਈ ਪੰਚਾਇਤ ਦੇ ਦਿੰਦੀ ਆ ਜਾਂ ਕੋਈ ਮਤਲਬ ਕੋਈ ਬੰਦਾ ਦੇ ਦਿੰਦਾ ਜ਼ਮੀਨ ਮਤਲਬ, ਤਾਂ ਫਿਰ ਉਦੋਂ ਬਾਅਦ ਕਹਿੰਦੇ ਬਾਬਾ ਜੀ ਇੱਥੇ ਅਕੈਡਮੀ ਬਣਾ ਲਓ, ਅਤੇ ਅਕੈਡਮੀ ਕਿਤੇ ਸੌਖੀ ਬਣਨੀ ਆ? ਮੈਂ ਜਾਨੀ ਇੱਕ ਅਕੈਡਮੀ ਹੁਣ ਦੇ ਜ਼ਮਾਨੇ ਵਿੱਚ 6-7 ਕਰੋੜ ਨਾਲ ਤਿਆਰ ਹੁੰਦੀ ਆ। ਮਤਲਬ ਆਪਣੀ ਅਕੈਡਮੀ ਵਿੱਚ 7 ਰੂਮ ਇੱਕ ਸਿੰਗਲ 1 ਫਲੋਰ ਦੇ ਉੱਤੇ ਮਤਲਬ 7 ਰੂਮ ਆ ਅਤੇ ਉਹੀ 4 ਸਟੋਰੀ ਆ ਅਤੇ 28 ਰੂਮ ਬਣਦੇ ਆ, ਅਤੇ ਹੁਣ ਉਹਦਾ ਦੂਜਾ ਫੇਜ਼ ਵੀ ਕੰਪਲੀਟ ਹੋ ਗਿਆ, 28 ਰੂਮ ਉਹ ਬਣ ਗਿਆ, ਤਾਂ ਉਹ ਇੱਕ ਟ੍ਰੈਂਗਲ ਬਣਨੀ ਆ, ਜਿਵੇਂ ਇੱਕ ਪਾਸੇ ਬਣ ਕੇ ਫਿਰ ਦੂਜੇ ਪਾਸੇ ਬਣ ਕੇ ਫਿਰ ਤੀਜੇ ਪਾਸੇ ਇੱਕ ਟ੍ਰੈਂਗਲ ਜਿਹਾ ਬਣਨਾ 84 ਰੂਮ ਦਾ। ਤਾਂ ਜਦੋਂ ਉਹ ਬਣਦੀ ਸੀ ਤਾਂ ਸਾਡੇ ਪਿੰਡ ਦੇ ਲੋਕ ਦੇਖਣ ਜਾਂਦੇ ਸੀ ਵੀ ਇੱਕ ਮੰਜ਼ਿਲ ਜਿੰਨੀ ਤਾਂ ਥੱਲਿਓ ਪੱਟ ਕੇ ਲਿਆ ਕੇ ਕੰਕਰੀਟ ਅਤੇ ਸੀਮੈਂਟ ਦੀ ਭਰ ਕੇ ਲਿਆਏ, ਕਿਉਂਕਿ 4 ਮੰਜ਼ਿਲਾਂ ਬਣਾਉਣੀਆਂ, ਕੋਈ ਆਏ ਤਾਂ ਹੈ ਨਹੀਂ ਵੀ ਗੌਰਮੈਂਟ ਦੀਆਂ ਬਿਲਡਿੰਗਾਂ ਵੀ ਬੱਚੇ ਥੱਲੇ ਆ ਕੇ ਮਰ ਜਾਣਗੇ। ਅਤੇ ਬਾਬਾ ਜੀ ਦੱਸਦੇ ਆ ਵੀ ਉਹਨਾਂ ਦੇ ਆਰਕੀਟੈਕਟ ਕਹਿੰਦੇ ਵੀ 200 ਸਾਲ ਦੀ ਮਿਆਦ ਦੱਸਦੇ ਆ, ਐਡੀਆਂ ਤਕੜੀਆਂ ਅਕੈਡਮੀਆਂ ਬਣ ਰਹੀਆਂ ਉਹ। ਅਤੇ ਹੁਣ ਉਹ ਕਹਿਣ ਤੋਂ ਭਾਵ ਆ ਵੀ ਜਦੋਂ ਇੰਨਾ ਪੈਸਾ 4-6 ਕਰੋੜ ਲਾਉਣਾ ਅਤੇ ਕੋਈ ਬੰਦਾ ਕੋਈ $1,00,000 ਦੇ ਵੀ ਦੇ ਤਾਂ ਦੈਟਸ ਨਾ ਰਹਿ, ਉਹ ਕੋਈ ਇੱਦਾਂ ਮੀਨ ਤਾਂ ਹੈ ਨਹੀਂ ਗਾ। ਫਿਰ ਉਦੋਂ ਬਾਅਦ ਆਪਰੇਸ਼ਨ ਨਾਲ ਖਰਚੇ ਵੀ ਆ, ਮੈਂ ਅੱਗੇ ਵੀ ਦੱਸਿਆ ਸੀ ਮੈਂ ਆਪਦੇ ਪਹਿਲੇ ਵੀ ਜਦੋਂ ਮੇਰੀ ਉੱਥੇ ਡੈਲਸ ਗੱਲ ਹੋਈ ਸੀ ਵੀ ਮੈਨੂੰ ਪਤਾ ਭਾਵੇਂ ਉਹ ਇੱਕ ਕਪਲ ਡਾਕਟਰ ਆ ਆਪਣੇ ਨਿਊਯਾਰਕ ਤੋਂ ਆ, ਉਹ ਬਾਬਾ ਜੀ ਦੇ ਨਾਲ ਜੁੜੇ ਆ, ਤਾਂ ਉਹ ਕਹਿੰਦੇ ਵੀ ਸਾਨੂੰ ਮਹਾਰਾਜ ਨੇ ਬਹੁਤ ਕੁਛ ਦਿੱਤਾ ਵੀ ਮਤਲਬ ਅਸੀਂ ਆਪਦੇ ਜਿੱਥੋਂ ਪਿੱਛੋਂ ਆਏ ਹਾਂ ਅਤੇ ਅਸੀਂ ਉਸ ਇਲਾਕੇ ਦਾ ਦੇਣਾ ਚਾਹੁੰਦੇ ਹਾਂ, ਪੇਬੈਕ ਕਰਨਾ ਚਾਹੁੰਦੇ ਹਾਂ। ਤਾਂ ਉਹਨਾਂ ਨੇ 2 ਅਕੈਡਮੀਆਂ ਪੂਰੀਆਂ ਮਤਲਬ ਜਿੰਨਾ 6-7 ਕਰੋੜ ਲੱਗਦਾ ਸੀ ਪੂਰੀਆਂ ਜਾਣੀ ਦਾਨ ਕੀਤੀਆਂ। ਤਾਂ ਪਰ ਜੇ ਆਪਾਂ ਸੋਚੀਏ ਵੀ 6 ਕਰੋੜ ਦੀ ਅਕੈਡਮੀ ਬਣਾ ਕੇ ਅਤੇ ਫਿਰ ਉਹ ਰਨ ਕਿਵੇਂ ਹੋਊਗੀ, ਮਤਲਬ ਉਹਨੂੰ ਚਲਾਉਣ ਵਾਸਤੇ ਪੈਸੇ ਕਿੱਥੋਂ ਆਉਣਗੇ? ਹੈਂ ਮਤਲਬ ਕੋਈ 1 ਅਕੈਡਮੀ ਹੋਵੇ ਤਾਂ ਫਿਰ ਵੀ ਗੱਲ ਮੰਨੀ, ਜੇ ਹੁਣ 129 ਅਕੈਡਮੀਆਂ ਚਲਾਉਣੀਆਂ, 3 ਯੂਨੀਵਰਸਿਟੀਆਂ ਚਲਾਉਣੀਆਂ, 2-3 ਹੋਸਪਿਟਲ ਚਲਾਉਣੇ ਆ, ਤਾਂ ਉਹਨਾਂ ਨੂੰ ਰਨ ਕਰਨ ਨੂੰ ਪੈਸੇ ਤਾਂ ਚਾਹੀਦੇ ਨਾ, ਤਾਂ ਪੈਸੇ ਕਿੱਥੋਂ ਤਾਂ ਹੋਣਗੇ ਨਾ ਜੀ। ਐਂ ਤਾਂ ਹੋਸਪਿਟਲ ਵਿੱਚ ਤਾਂ ਤੁਸੀਂ ਕਹਿ ਰਹੇ ਸੀ ਕਿ ਹਰ ਥਾਂ ਤੋਂ ਲੋਕ ਆਉਂਦੇ ਆ ਇਲਾਜ ਕਰਾਉਣ, ਸਾਰਿਆਂ ਲਈ ਉੱਥੇ ਮਤਲਬ ਜਿੱਦਾਂ ਕਹਿ ਲਓ ਪ੍ਰੋਵੀਜ਼ਨਸ ਹੈਗੇ, ਸਿਰਫ ਅਕੈਡਮੀਜ਼ ਦਾ ਨਹੀਂ ਖਰਚਾ ਹੈਗਾ, ਹੋਸਪਿਟਲ ਦਾ, ਡਾਕਟਰਾਂ ਦਾ, ਉਹ ਸਾਰੀ ਚੀਜ਼ਾਂ ਦਾ ਖਰਚਾ। ਉਹ ਤਾਂ ਹੋਰ ਜਿਹੜੇ ਬੱਚੇ ਡਰੱਗ ਦਾ ਮਤਲਬ ਜਾਣੀ ਡਰੱਗ ਛੱਡਣ ਵਾਸਤੇ ਰੀਹੈਬਿਲੇਸ਼ਨ, ਉਹ ਵੀ ਮਤਲਬ ਆਪਣਾ ਕਹਿੰਦੇ ਇੰਗਲਿਸ਼ ਵਿੱਚ ਡਰੱਗ ਛਡਾਊ ਕੇਂਦਰ, ਜਿਵੇਂ ਪੰਜਾਬੀ ਵਿੱਚ ਮੇਰੀ ਇੰਗਲਿਸ਼ ਬਾਹਲੀ ਤਕੜੀ ਨਹੀਂ ਗਈ, ਅਤੇ ਉਹਦੇ ਵਿੱਚ ਮਤਲਬ ਜਿਹੜੇ ਬੜੂ ਸਾਹਿਬ ਦੇ, ਚੀਮਾ ਸਾਹਿਬ ਜਾਂ ਹੋਰ ਥਾਵਾਂ 'ਤੇ ਬਾਬਾ ਜੀ ਦੇ ਆ, ਉਹ ਇਕੱਲੇ ਬੱਚਿਆਂ ਨੂੰ ਕਹਿ ਉਹ ਹੀ ਨਹੀਂ ਨਸ਼ੇ ਹੀ ਨਹੀਂ ਛਡਾਉਂਦੇ, ਨਾਲ ਅੰਮ੍ਰਿਤ ਛਕਾ ਕੇ ਵਾਹਿਗੁਰੂ ਦਾ ਜਾਪ ਕਰਾ ਕੇ, ਅਤੇ ਬੱਚਿਆਂ ਦੇ ਉਹ ਜਿਹੜੇ ਮਤਲਬ ਬੱਚੇ ਇਹਨਾਂ ਤੋਂ ਨਸ਼ੇ ਛੱਡ ਕੇ ਜਾਂਦੇ ਆ, ਉਹਨਾਂ ਦੀ ਜਾਣੀ ਰੋਹ ਹੀ ਬਦਲ ਜਾਂਦੀ ਆ, ਉਹਨਾਂ ਦਾ ਜੀਵਨ ਹੀ ਬਦਲ ਜਾਂਦਾ। ਇੱਕ ਤਾਂ ਨਸ਼ੇ ਕਰਦੇ ਸੀ, ਨਸ਼ੇ ਛੱਡ ਤੇ, ਅਤੇ ਦੂਜਾ ਵਾਹਿਗੁਰੂ ਦੇ ਲੜਨ ਲੱਗ ਗਏ ਜੀ। ਅਤੇ ਦੂਜੀ ਗੱਲ ਆ ਵੀ ਜਿਹੜੀ ਅਕੈਡਮੀ ਦੇ ਪ੍ਰੋਫੈਸ਼ਨਲ ਖਰਚੇ ਇੰਨੇ ਜ਼ਿਆਦਾ ਆ, ਉਹਦੇ ਵਿੱਚ ਵੇਖੋ ਕਿਤਾਬਾਂ, ਕਾਪੀਆਂ, ਯੂਨੀਫਾਰਮ, ਸਾਰਾ ਕੁਛ ਉਹਦੇ ਵਿੱਚ ਆ, ਕੰਪਿਊਟਰਾਈਜ਼ਡ ਪੜ੍ਹਾਈ ਆ ਜੀ, 24 ਘੰਟੇ ਸਿਕਿਉਰਿਟੀ ਹੁੰਦੀ ਆ ਹਾਂਜੀ, ਅਤੇ ਨਾਲ ਪੂਰੀ ਮੈਨੇਜਮੈਂਟ ਮਤਲਬ ਉਹਦੇ ਵਿੱਚ ਗੱਤਕਾ ਵਗੈਰਾ, ਉਹਦੇ ਵਿੱਚ ਜਿਹੜੀਆਂ PT ਵਗੈਰਾ ਜੋ ਵੀ ਹੈ ਦੇ ਵਾਸਤੇ ਚੰਗੇ ਰੱਖਣ ਵਾਸਤੇ ਬੱਚਿਆਂ ਤੋਂ ਪੂਰੀ ਐਕਟੀਵਿਟੀਜ਼ ਕਰਾਉਂਦੇ ਆ, ਨਾਲ ਪੜ੍ਹਾਈ ਦੇ ਨਾਲ ਨਾਲ ਪੂਰਾ ਜਿਵੇਂ
ਗੁਰਸਿੱਖੀ ਮਾਹੌਲ ਪੈਦਾ ਕਰਦੇ ਆ ਮਤਲਬ ਮਾਹੌਲ ਦੀ ਗੱਲ ਲੈ ਕੇ ਆਂਟੀ ਮੈਂ ਤੁਹਾਡੇ ਤੋਂ 2 ਮਿੰਟ ਪੁੱਛਣਾ ਚਾਹਾਂਗੀ ਤੁਸੀਂ ਤਾਂ ਉੱਥੇ ਵਿਜ਼ਿਟ ਕਰਦੇ ਹੋ ਮੈਨੂੰ ਦੱਸ ਰਹੇ ਸੀ ਤੁਸੀਂ ਪਹਿਲੇ ਆਲਮੋਸਟ ਹਰ ਸਾਲ ਤੁਹਾਡਾ ਉੱਥੇ ਚੱਕਰ ਲੱਗਦਾ ਹੈ ਅਤੇ ਤੁਸੀਂ ਥੋੜ੍ਹਾ ਜਿਹਾ ਦੱਸੋ ਸਾਨੂੰ ਕਿ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਉੱਥੇ ਆਪਣੀ ਅੱਖਾਂ ਤੋਂ ਵੇਖ ਕੇ ਕੀ ਅਕੈਡਮੀਜ਼ ਕਿੱਦਾਂ ਚੱਲ ਰਹੀਆਂ ਉਹ ਬੱਚੇ ਕਿੱਦਾਂ ਪੜ੍ਹ ਰਹੇ ਆ ਤੁਹਾਨੂੰ ਕਿੱਦਾਂ ਲੱਗਦਾ ਹੈ ਬੜੂ ਸਾਹਿਬ ਜਾ ਕੇ ਤਾਂ ਬਹੁਤ ਖੁਸ਼ ਹੁੰਦੇ ਆ ਜੀ ਅਤੇ ਪੜ੍ਹਾਈ ਵੀ ਬਹੁਤ ਵਧੀਆ ਉੱਥੇ ਹੈਗੀ ਆ ਬੱਚਿਆਂ ਦੀ ਅੱਛਾ ਜੀ ਅਤੇ ਬੱਚਿਆਂ ਦੀ ਟੇਕ ਕੇਅਰ ਬਹੁਤ ਵਧੀਆ ਹੈਗੀ ਆ ਅੱਛਾ ਪਹਿਲਾਂ ਤਾਂ ਸਕੂਲ ਹੁੰਦਾ ਸੀਗਾ ਵੀ ਨਾਰੇ ਬੱਚੇ ਜਾਂ ਉਹ ਸਾਰੇ ਇਕੱਠੇ ਹੁੰਦੇ ਸੀ ਹਾਂਜੀ ਪਰ ਹੁਣ ਉਹਨਾਂ ਨੇ ਸਕੂਲ ਅਲੱਗ ਕਰਤੇ ਆ ਅੱਛਾ ਜੀ ਅਤੇ ਮਤਲਬ NRI ਬੱਚਿਆਂ ਲਈ ਅਲੱਗ ਉੱਥੇ ਹੈਗੀ ਪ੍ਰੋਵੀਜ਼ਨਸ ਹੈਗੇ ਹਾਂਜੀ ਹੁਣ ਜਿਹੜੇ ਆਪਣੇ ਬਾਹਰਲੇ ਬੱਚੇ ਆ ਇਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀਆਂ ਸੀ ਖਾਣੇ ਖਾਣ ਪੀਣ ਦੀ ਪੀਣ ਦੀ ਪ੍ਰੋਬਲਮ ਆਉਂਦੀ ਸੀ ਪੜ੍ਹਾਈ ਦੀ ਵੀ ਪ੍ਰੋਬਲਮ ਆਉਂਦੀ ਸੀ ਹੁਣ ਉਹ ਸਾਰਾ ਉਹਨਾਂ ਨੇ ਜਿੱਦਾਂ ਆਪਣੀ ਇੱਧਰ ਪੜ੍ਹਾਈ ਉੱਦਾਂ ਹੀ ਉੱਥੇ ਸ਼ੁਰੂ ਕਰਤੀ ਆ ਉਹਨਾਂ ਦਾ ਅੱਛਾ ਜੀ ਅਤੇ ਜਿਹੜੇ ਇੰਡੀਆ ਵਾਲੇ ਉਹਨਾਂ ਬੱਚਿਆਂ ਦੀ ਹਾਂਜੀ ਪੜ੍ਹਾਈ ਅਲੱਗ ਉਸ ਤਰ੍ਹਾਂ ਦੀ ਹੈਗੀ ਉਸ ਤਰ੍ਹਾਂ ਦੀ ਹੈਗੀ ਆ ਥੋੜ੍ਹਾ ਜਿਹਾ ਫਿਰ ਇੰਡੀਆ ਦੇ ਬੱਚੇ ਚੁਸਤ ਹੁੰਦੇ ਆ ਸ਼ਹਿਰ ਹੁੰਦੇ ਆ ਜਿਹੜੇ ਇੱਥੋਂ ਵਾਲੇ ਬੱਚੇ ਜਾਂਦੇ ਆ ਜੀ ਜੀ ਇਸ ਕਰਕੇ ਬਹੁਤ ਵਧੀਆ ਮਾਹੌਲ ਹੈ ਜੀ ਮੈਨੂੰ ਤਾਂ ਬੜਾ ਚੰਗਾ ਲੱਗਦਾ ਅੱਛਾ ਜੀ ਫਿਰ ਵੱਡੀ ਗੱਲ ਕਿ ਨਾਲ ਹੁਣ ਵਿੱਚੇ ਜੀ ਉੱਥੇ ਹੀ ਪੜ੍ਹਦੇ ਆ ਉੱਥੇ ਯੂਨੀਵਰਸਿਟੀ ਆ ਉੱਥੇ ਨਰਸਿੰਗ ਕਾਲਜ ਆ ਅੱਛਾ ਜੀ ਸਾਰਾ ਕੁਛ ਵਿੱਚ ਹੀ ਆ ਸਭ ਬੱਚੇ ਉੱਥੇ ਹੀ ਪੜ੍ਹ ਕੇ ਉੱਥੇ ਸਾਰਾ ਕੁਛ ਕਰਕੇ ਆ ਜਾਂਦੇ ਡਿਗਰੀਆਂ ਲੈ ਕੇ ਬਾਹਰ ਆ ਸਕਦੇ ਆ ਐਂਡ ਆਪਣੇ ਫੈਮਿਲੀ ਦੇ ਵੀ ਕਿੰਨੇ ਬੱਚੇ ਉੱਥੇ ਆਪਾਂ ਤੁਸੀਂ ਸਾਨੂੰ ਥੋੜ੍ਹਾ ਜਿਹਾ ਦੱਸ ਸਕਦੇ ਹੋ ਕਿ ਤੁਹਾਡੀ ਫੈਮਿਲੀ ਤੋਂ ਵੀ ਬੱਚੇ ਗਏ ਹਰਮਨਜੀਤ ਜਿਹਦੀ ਆਪਾਂ ਗੱਲ ਕਰ ਰਹੇ ਸੀ ਇਹ ਵੀ ਉੱਥੋਂ ਪੜ੍ਹ ਕੇ ਆਇਆ ਅਤੇ ਇਹਨਾਂ ਦੇ ਬਾਰੇ ਥੋੜ੍ਹਾ ਜਿਹਾ ਦੱਸੋ ਹਾਂਜੀ ਬੱਚੇ ਤਾਂ ਆਪਣੇ ਘਰ ਦੇ ਮੈਂ 2 ਪੋਤੇ ਅਤੇ ਪੋਤੀ ਵੀ ਲਾਏ ਸੀ ਅਤੇ ਇਹਦੇ ਦੋਨੇ ਬ੍ਰਦਰ ਵੀ ਲਾਏ ਸੀ ਦੂਜੇ ਵੀ ਲਾਏ ਸੀ ਪਰ ਮੈਂ ਪਹਿਲਾਂ ਵੀ ਦੱਸਿਆ ਸੀ ਡੈਲਸ ਵਾਲੇ ਇੰਟਰਵਿਊ ਵਿੱਚ ਵੀ ਬਈ ਬੱਚਿਆਂ ਦਾ ਕੋਈ ਕਸੂਰ ਨਹੀਂ ਬੱਚਿਆਂ ਨੂੰ ਮਾਹੌਲ ਵਧੀਆ ਮਿਲਦਾ ਬੱਚੇ ਖੁਸ਼ ਵੀ ਬਹੁਤ ਸੀਗੇ ਪਰ ਮਾਵਾਂ ਤੋਂ ਨਹੀਂ ਜਰਿਆ ਜਾਂਦਾ ਮਾਵਾਂ ਬੱਚਿਆਂ ਨੂੰ ਨਹੀਂ ਛੱਡ ਸਕਦੀਆਂ ਤਾਂ ਮੇਰੀਆਂ ਕੁੜੀਆਂ ਵੀ ਅਤੇ ਮੇਰੀ ਨੂੰਹ ਵੀ ਉਹਨਾਂ ਨੇ ਕੋਈ ਨਾ ਕੋਈ ਐਕਸਕਿਊਜ਼ ਚਾਰਜ ਬਣਾ ਕੇ ਕਿਸੇ ਨਾ ਕਿਸੇ ਤਰ੍ਹਾਂ ਬੱਚੇ ਉੱਥੋਂ ਲੈ ਹੀ ਆਉਂਦੇ ਜੀ ਚਲੋ ਇਹਨਾਂ ਨੇ ਇਹ ਤਾਂ ਨਹੀਂ ਵੀ ਅਕੈਡਮੀ ਨੂੰ ਕੋਈ ਕਿਹਾ ਵੀ ਅਕੈਡਮੀ ਠੀਕ ਨਹੀਂ ਜਾਂ ਕੁਛ ਕਿਉਂਕਿ ਚਲੋ ਉਹਨਾਂ ਨੂੰ ਪਤਾ ਵੀ ਡੈਡੀ ਬੈਠਾ ਆਮ ਮਾਵਾਂ ਕੀ ਕਰਦੀਆਂ ਵੀ ਬੱਚੇ ਤਾਂ ਊਂ ਲੈ ਆਉਂਦੀਆਂ ਅਤੇ ਮੁੜ ਕੇ ਕਹਿੰਦੀਆਂ ਜੀ ਅਕੈਡਮੀ 'ਚ ਆਹ ਨਹੀਂ ਸੀਗਾ ਜੀ ਅਕੈਡਮੀ 'ਚ ਉੱਥੇ ਹਿੰਦੀ ਬੋਲਦੇ ਆ ਜੀ ਅਕੈਡਮੀ 'ਚ ਉਹ ਕਰਦੇ ਹੁਣ ਜਦੋਂ ਉੱਥੋਂ ਹਿਮਾਚਲ ਦੀਆਂ ਜਿਹੜੀਆਂ ਮਤਲਬ ਜਨਾਨੀਆਂ ਉਹਨਾਂ ਨੇ ਉਹਨਾਂ ਨੂੰ ਬੱਚਿਆਂ ਨੂੰ ਠਾ ਕੇ ਨਵਾਉਂਦੀਆਂ ਅਤੇ ਪਹਿਲਾਂ ਹੁਣ ਉਹਨਾਂ ਨੂੰ ਪੰਜਾਬੀ ਸਿਖਾਉਣ ਜਿਹੜਾ ਉਹਨਾਂ ਦੀ ਲੈਂਗੁਏਜ ਆ ਉਹਨਾਂ ਨੇ ਤਾਂ ਉਹੀ ਬੋਲਣਾ ਤਾਂ ਜੋ ਉਹਦਾ ਹੈਗਾ ਮਤਲਬ ਉਹਦੇ ਨਾਲ ਨਾਲ ਨਹੀਂ ਕਹਿਣ ਤਾਂ ਬਾਬਾ ਵੀ ਮਾਵਾਂ ਹੀ ਕਰਦੀਆਂ ਬੱਚਿਆਂ ਵਾਸਤੇ ਮਾਹੌਲ ਬਹੁਤ ਵਧੀਆ ਵਾਈਫ ਜਾਂਦੀ ਰਹੀ ਉੱਥੇ ਰਹਿੰਦੇ ਰਹੇ ਬੱਚੇ ਪੂਰੇ ਖੁਸ਼ ਸੀ ਔਰ ਜਿਹੜਾ ਬੱਚਾ 1 ਸਾਲ ਲਾ ਕੇ ਆਇਆ ਉਹਦਾ ਵੀ ਬਹੁਤ ਫਰਕ ਆ ਜਿਹੜੇ 2 ਸਾਲ ਲਾ ਕੇ ਆਏ ਉਹਨਾਂ ਦਾ ਤਾਂ ਬਹੁਤ ਫਰਕ ਆ ਇਹ 4 ਸਾਲ ਲਾ ਕੇ ਆਇਆ ਤਾਂ ਬਹੁਤ ਹੀ ਜ਼ਿਆਦਾ ਫਰਕ ਆ ਮਤਲਬ ਜਾਨੀ ਕਹਿਣ ਤਾਂ ਬਾ ਮੇਰੀ ਖੁਸ਼ੀ ਸੀ ਵੀ ਇਹ +2 ਤੱਕ ਪੜ੍ਹ ਕੇ ਆਵੇ ਅਜੇ ਵੀ ਮੈਂ ਕੋਸ਼ਿਸ਼ ਕਰਦਾ ਜੇ ਮਤਲਬ ਜਾਵੇ ਦੁਬਾਰਾ ਤਾਂ ਮਤਲਬ ਇਹੋ ਜਿਹੀ ਕੋਈ ਗੱਲ ਨਹੀਂ ਬੱਚੇ ਬਹੁਤ ਵਧੀਆ ਪੜ੍ਹਦੇ ਆ ਬੱਚਿਆਂ ਦੀ ਹੈਲਥ ਬਹੁਤ ਆ ਸਭ ਤੋਂ ਵੱਡੀ ਗੱਲ ਆ ਵੀ ਜਦੋਂ 1 ਵਾਰੀ ਆਪਾਂ ਅਕੈਡਮੀ 'ਚ ਬੱਚਾ ਦਾਖਲ ਕਰਾ ਦਿੰਦੇ ਹਾਂ ਤਾਂ ਉਹਨਾਂ ਦਾ ਜਿਹੜਾ ਆਪਦਾ ਇਨਸ਼ੋਰੈਂਸ ਅਤੇ ਉਹਨਾਂ ਦੇ ਆਪਦੇ ਹੋਸਪਿਟਲ ਕਰਕੇ ਉਹਨਾਂ ਦੀ ਰੂਟੀਨ ਦੇ ਵਿੱਚ ਚੈੱਕਅਪ ਕਰਦੇ ਆ ਜੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਆਉਂਦੀ ਹੈ ਜੇ ਆਪਦੇ ਹੋਸਪਿਟਲ ਤੋਂ ਵੀ ਜੇ ਉਹਨਾਂ ਨੂੰ ਚੰਡੀਗੜ੍ਹ ਲੈ ਕੇ ਜਾਂਦਾ ਜਾਣਾ ਪੈਂਦਾ PGI ਜਾਂ ਕਿਸੇ ਹੋਰ ਮਹਿੰਗੇ ਹੋਸਪਿਟਲ ਵੀ ਦੇ ਟੇਕ ਕਰਦਾ ਅੱਛਾ ਜੀ ਮਤਲਬ ਆਪਾਂ ਨੂੰ ਕੁਛ ਨਹੀਂ ਦੇਣਾ ਮਤਲਬ ਕਹਿਣ ਤੋਂ ਭਾਵ ਆ ਵੀ ਉਹ ਸਾਰਾ ਉਹੀ ਕਰਦੇ ਆ ਕੋਈ ਭੋਰਾ ਵੀ ਤੁਹਾਨੂੰ ਜਿਹੜਾ ਬੰਦੇ ਨੇ ਬੱਚੇ ਲਾਉਣੇ ਕੋਈ ਆਪਾਂ ਨੂੰ ਉਹ ਨਹੀਂ ਹੁੰਦਾ ਇਹ ਠੀਕ ਆ ਵੀ ਮਾਂ ਪਿਓ ਨੂੰ ਮਮਤਾ ਤੋਂ ਉੱਪਰ ਤਾਂ ਉੱਠਣਾ ਹੀ ਪੈਣਾ ਬੱਚੇ ਤੁਸੀਂ ਛੱਡਣੇ ਆ ਤਾਂ ਬੱਚਿਆਂ ਦੀ ਜ਼ਿੰਦਗੀ ਵਾਸਤੇ ਤੁਹਾਨੂੰ ਇਹ ਕੁਛ ਕਰਨਾ ਪੈਣਾ ਕਿਉਂਕਿ ਇੱਥੋਂ ਜਾ ਕੇ ਉੱਥੇ ਬੱਚੇ ਪੰਜਾਬੀ ਨਾਲ ਜੁੜਦੇ ਆ ਜੇ ਬੱਚੇ ਉੱਥੇ +2 ਕਰਕੇ ਕਾਲਜ ਦੇ ਵਿੱਚ ਜਾਂਦੇ ਆ ਮੰਨ ਲਓ ਵੀ ਉੱਥੇ ਬੜੂ ਸਾਹਿਬ ਵੀ ਕਾਲਜ ਯੂਨੀਵਰਸਿਟੀ ਵੀ ਬਣੀ ਆ ਤਾਂ ਮੈਨੂੰ ਤਾਂ ਇਹ ਹੁੰਦਾ ਵੀ ਜੇ ਬੱਚੇ ਵੱਡੇ ਜਿਵੇਂ ਕੁੜੀਆਂ ਮੁੰਡੇ ਵੀ ਕੋ ਐਜੂਕੇਸ਼ਨ ਦੇ ਹਿਸਾਬ ਨਾਲ ਪੜ੍ਹਦੇ ਆ ਤਾਂ ਚਲੋ ਜੇ ਆਪਸ ਵਿੱਚ ਸ਼ਾਦੀ ਵੀ ਕਰਾਉਂਦੇ ਗੁਰਸਿੱਖਾਂ ਦੇ ਬੱਚੇ ਆ ਤਾਂ ਉਹਨਾਂ ਵਾਸਤੇ ਵੀ ਇੱਕ ਪਲੇਟਫਾਰਮ ਜਿਹਾ ਤਿਆਰ ਹੋ ਜਾਂਦਾ ਅਤੇ ਬੱਚਿਆਂ ਨੂੰ ਸਾਡੀ ਜਾਣ ਸੌਖੀ ਆ ਕਿ ਜੇ ਬੱਚੇ ਕਹਿਣਗੇ ਮੇਰਾ ਇੱਥੇ ਕਰਦੇ ਤਾਂ ਗੁੱਡ ਗੱਲ ਹੈਗੀ ਆ ਬਹੁਤ ਵਧੀਆ ਲੱਗਦਾ ਤਾਂ ਬਾਕੀ ਜਿਹੜਾ ਆਪਣੇ ਅਕੈਡਮੀਆਂ ਦੀ ਗੱਲ ਆ ਵੀ ਉਹ ਖਰਚੇ ਜਿਹੜੇ ਪਹਿਲਾਂ ਵੀ ਆਪਾਂ ਗੱਲ ਕਰਦੇ ਸੀਗੇ ਅਤੇ ਉਹ ਤਾਂ ਮੈਂ ਸਾਡੇ ਪ੍ਰਿੰਸੀਪਲ ਮਤਲਬ ਪ੍ਰਭਜੋਤ ਕੌਰ ਚੀਮਾ ਜੀ ਹੈਗੇ ਜਿਨ੍ਹਾਂ ਨਾਲ ਮੈਂ ਗੱਲ ਕਰਦਾ ਸੀ ਤਾਂ ਉਹ ਦੱਸਦੇ ਵੀ 500 ਬੱਚਾ ਜਦੋਂ ਅਕੈਡਮੀ 'ਚ ਹੁੰਦਾ ਨਾ ਉਦੋਂ ਤੱਕ ਤਾਂ ਬੱਚਿਆਂ ਦੇ ਆਪਦੇ ਜਿਹੜੀ ਅਕੈਡਮੀ ਆਪਦੇ ਪਰਸਨਲ ਖਰਚੇ ਵੀ ਨਹੀਂ ਚੱਕਦੀ ਕੋਈ ਮਤਲਬ ਇਹ ਵੀ ਨਹੀਂ ਆ ਵੀ 500 ਬੱਚੇ ਤੱਕ ਜਾਣੀ ਅਕੈਡਮੀ ਮਸਾਂ ਆਪਦੇ ਖਰਚੇ ਪੂਰੇ ਕਰਦੀ ਆ ਅਤੇ ਜਿਹੜੀ ਕੰਸਟਰਕਸ਼ਨ ਤਾਂ ਉਦੋਂ ਦੀ ਚੱਲੀ ਜਾਂਦੀ ਜਦੋਂ ਦੀ ਆਪਣੀ ਅਕੈਡਮੀ ਬਣੀ ਆ ਉਦੋਂ ਤੋਂ ਹੀ ਕੰਸਟਰਕਸ਼ਨ ਨਾਲ ਚੱਲੀ ਜਾਂਦੀ ਆ ਅਤੇ ਫਿਰ ਉਹ ਦੱਸਦੇ ਵੀ ਜਿਨ੍ਹਾਂ ਦੇ ਬੱਚੇ ਜ਼ਿਆਦਾ ਹੁੰਦੇ ਆ ਉਹਨਾਂ ਤੋਂ ਫਿਰ ਪੈਸੇ ਦੂਜੀਆਂ ਅਕੈਡਮੀਆਂ ਨੂੰ ਹੈਲਪ ਕਰਦੇ ਆ ਤਾਂ ਉਹ ਪੈਸੇ ਆਉਂਦੇ ਆ ਤਾਂ ਉਹ ਅਕੈਡਮੀਆਂ ਦੀ ਕੰਸਟਰਕਸ਼ਨ ਚੱਲਦੀ ਆ ਫਿਰ ਜਦੋਂ ਆਪਣੇ ਬੱਚੇ 600-700 ਤੋਂ ਉੱਤੇ ਹੋ ਜਾਣਗੇ 600 ਤੋਂ ਜਿਹੜੇ ਇੱਧਰੋਂ ਪੈਸੇ ਵਧਣਗੇ ਫਿਰ ਨਵੀਆਂ ਅਕੈਡਮੀਆਂ ਦੀ ਹੈਲਪ ਹੋਊਗੀ
ਤੋ ਕੰਟੀਨਿਊ ਹੀ ਜੇ ਹੁਣ 500 ਅਕੈਡਮੀ ਬਣਾਉਣੀ ਹੈ ਤੇ ਹੁਣ 129 ਆ ਜਾਂ 135 ਆ ਪਤਾ ਨਹੀਂ ਕਿੰਨੀਆਂ ਤਾਂ ਉਦੋਂ ਤੱਕ 200 ਕਾਲਜ ਬਾਬਾ ਜੀ ਦਾ ਡ੍ਰੀਮ ਆ ਵੀ 200 ਕਾਲਜ ਕੁੜੀਆਂ ਵਾਸਤੇ ਬਣਾਉਣਾ ਸਪੈਸ਼ਲੀ ਕੁੜੀਆਂ ਵਾਸਤੇ ਤੇ ਇਹ ਤਾਂ ਇੱਕ ਬਾਬਾ ਜੀ ਨੇ ਪਿੰਡਾਂ ਵਾਲਿਆਂ ਨੂੰ ਐਡੀ ਵੱਡੀ ਸਹੂਲਤ ਦਿੱਤੀ ਆ ਵੀ ਮਤਲਬ ਆਪਾਂ ਨੂੰ ਥੋੜ੍ਹੇ ਜਿਹੇ ਪੈਸੇ ਨਾ ਮਤਲਬ ਹੁਣ ਬਾਬਾ ਜੀ ਜਿਹੜਾ ਸਕੀਮ ਬਣਾਈ ਬਾਬਾ ਜੀ ਨੇ ਵੀ ਜੇ $500 ਵਿੱਚ ਤੁਸੀਂ ਅਡੋਪਟ ਕਰ ਸਕਦੇ ਬੱਚਾ ਵੀ ਉਹਦੀ ਬੱਸ ਦੀ ਪੜ੍ਹਾਈ ਉਹਦੇ ਸਕੂਲ ਦੇ ਸਾਰੇ ਖਰਚੇ ਤਾਂ $500 ਨਾਲ ਇੱਕ ਸਾਲ ਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ ਨਾ ਤਾਂ ਤੁਸੀਂ ਫਿਰ ਬਾਬਾ ਜੀ ਨੇ ਇਹ ਵੀ ਕਿਹਾ ਵੀ ਨਾਲ ਜੇ ਕੋਈ ਬਾਹਰੋਂ NRI ਅਡੋਪਟ ਕਰਦਾ ਤਾਂ ਅਸੀਂ ਇੱਕ ਬੱਚਾ ਉਸੇ ਪੈਸਿਆਂ 'ਚ ਫਰੀ ਆਪਦੇ ਵੱਲੋਂ ਪੜ੍ਹਾ ਦਿਆਂਗੇ ਜਿਹੜਾ ਕੋਈ ਇਹਨਾਂ ਨੂੰ 2-4 ਪੈਸੇ ਬਚਣੇ ਆ ਉਹਦੇ ਨਾਲ ਅਸੀਂ ਇੱਕ ਬੱਚਾ ਹੋਰ ਪੜ੍ਹਾ ਦਿਆਂਗੇ ਤਾਂ ਉਹਦੇ ਨਾਲ ਦੱਸਦੇ ਆ ਵੀ 15-20 ਹਜ਼ਾਰ ਬੱਚਾ ਪਤਾ ਨਹੀਂ ਇੱਦੋਂ ਵੀ ਜ਼ਿਆਦਾ ਮਤਲਬ ਬੱਚਾ ਆਪਣੇ NRI ਨੇ ਅਡੋਪਟ ਕੀਤਾ ਜਿਹੜਾ ਕਿ ਬਹੁਤ ਵੱਡੀ ਗੱਲ ਆ ਵੀ $4,000 ਨਾਲ ਜੇ ਕਿਸੇ ਬੱਚੇ ਦੀ ਮਤਲਬ ਹੋਲ ਲਾਈਫ 500 ਨਾਲ ਤਾਂ ਇੱਕ ਬੰਦੇ ਦਾ ਇੱਕ ਬੱਚੇ ਦੀ ਸਾਲ ਦੀ ਪੜ੍ਹਾਈ ਆ ਮਤਲਬ ਇੱਕ $500 ਦੇ ਦਿਓ ਤਾਂ ਇੱਕ ਪੂਰੇ ਸਾਲ ਦੀ ਉਹਦੀ ਬੱਸ ਦਾ ਖਰਚਾ ਉਹਦਾ ਕੱਪੜਿਆਂ ਦਾ ਰੋਟੀ ਪਾਣੀ ਉਹਦੀ ਸਕੂਲ ਦੀ ਫੀਸ ਯਾਨੀ ਇੱਕ ਸਾਲ ਬੱਚਾ ਪੜ੍ਹ ਜਾਂਦਾ $500 ਨਾਲ ਹੈ ਜੀ ਦੋ ਪੜ੍ਹਦੇ ਆ ਕਿਉਂਕਿ ਇੱਕ ਤਾਂ ਤੁਸੀਂ ਅਡੋਪਟ ਕੀਤਾ ਇੱਕ ਅਕੈਡਮੀ ਨੇ ਪੜ੍ਹਾਉਣਾ ਤੇ ਜੇ $4,000 ਬਾਬਾ ਜੀ ਕਹਿੰਦੇ ਵੀ ਤੁਸੀਂ ਆਉਂਦੇ ਆ ਤਾਂ ਉਹਨਾਂ ਦਾ ਕੋਈ ਇੱਕ ਫੰਡ ਕ੍ਰੀਏਟ ਕੀਤਾ ਹੋਇਆ ਤਾਂ ਮੈਨੂੰ ਦੱਸਦੇ ਸੀ ਵੀ ਉਹ ਫੰਡ ਵਿੱਚ ਪੈਸੇ ਪਾਉਂਦੇ ਇਨਵੈਸਟਮੈਂਟ ਆ ਕੋਈ ਤਾਂ ਉਹਦੇ ਵਿਆਜ ਨਾਲ ਬੱਚਾ ਪੜ੍ਹਦਾ ਤਾਂ ਉਹ ਜਿਹੜਾ ਬੱਚਾ ਵਿਆਜ ਨਾਲ ਪੜ੍ਹਦਾ ਉਹ ਇਹ ਹੀ ਨਹੀਂ ਵੀ 12 ਸਾਲ ਤੁਹਾਡਾ +2 ਤੋਂ ਜਿੱਦੇ ਮਤਲਬ ਪਹਿਲੀ ਜਮਾਤ ਤੋਂ ਬੱਚਾ ਤੁਹਾਨੂੰ ਦੇ ਦੇਣਗੇ ਹਿਸਟਰੀ ਬੱਚੇ ਦੀ ਵਿਆਹ ਬੱਚਾ ਤੁਸੀਂ ਅਡੋਪਟ ਕਰ ਲਿਆ ਤਾਂ +2 ਤੱਕ ਉਹ ਬੱਚਾ ਸਾਰਾ ਖਰਚਾ ਤੁਹਾਡਾ $4,000 ਦੇ ਵਿਆਜ ਨਾਲ ਉਹਦਾ ਹੋ ਜੂਗਾ ਤਾਂ ਫਿਰ ਉਸ ਤੋਂ ਬਾਅਦ ਫਿਰ ਜਿਹੜਾ ਤੁਹਾਡਾ $4,000 ਖਤਮ ਨਹੀਂ ਹੋ ਜਾਣਾ ਡਾਲਰ ਦਾ ਵਿਆਜ ਪਈ ਜਾਣਾ ਤਾਂ ਨਵਾਂ ਬੱਚਾ ਫਿਰ ਤੁਹਾਨੂੰ ਮਿਲ ਜਾਣਾ ਪਹਿਲੀ ਤੋਂ ਫਿਰ ਯਾਨੀ ਕਹਿਣ ਤੋਂ ਬਾਬਾ 4,000 ਨਾਲ ਕਿੱਡੀ ਕੁ ਵੱਡੀ ਗੱਲ ਆ ਆਪਣੇ ਵਾਸਤੇ ਕੋਈ ਐਡੀ ਵੱਡੀ ਗੱਲ ਨਹੀਂ ਬੰਦਾ ਥੋੜ੍ਹਾ ਜਿਹਾ ਵੀ ਸਕੋਚ ਕਰ ਲਵੇ ਖਰਚੇ ਤੋਂ ਤਾਂ ਕੋਈ ਇੱਕ ਬੱਚਾ ਮਤਲਬ ਅਸੀਂ ਪੜ੍ਹਾ ਸਕਦੇ ਹਾਂ $500 ਨਾਲ ਇੱਕ ਬੱਚਾ ਅਸੀਂ ਅਡੋਪਟ ਕਰ ਸਕਦੇ ਹਾਂ ਤਾਂ ਜੇ ਕੋਈ $5,000-7,000 ਨਾਲ ਇੱਥੇ ਇੱਕ ਕਮਰਾ ਬਣਦਾ ਹੈ ਨਾ ਜੇ ਵੱਡਾ ਕਮਰਾ ਬਣਾਉਣਾ ਛੇ $10,000 ਨਾਲ ਬਣ ਜਾਂਦਾ ਤਾਂ ਬਾਬਾ ਜੀ ਦੱਸਦੇ ਸੀ ਵੀ 50 ਬੱਚੇ ਇੱਕ ਕਮਰੇ ਦੇ ਵਿੱਚ ਪੜ੍ਹਦੇ ਆ ਇੱਕ ਸਾਲ ਅਤੇ 100 ਸਾਲ ਵੀ ਜੇ ਲਾਈਏ ਤਾਂ ਕਿੰਨੇ ਬੱਚੇ ਪੜ੍ਹ ਜਾਣਗੇ ਅਤੇ ਸਾਡਾ ਜਿਹੜਾ $5,000-10,000 ਨਾਲ ਅਸੀਂ ਇਮੈਜਿਨ ਹੀ ਨਹੀਂ ਕਰ ਸਕਦੇ ਕਿ ਕਿੰਨੇ ਹਜ਼ਾਰਾਂ ਬੱਚੇ ਪੜ੍ਹ ਕੇ ਉੱਥੋਂ ਨਿਕਲ ਜਾਣਗੇ ਤਾਂ ਇਹੋ ਜਿਹੇ ਖਰਚੇ ਅਸੀਂ ਬਹੁਤ ਥਾਂ ਹੈਗੇ ਆ ਵੀ ਆਪਾਂ ਪਾਰਟੀਆਂ ਤੋਂ ਬਚਾ ਸਕਦੇ ਹਾਂ ਹੈ ਨਾ ਹੋਰ ਕਿੰਨੇ ਨਜਾਇਜ਼ ਖਰਚੇ ਆਪਾਂ ਬਰਥਡੇਆਂ ਦੇ ਕਿੰਨੇ $1,000 ਲਾ ਦਿੰਦੇ ਹਾਂ ਮੈਂ ਪਹਿਲਾਂ ਵੀ ਦੱਸਿਆ ਸੀ ਮੈਂ 5 ਵਿਆਹ ਕੀਤੇ ਆ 3 ਇੰਡੀਆ ਵੀ ਕੀਤੇ 2 ਇੱਥੇ ਵੀ ਕੀਤੇ ਆ ਮੈਂ ਨਾ ਪਾਰਟੀ ਇੱਥੇ ਕੀਤੀ ਨਾ ਇੰਡੀਆ ਮਤਲਬ ਸਿੰਪਲ ਵਿਆਹ ਘਰੇ ਸਹਿਜ ਪਾਠ ਆਪ ਹੀ ਭੋਗ ਪਾ ਕੇ ਚਲੇ ਜਾਣਾ ਅਰਦਾਸ ਕਰ ਲੈਣੀ ਉੱਥੇ ਵੀ ਜਾ ਕੇ ਪਾਠ ਕਰਾ ਕੇ ਅਰਦਾਸ ਕਰ ਲੈਣੀ ਤਾਂ ਮਤਲਬ ਸਿੰਪਲ ਵਿਆਹ ਕਰ ਲਿਆ ਤਾਂ ਦੇਖੋ ਇੱਕ ਦਿਨ 'ਚ 2-3 ਘੰਟਿਆਂ ਵਿੱਚ ਦੀ ਆਪਾਂ $1,00,000 ਖਰਾਬ ਕਰਦਾ ਨਾ ਇੱਕ ਸਿਰਫ ਇਹ ਹੋ ਗਿਆ ਵੀ ਫਲਾਨੇ ਨੇ ਬਹੁਤ ਵੱਡੀ ਪਾਰਟੀ ਕਰਤੀ ਆ ਪਰ ਜੇ ਉੱਥੇ ਥੋੜ੍ਹੇ ਜਿਹੇ ਪੈਸੇ ਸਕੋਚ ਕਰਕੇ ਆਪਾਂ ਇੱਧਰ ਨੂੰ ਦਾਨ ਕਰੀਏ ਤਾਂ ਤੁਹਾਡਾ ਬਹੁਤ ਵੱਡਾ ਇੱਕ ਮਤਲਬ ਆਪਣੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਮਤਲਬ ਖੁਸ਼ੀ ਲੈਣ ਵਾਸਤੇ ਗੁਰੂ ਨਾਨਕ ਦੀ ਫੁਲਾੜੀ ਨੂੰ ਵਿਵਾਉਣ ਵਾਸਤੇ ਬਾਬਾ ਜੀ ਨਾਲ ਮੋਢੇ ਨਾਲ ਮੋਢਾ ਲਾਉਣ ਵਾਸਤੇ ਤਾਂ ਮਤਲਬ ਅਸੀਂ ਬਹੁਤ ਕੁਛ ਕਰ ਸਕਦੇ ਹਾਂ ਬਾਹਰ ਬੈਠੇ ਹਾਂ ਸਾਨੂੰ ਮਹਾਰਾਜ ਨੇ ਅਪਰਚੁਨਿਟੀ ਦਿੱਤੀ ਆ ਇੰਡੀਆ 'ਚ ਤਾਂ ਆਪਾਂ ਬਹੁਤ ਕੁਛ ਨਹੀਂ ਕਰ ਸਕਦੇ ਸੀ ਪਰ ਇਹਨਾਂ ਦੇਸ਼ਾਂ 'ਚ ਬੈਠੇ ਤਾਂ ਅਸੀਂ ਬਹੁਤ ਕੁਛ ਕਰ ਸਕਦੇ ਹਾਂ ਹੋਰ ਵੀ ਬੰਦੇ ਇਹਨਾਂ ਤੋਂ ਜਿਵੇਂ ਜਾਣੀ ਕੋਈ ਫੌਜ 'ਚ ਰਿਟਾਇਰ ਆ ਕੋਈ ਮਤਲਬ ਕਿਸੇ ਤਰ੍ਹਾਂ ਅਤੇ ਉੱਥੇ ਅਸੀਂ ਵਲੰਟੀਅਰਸ਼ਿਪ ਵੀ ਕਰ ਸਕਦੇ ਹਾਂ ਅਤੇ ਇਮੋਸ਼ਨਲ ਮਤਲਬ ਵੀ ਉਹਨਾਂ ਦੀ ਹੈਲਪ ਕਰ ਸਕਦੇ ਹਾਂ ਮਤਲਬ ਪ੍ਰਬੰਧਾਂ ਵਿੱਚ ਵੀ ਕੰਸਟਰਕਸ਼ਨ ਵੀ ਉੱਥੇ ਚੱਲਦੀ ਆ ਉਹਦੇ ਵਿੱਚ ਵੀ ਹੈਲਪ ਕਰ ਸਕਦੇ ਹਾਂ ਗਿੱਲ ਅੰਕਲ ਸਾਨੂੰ ਥੋੜ੍ਹਾ ਜਿਹਾ ਦੱਸੋ ਜੋ ਆਪਣੇ ਇੱਥੇ ਬੈਠੇ ਜਾਂ ਵਿਦੇਸ਼ਾਂ 'ਚ ਬੈਠੇ ਲੋਕ ਵੇਖ ਰਹੇ ਹੈ ਉਹ ਕੁਛ ਕਰਨਾ ਚਾਹੁੰਦੇ ਹੈ ਚਾਹੇ ਉਹ ਸਿੰਪਲ ਪੈਸੇ ਦੀ ਡੋਨੇਸ਼ਨ ਹੋਏ ਉਹ ਤਾਂ ਚਲੋ ਈਜ਼ੀ ਹੈਗੀ ਪਰ ਅਗਰ ਉਹ ਹੋਰ ਕਿਸੇ ਤਰ੍ਹਾਂ ਅਕੈਡਮੀ ਦੀ ਜਾਂ ਬੜੂ ਸਾਹਿਬ ਦੀ ਮਦਦ ਕਰਨਾ ਚਾਹੁੰਦੇ ਕੀ ਕਰ ਸਕਦੇ ਤੁਹਾਡੇ ਖਿਆਲ 'ਚ ਬਾਬਾ ਜੀ ਬਚਨ ਕਰ ਦਿੰਦੇ ਬਾਬੇ ਇਕਬਾਲ ਸਿੰਘ ਜੀ ਬਾਬਾ ਜੀ ਕਹਿੰਦੇ ਵੀ ਵੇਖੋ ਜਦੋਂ ਬੰਦੇ ਰਿਟਾਇਰ ਹੋ ਜਾਂਦੇ ਆ ਘਰਾਂ 'ਚ ਬੈਠੇ ਆਪਾਂ ਬੋਰ ਹੁੰਦੇ ਹਾਂ ਤਾਂ ਬੜੂ ਸਾਹਿਬ ਦੇ ਵਿੱਚ ਵਲੰਟੀਅਰਸ਼ਿਪ ਬਹੁਤ ਮਤਲਬ ਹੈਗੀ ਆ ਮਤਲਬ ਜਾਣੀ ਪੰਜਾਬ ਦੇ ਵਿੱਚ ਵੀ ਤਾਂ ਲੋਕ ਜਿਹਨਾਂ ਕੋਲ ਐਕਸਪੀਰੀਅੰਸ ਹੈਗਾ ਕਿਸੇ ਕੋਲ ਸਪੋਰਟਸ ਦਾ ਐਕਸਪੀਰੀਅੰਸ ਹੈਗਾ ਕਿਸੇ ਕੋਲ ਮੈਡੀਕਲ ਲਾਈਨ ਦਾ ਐਕਸਪੀਰੀਅੰਸ ਹੈਗਾ ਕਿਸੇ ਕੋਲ ਕੋਈ ਐਕਸਪੀਰੀਅੰਸ ਹੈਗਾ ਤਾਂ ਬਾਬਾ ਜੀ ਦੇ ਨਾਲ ਬੜੂ ਸਾਹਿਬ ਵਿੱਚ ਖਾਸ ਕਰਕੇ ਜਿਹੜੇ ਉੱਥੇ ਹਸਬੈਂਡ ਵਾਈਫ ਕਪਲ ਦਿੱਲੀ ਤੋਂ ਮਤਲਬ ਆਪਦੀ ਪ੍ਰੈਕਟਿਸ ਛੱਡ ਕੇ ਤਾਂ ਬਾਬਾ ਜੀ ਨੂੰ ਸਰੈਂਡਰ ਕਰਤਾ ਉਹਨਾਂ ਨੇ ਠੀਕ ਨਾ ਇਹ ਕੋਈ ਛੋਟੀ ਜਿਹੀ ਗੱਲ ਥੋੜ੍ਹੋ ਕਿ MD ਡਾਕਟਰ ਹੋਣ ਸਪੈਸ਼ਲਿਸਟ ਹੋਣ ਤਾਂ ਉਹ ਬਾਬਾ ਜੀ ਕੋਲੇ ਮਤਲਬ ਵੇਖ ਲਓ ਬਹੁਤ ਸਾਲਾਂ ਤੋਂ ਅਤੇ ਹੁਣ ਬਾਬਾ ਜੀ ਨੇ ਸਾਰੀ ਅਕੈਡਮੀ ਦੀ ਜ਼ਿੰਮੇਵਾਰੀ ਉੱਥੇ ਬੜੂ ਸਾਹਿਬ ਦੀ ਉਹਨਾਂ ਨੂੰ ਦੇਤੀ ਆ ਹਾਂਜੀ ਹੋਰ ਤਾਂ ਹੋਰ ਬਾਬਾ ਜੀ ਪਤਨ ਕਰਦੇ ਸੀ ਕਹਿੰਦੇ ਇੱਕ ਵਾਰੀ ਜਦੋਂ ਉਹਨਾਂ ਨੂੰ ਕਾਲਜ ਦਾ ਖਣਿਜ ਯੂਨੀਵਰਸਿਟੀ ਦਾ ਪਤਾ ਨਹੀਂ ਉਹਨਾਂ ਨੂੰ ਦੇਣ ਲੱਗੇ ਨਾ ਉਹਨਾਂ ਨੂੰ ਮੂਹਰੇ ਲਾਇਆ
ਤਾਂ ਕਹਿੰਦੇ ਵੀ ਉਹ ਜਿਹੜੇ ਉੱਥੋਂ ਜਿਹੜੇ ਟੀਚਰ ਸੀ ਉਹ ਕਹਿੰਦੇ ਵੀ ਇਹਨਾਂ ਕੋਲ ਤਾਂ ਉਹ ਵੀ ਹੈ ਨਹੀਂ ਗਾ ਵੀ ਉਸ ਜਿਹੜਾ ਕਾਲ ਬੀ ਐਡ ਹੁੰਦਾ ਨਾ ਬੀ ਐਡ ਕਰਦੇ ਆ ਵੀ ਟੀਚਰ ਬਣਦਾ ਉਹਦਾ ਡਿਗਰੀ ਹੈ ਨਹੀਂ, ਇਹ ਤਾਂ ਡਾਕਟਰ ਆ, ਇਹਨਾਂ ਨੂੰ ਕੀ ਪਤਾ। ਕਹਿੰਦੇ ਵੀ ਡਾਕਟਰ ਸਾਹਿਬ ਨੇ ਆਪ ਫਿਰ ਉਹ ਪੜ੍ਹਾਈ ਦਾ ਜਦੋਂ ਐਡਮਿਸ਼ਨ ਲੈਣੀ ਸੀ ਤਾਂ ਉਹਨਾਂ ਨੇ ਉਹਦੀ ਤਾਂ ਕਹਿੰਦੇ ਵੀ ਜਿਹੜੇ ਯੂਨੀਵਰਸਿਟੀ ਵਾਲੇ ਕਹਿੰਦੇ ਵੀ ਅਸੀਂ ਪਹਿਲਾ ਬੰਦਾ ਵੀ ਜਿਹੜਾ ਡਾਕਟਰ ਹੋਵੇ ਅਤੇ ਬੀ ਐਡ ਕਰਨ ਵਾਸਤੇ ਐਡਮਿਸ਼ਨ ਲੈਂਦਾ ਹੋਵੇ। ਉਹ ਕਹਿੰਦੇ ਵੀ ਉਹ ਮਤਲਬ ਇਤਰਾਜ਼ ਕਰਦੇ, ਮੈਂ ਬੀ ਐਡ ਵੀ ਕਰ ਲੈਂਦਾ, ਉਹਨਾਂ ਨੇ ਬੀ ਐਡ ਵੀ ਕੀਤੀ ਹੈ ਨਾ। ਅਤੇ ਕਹਿਣ ਦਾ ਭਾਵ ਆ ਵੀ ਉਹ ਆਤਮ ਸਰੈਂਡਰ ਹੀ ਉਹਨਾਂ ਨੇ ਕੀਤਾ ਹੋਇਆ, ਮਤਲਬ ਆਤਮ ਸਮਰਪਣ ਕਰਤਾ ਬਾਬਾ ਜੀ ਨੂੰ, ਅਤੇ ਉਹ ਸਾਰਾ ਹੀ ਪ੍ਰਬੰਧ ਸੰਭਾਲਦੇ ਆ। ਅਤੇ ਉਹ ਮਤਲਬ ਵੇਖੋ ਹੋਸਪਿਟਲ ਨੂੰ ਵੀ ਰਨ ਕਰਦੇ ਆ, ਸਾਰੇ ਕਿਸੇ ਨੂੰ ਰਨ ਕਰਦੇ। ਇਸੇ ਤਰ੍ਹਾਂ ਹੋਰ ਇੱਥੇ ਸਾਡੇ ਹੋਸਟਨ ਤੋਂ ਵੀ ਇੱਕ ਫੈਮਿਲੀ ਸੀਗੀ, ਉਹ ਵੀ ਭਾਈ ਸਾਹਿਬ ਉੱਥੇ ਬਹੁਤ ਸਾਲ ਵਲੰਟੀਅਰਸ਼ਿਪ ਕਰਕੇ ਆਏ ਆ। ਅਤੇ ਉਹ ਜਦੋਂ ਆ ਗਏ ਅਤੇ ਬਾਬਾ ਜੀ ਨੇ ਕਿਹਾ ਥੋੜ੍ਹਾ ਹੋਰ ਸੇਵਾ ਕਰ ਲਓ, ਬਾਅਦ 'ਚ ਆ ਕੇ ਉਹਨਾਂ ਦੀ ਡੈਥ ਹੋ ਗਈ ਇੱਥੇ। ਅਤੇ ਚਲੋ ਮਾਰਨ ਪਤਾ ਨਹੀਂ ਅੰਜਲ ਇਸੇ ਤਰ੍ਹਾਂ ਹੀ ਸੀਗਾ, ਪਰ ਹੋਰ ਵੀ ਬੰਦੇ ਇਹਨਾਂ ਤੋਂ ਜਿਵੇਂ ਜਾਣੀ ਕੋਈ ਫੌਜ 'ਚ ਰਿਟਾਇਰ ਆ, ਕੋਈ ਮਤਲਬ ਕਿਸੇ ਤਰ੍ਹਾਂ, ਅਤੇ ਉੱਥੇ ਅਸੀਂ ਵਲੰਟੀਅਰਸ਼ਿਪ ਵੀ ਕਰ ਸਕਦੇ ਹਾਂ ਅਤੇ ਇਮੋਸ਼ਨਲ ਮਤਲਬ ਵੀ ਉਹਨਾਂ ਦੀ ਹੈਲਪ ਕਰ ਸਕਦੇ ਹਾਂ, ਮਤਲਬ ਪ੍ਰਬੰਧਾਂ ਵਿੱਚ ਵੀ ਕੰਸਟਰਕਸ਼ਨ ਵੀ ਉੱਥੇ ਚੱਲਦੀ ਆ ਉਹਦੇ ਵਿੱਚ ਵੀ ਹੈਲਪ ਕਰ ਸਕਦੇ ਹਾਂ। ਮਤਲਬ ਯੂਨੀਵਰਸਿਟੀਆਂ ਵਿੱਚ ਮਤਲਬ ਜਿਹੜੇ ਪੜ੍ਹੇ ਲਿਖੇ ਬੰਦੇ ਮਤਲਬ ਆਪਦੇ ਫੀਲਡ 'ਚੋਂ ਰਿਟਾਇਰ ਹੋਏ ਹੋਏ ਆ, ਜਿਵੇਂ ਹੁਣ ਕਾਲ ਯੂਨੀਵਰਸਿਟੀ ਬਣੀ ਆ, ਉਹਦੇ ਵਿੱਚ ਵੀ ਉਹਨਾਂ ਨੂੰ ਉਸ ਫੀਲਡ ਦੀ ਲੋੜ ਹੈਗੀ ਆ ਬਾਬਾ ਜੀ ਨੂੰ, ਬਾਬਾ ਜੀ ਵਚਨ ਕਰਦੇ ਹੁੰਦੇ ਆ। ਅਤੇ ਮੇਰਾ ਕਹਿੰਦਾ ਮਤਲਬ ਵੀ ਤੁਸੀਂ ਜਿਹੜਾ ਇੱਕ ਆਪਾਂ ਇਹ ਕਹਿ ਸਕਦੇ ਹਾਂ ਕਿ ਅਸੀਂ ਵਿਹਲੇ ਹਾਂ ਹੁਣ, ਉਸ ਵਿਹਲੇ ਟਾਈਮ ਨੂੰ ਮਤਲਬ ਇੱਕ ਕਿਸੇ ਸੇਵਾ ਵਿੱਚ ਲਾ ਸਕਦੇ ਹਾਂ। ਤਾਂ ਮਤਲਬ ਹੋਰ ਬਹੁਤ ਫੀਲਡ ਹੈਗੇ ਆ ਮਤਲਬ ਜਿਹਦੇ ਵਿੱਚ ਜਾਣੀ ਹੁਣ ਵੇਖੋ ਮਤਲਬ ਪਿੰਡਾਂ ਵਿੱਚ ਵੀ ਲਾ ਲਓ ਤੁਸੀਂ, ਪਿੰਡਾਂ ਵਿੱਚ ਵੀ ਜਿਵੇਂ ਜ਼ਮੀਨਾਂ ਕਿੰਨੀਆਂ ਕਿੰਨੀਆਂ ਖਾਲੀ ਪਈਆਂ, ਅਤੇ ਉੱਥੇ ਸਕੂਲਾਂ ਦੀ ਵੀ ਲੋੜ ਆ, ਜਿਵੇਂ ਬਾਰਡਰ ਦਾ ਏਰੀਆ ਵੀ ਆ ਉਹ ਵੀ ਕਹਿੰਦੇ ਆ, ਜੇ ਬਾਬਾ ਜੀ ਨੂੰ ਰਿਕੁਐਸਟ ਕਰਨ ਰਲ ਮਿਲ ਕੇ ਅਤੇ ਉੱਥੇ ਜ਼ਮੀਨਾਂ ਦੇਣ ਬਾਬਾ ਜੀ ਨੂੰ ਉਸ ਇਲਾਕੇ ਦੇ NRI, ਕਹਿਣ ਵੀ ਅਸੀਂ 10 ਬੰਦੇ ਇਕੱਠੇ ਹੋ ਕੇ ਵੀ $100,000 ਇਕੱਠਾ ਕਰਦੇ, ਬਾਬਾ ਜੀ ਇੱਥੇ ਅਕੈਡਮੀ ਬਣਾਓ। ਸਾਡੀ ਗੌਰਮੈਂਟ ਦੀਆਂ ਮਿੰਨਤਾਂ ਜੋ ਕਰੀ ਜਾਂਦੇ ਆ, ਮਤਲਬ ਇੱਥੇ ਜੀ ਸਕੂਲ ਬਣਾਓ, ਸਾਡੇ ਸਕੂਲ ਨਹੀਂ, ਅਤੇ ਜੇ ਉਸ ਇਲਾਕਿਆਂ ਦੇ NRI 10 ਇਕੱਠੇ ਹੋ ਕੇ ਅਤੇ ਬਾਬਾ ਜੀ ਨੂੰ ਕਹਿਣ ਬਾਬਾ ਜੀ $1,00,000 ਦਾ ਕੀ, ਅਸੀਂ 10-20 ਬੰਦੇ ਹੋ ਕੇ ਤੁਸੀਂ $1,00,000 ਕਰ ਦਿੰਦੇ ਹਾਂ, ਜ਼ਮੀਨਾਂ ਉੱਥੇ ਉਈ ਫਾਲਤੂ ਪਈਆਂ ਹੈ, ਅਤੇ ਮਤਲਬ ਉੱਥੇ ਉਸ ਇਲਾਕੇ 'ਚ ਕਹਿਣ ਵੀ ਹੋਏ ਤਾਂ ਉੱਥੋਂ ਦੇ ਬੱਚੇ ਜਿਹਨਾਂ ਕੋਲ ਪਹਿਲੀ ਜਮਾਤ ਵੀ ਉੱਥੇ ਸਕੂਲ 5ਵੀਂ ਤੱਕ ਟੀਚਰ 1 ਆ, 10ਵੀਂ ਤੱਕ ਟੀਚਰ 2 ਆ, ਕੰਧਾਂ ਖੜੀਆਂ, ਉੱਥੇ ਬੱਚੇ ਜਾ ਕੇ ਖੇਡ ਕੇ ਮੁੜ ਆਉਂਦੇ ਆ, ਅਤੇ ਉੱਥੇ ਇਹੋ ਜਿਹੀ ਮਾਡਰਨ ਪੜ੍ਹਾਈ ਹੋਵੇ ਵੀ ਉਸ ਬੱਚੇ ਜਾਣੀ ਦੀ ਉਹ ਬੱਚਿਆਂ ਨੂੰ ਬਾਹਰਲਾ ਕੋਈ ਦੁਨੀਆਂ ਦਾ ਪਤਾ ਲੱਗੇ ਵੀ ਦੁਨੀਆਂ ਕਿੱਥੇ ਵੱਸਦੀ ਆ। ਤਾਂ ਬਹੁਤ ਕੁਛ ਹੈਗਾ ਕਿ ਸਾਡੇ ਲੋਕ ਮਤਲਬ ਜ਼ਿਆਦਾ ਅਸੀਂ ਗੌਰਮੈਂਟ 'ਤੇ ਡਿਪੈਂਡ ਹੋ ਜਾਂਦੇ, ਗੌਰਮੈਂਟ ਆਹ ਨਹੀਂ ਕਰਦੀ, ਗੌਰਮੈਂਟ ਆਹ ਨਹੀਂ ਕਰਦੀ। ਜੇ ਅਸੀਂ ਇਲਾਕੇ ਦੇ ਲੋਕ ਇਕੱਠੇ ਹੋ ਕੇ ਵੀ, ਚਲੋ ਇੱਕ ਵੀ ਬੰਦਾ ਨਹੀਂ ਕਰ ਸਕਦਾ ਮੰਨਦੇ ਆ ਤੁਸੀਂ, ਹੁਣ ਪਿੰਡਾਂ ਵਿੱਚ ਅਕੈਡਮੀਆਂ ਚਲੋ ਆਪਣੇ ਤਾਂ ਪਿੰਡਾਂ ਵਿੱਚ ਰੋ ਉਹਨਾਂ ਨੇ ਲਵਾਏ ਵੇ ਪਾਣੀ ਵਾਲੇ ਸਭ ਕੁਛ ਹੈਗੇ ਆ, ਅਤੇ ਹੁਣ ਸਾਡੇ ਪਿੰਡ ਦਾ ਸਕੂਲ ਵੀ ਹੈਗਾ, ਅਸੀਂ ਉੱਥੇ ਵੀ ਕੋਸ਼ਿਸ਼ ਕਰਦੇ ਹਾਂ ਵੀ ਜੇ ਕੋਈ ਲੋੜ ਹੁੰਦੀ ਅਸੀਂ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਅਕੈਡਮੀਆਂ ਵਿੱਚ ਵੀ ਤੁਸੀਂ ਛੋਟੀਆਂ ਛੋਟੀਆਂ ਹੈਲਪਾਂ ਵੀ ਕਰ ਸਕਦੇ ਹਾਂ, ਰੂਮ ਬਣਾ ਸਕਦੇ ਹਾਂ, ਉੱਥੇ ਕੋਈ ਹੋਰ ਚੀਜ਼ ਮਤਲਬ ਅਡੋਪਟ ਕਰ ਸਕਦੇ ਹਾਂ। ਤਾਂ ਬਹੁਤ ਫੀਲਡ ਹੈਗੇ ਜਿਹਦੇ ਵਿੱਚ ਤੁਸੀਂ ਹੈਲਪ ਕਰ ਸਕਦੇ ਹਾਂ, ਮਤਲਬ ਤੁਹਾਡਾ $100 ਦਿੱਤਾ ਹੈ ਵੀ ਕਿਸੇ ਕੰਮ ਆਊਗਾ ਨਾ। ਆਫਕੋਰਸ ਅੰਕਲ, ਆਈ ਥਿੰਕ ਤੁਸੀਂ ਆਪਣੀ ਸਾਰੀ ਜੋ ਆਡੀਅੰਸ ਵੇਖ ਰਹੀ ਹੈ ਉਹਨਾਂ ਲਈ ਇੰਨੀ ਡਿਫਰੈਂਟ ਆਪਸ਼ਨਸ ਦੇਤੀ ਹੈ ਕਿ ਕਿਸੇ ਕੋਲ ਹੁਣ ਐਕਸਕਿਊਜ਼ ਨਹੀਂ ਹੋਣੀ ਚਾਹੀਦੀ ਕਿ ਤੁਸੀਂ ਕਿਸੇ ਤਰ੍ਹਾਂ ਇੱਕ ਡਿਫਰੈਂਸ ਨਹੀਂ ਬਣਾ ਸਕਦੇ, ਕਿ ਤੁਸੀਂ ਬੜੂ ਸਾਹਿਬ ਇਸ ਸੰਸਥਾ ਨਾਲ ਜੁੜ ਕੇ ਕਿਸੇ ਬੱਚੇ ਦੀ ਜ਼ਿੰਦਗੀ ਉਹਨਾਂ ਦੀ ਪੜ੍ਹਾਈ ਵਿੱਚ ਆਪਣਾ ਇੰਪੈਕਟ ਨਹੀਂ ਪਾ ਸਕਦੇ। ਕਿਸੇ ਕੋਲ ਮੈਨੂੰ ਨਹੀਂ ਲੱਗਦਾ ਹੁਣ ਕੋਈ ਐਕਸਕਿਊਜ਼ ਹੋ ਸਕਦੀ ਹੈ, ਐਟਲੀਸਟ ਤੁਹਾਡੀ ਸਟੋਰੀ ਤੁਹਾਡੀ ਗੱਲਾਂ ਸੁਣ ਕੇ ਮੈਨੂੰ ਤਾਂ ਇੱਦਾਂ ਲੱਗ ਰਿਹਾ। ਅੰਕਲ ਆਂਟੀ ਹਰਮਨਜੀਤ, ਤੁਹਾਨੂੰ ਸਾਰਿਆਂ ਨੂੰ ਮਿਲ ਕੇ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰਕੇ ਦਿਲ ਇੰਨਾ ਖੁਸ਼ ਹੋਇਆ, ਐਂਡ ਮੈਨੂੰ ਬਿਲਕੁਲ ਯਕੀਨ ਹੈ ਕਿ ਸਾਡੀ ਆਡੀਅੰਸ ਲਈ ਵੀ ਤੁਹਾਡੀ ਇਹ ਸਟੋਰੀ ਬਹੁਤੇ ਇੰਸਪਾਇਰਿੰਗ ਸੀਗੀ, ਅਤੇ ਉਹ ਵੀ ਸ਼ਾਇਦ ਸੁਣ ਕੇ ਕੁਛ ਅੱਗੇ ਹੋਰ ਕਰਨਗੇ, ਸਪੋਰਟ ਕਰਨਗੇ, ਐਂਡ ਜੋ ਤੁਹਾਡੀ ਸਪੋਰਟ ਰਹੀ ਹੈ ਇਸ ਔਰਗਨਾਈਜੇਸ਼ਨ ਨਾਲ, ਇਨ ਬੱਚਿਆਂ ਦੀ ਜ਼ਿੰਦਗੀ ਵਿੱਚ ਜੋ ਡਿਫਰੈਂਸ ਤੁਸੀਂ ਤੁਹਾਡੀ ਫੈਮਲੀ ਨੇ ਕ੍ਰੀਏਟ ਕੀਤਾ ਹੈ, ਉਹਦਾ ਤਾਂ ਕੋਈ ਜਿੱਦਾਂ ਕਹਿ ਲਓ ਨਾ ਜਵਾਬ ਹੀ ਨਹੀਂ। ਸੋ ਥੈਂਕ ਯੂ ਤੁਹਾਡਾ, ਤੁਹਾਡੇ ਟਾਈਮ ਲਈ, ਤੁਹਾਡੀ ਇੰਨੀ ਸੇਵਾ ਲਈ, ਐਂਡ ਸਾਡੇ ਵਿਊਅਰਸ ਵੀ ਤੁਹਾਨੂੰ ਦੇਖ ਕੇ ਹੋਪਫੁਲੀ ਕੁਛ ਅੱਗੇ ਕਰਨਗੇ। ਬਟ ਇਹਦੇ ਨਾਲ ਆਪਾਂ ਇਸ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਅੰਕਲ, ਕੁਛ ਸ਼ਬਦ ਤੁਸੀਂ ਕਹਿਣਾ ਚਾਹੋਗੇ? ਹਾਂਜੀ, ਮੈਂ ਜਸ ਪੰਜਾਬੀ ਦਾ, ਤੁਹਾਡੇ ਮੰਮੀ ਜੀ ਦਾ, ਭੈਣ ਜੀ ਭੈਣੀ ਜੀ ਦਾ, ਛੋਟਾ ਵੀ ਉਹਨਾਂ ਦਾ ਵੀ ਫਿਰ ਦੁਬਾਰਾ, ਮਤਲਬ ਮੈਂ ਮੇਰੇ ਕੋਲ ਕੋਈ ਲਫ਼ਜ਼ ਹੀ ਨਹੀਂ ਆ ਵੀ ਬਾਬਾ ਜੀ ਦੇ ਇਸ ਬੜੂ ਸਾਹਿਬ ਦੇ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਵਾਰ ਵਾਰ ਜਿਵੇਂ ਵੀ ਕੋਈ ਬਾਬਾ ਜੀ ਮਿਸ਼ਨ ਲੈ ਕੇ ਆਉਂਦੇ ਆ ਜਾਂ ਤੁਸੀਂ ਵੈਸੇ ਹੀ ਹੈਲਪ ਕਰਦੇ ਆ,
ਤਾਂ ਇਦੋਂ ਵੱਡੀ ਕੋਈ ਹੈਲਪ ਹੋ ਨਹੀਂ ਸਕਦੀ। ਮਹਾਰਾਜ ਕਿਰਪਾ ਕਰੇ ਵੀ ਤੁਹਾਡਾ ਜਸ ਪੰਜਾਬੀ ਦਿਨ ਦੁੱਗਣੀ ਰਾਤ 'ਚ ਉੱਗਣੀ ਤਰੱਕੀ ਕਰੇ ਅਤੇ ਦੁਨੀਆ ਸਾਰੀ ਮਤਲਬ ਜਿਹੜਾ ਤੁਸੀਂ ਜਸ ਪੰਜਾਬੀ ਦਾ ਜਿਹੜਾ ਚੈਨਲ ਚਲਾ ਰਹੇ ਆ, ਜਿਵੇਂ ਕਈ ਚੈਨਲ ਪ੍ਰੋ ਅਕਾਲੀ ਹੁੰਦੇ ਆ, ਕਾਂਗਰਸੀ ਹੁੰਦੇ ਆ ਜਾਂ ਪੋਲੀਟੀਕਲ ਦਾ ਹੁੰਦੇ ਆ, ਜਸ ਪੰਜਾਬੀ ਨੂੰ ਵੇਖ ਕੇ ਐਂ ਲੱਗਦਾ ਵੀ ਇਹ ਵਾਕਈ ਜਿਵੇਂ ਬਾਹਰਲੇ ਮੁਲਕਾਂ ਵਿੱਚ ਜਿਵੇਂ ਚੈਨਲ ਹੁੰਦੇ ਆ ਵੀ ਇਹਨਾਂ ਨੂੰ ਕਿਸੇ ਇਹਨਾਂ ਨਹੀਂ ਹੁੰਦਾ, ਅਤੇ ਜਿਹੜੀ ਅਸਲੀਅਤ ਦੇ ਉੱਤੇ ਚਾਨਣਾ ਜਾਣੀ ਜਿਵੇਂ ਰਿਆੜ ਸਾਹਿਬ ਮੁੱਦੇ ਲੈ ਕੇ ਆਉਂਦੇ ਆ ਜਾਂ ਜਿਹੜੇ ਜਿਹੜੇ ਇਸ਼ੂ ਨੂੰ ਤੁਸੀਂ ਟੱਚ ਕਰਦੇ ਆ, ਮਤਲਬ ਹਰ ਗੱਲ ਚਾਹੇ ਉਹ ਸਾਡੀ ਬਾਹਰਲੀ ਹੋਵੇ, ਚਾਹੇ ਉਹ ਸਾਡੀ ਅੰਦਰਲੀ ਹੋਵੇ ਇੰਡੀਆ ਦੀ ਹੋਵੇ, ਚਾਹੇ ਉੱਥੋਂ ਦੀ ਆਉਣ ਵਾਲੇ ਸਮੇਂ ਵਿੱਚ ਪਾਣੀ ਮੁੱਕਦਾ ਜਾਂਦਾ ਉਹਦੀ ਹੋਵੇ ਜਾਂ ਸਾਡੀ ਡਰੱਗ ਦੀ ਹੋਵੇ ਜਾਂ ਕੋਈ ਸਾਡੇ ਕ੍ਰਾਈਮ ਦੀ ਹੋਵੇ ਜਾਂ ਸਾਡੇ ਕੋਈ ਗੱਲ ਹੋਵੇ, ਉਹ ਤੁਸੀਂ ਮੇਰਾ ਖਿਆਲ ਨਹੀਂ ਵੀ ਕੋਈ ਮੁੱਦਾ ਜਿਹੜਾ ਟੱਚ ਨਾ ਕੀਤਾ ਹੋਵੇ। ਅਤੇ ਸਾਡੇ ਕੋਲ ਹੂਸਟਨ ਦੀ ਸੰਗਤ ਕੋਲ, ਨਾਨਕਸਰ ਕਲੋਨੀ ਕੋਲ ਅਤੇ ਸਾਡੇ ਪਰਿਵਾਰ ਕੋਲ ਕੋਈ ਲਫ਼ਜ਼ ਹੀ ਨਹੀਂ ਵੀ ਅਸੀਂ ਭੈਣ ਜੀ ਭੈਣੀ ਜੀ ਦਾ ਤੁਹਾਡਾ ਕੋਈ ਧੰਨਵਾਦ ਕਰ ਸਕੀਏ। ਅਤੇ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਵੀ ਤੁਹਾਡੇ ਚੈਨਲ ਨੂੰ ਦਿਨ ਦੁੱਗਣੀ ਰਾਤ 'ਚ ਉੱਗਣੀ ਕਰੇ ਅਤੇ ਤੁਸੀਂ ਫਿਰ ਇਸੇ ਤਰ੍ਹਾਂ ਸੇਵਾ ਕਰਦੇ ਰਹੋ। ਅਤੇ ਬਾਬਾ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਵੀ ਚੱਲਦੇ ਹਾਂ ਅਤੇ ਸਾਨੂੰ ਮਾਣ ਆ ਤੁਹਾਡੇ ਉੱਤੇ, ਮਹਾਰਾਜ ਕਿਰਪਾ ਕਰਨਗੇ ਤੁਸੀਂ ਇਸੇ ਤਰ੍ਹਾਂ ਕਰਦੇ ਰਹੋਗੇ। ਬਾਕੀ ਸਾਡੀ ਅਸੀਂ ਕੁਛ ਨਹੀਂ ਕੀਤਾ, ਨਾ ਅਸੀਂ ਕੋਈ ਦਾਨੀ ਹਾਂ, ਇਹ ਸਾਰੀ ਉਹਨਾਂ ਦੀ ਕੋਈ ਕਾਲ ਪੁਰਖ ਦੀ ਖੇਡ ਸੀ, ਮਹਾਰਾਜ ਨੇ ਖੇਡ ਖੇਡ ਕੇ ਮਹਾਰਾਜ ਨੇ ਕੀਤੀ ਆ, ਉਹ ਹੋ ਗਈ ਆ। ਅਤੇ ਨਾ ਕੋਈ ਸਾਡੀ ਕਾਤ ਸੀ ਨਾ ਹੁਣ, ਨਾ ਅਸੀਂ ਕੋਈ ਉਹ ਨਹੀਂ, ਸਾਨੂੰ ਪਤਾ ਹੀ ਨਹੀਂ ਹੋਇਆ ਕੀ ਆ। ਅਤੇ ਅਸੀਂ ਇਹੀ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਵੇਂ ਜੇ ਉਹੀ ਪੈਸੇ ਆਪਾਂ ਬਿਜ਼ਨਸ ਵਿੱਚ ਲਾ ਦਿੰਦੇ ਤਾਂ ਹੋ ਸਕਦਾ ਕੱਲ੍ਹ ਨੂੰ ਜਿਵੇਂ ਮੈਨੂੰ ਹੋਟਲ ਵਿੱਚ 7 ਲੱਖ ਦਾ ਘਾਟਾ ਪੈ ਗਿਆ ਤਾਂ ਹੋਰ ਮਤਲਬ ਇਹ 4 ਲੱਖ ਕਿਹੜਾ ਖੜਨਾ ਸੀ, ਇਹ ਵੀ ਚਲਿਆ ਜਾਣਾ ਸੀ। ਮਤਲਬ ਪੈਸਾ ਤਾਂ ਉਦੋਂ ਬਿਨਾਂ ਵੀ ਮਾਰ ਰਹੇ ਨੇ, ਹੋਰ ਵੀ ਬਹੁਤ ਦੇ ਦੇਣੇ ਆ, ਪਰ ਉਹ ਪੈਸੇ ਨੂੰ ਜਿਹੜਾ ਤੁਹਾਡਾ ਇਹੋ ਜਿਹੀ ਥਾਂ 'ਤੇ ਲੱਗ ਗਿਆ। ਬਾਬਾ ਜੀ ਬਚਨ ਕਰਦੇ ਹੁੰਦੇ, ਬਾਬਾ ਇਕਬਾਲ ਸਿੰਘ ਜੀ ਕਹਿੰਦੇ ਭਾਈ ਜਿਹੜਾ ਦਸਵੰਧ ਆ ਨਾ, ਤਾਂ ਕਹਿੰਦੇ ਇਹ ਉਸ ਕਾਲ ਪੁਰਖ ਦੇ ਦਰ ਦੀ ਕੁੰਜੀ ਆ, ਕਹਿੰਦੇ ਇਹਦੇ ਨਾਲ ਉਹਦਾ ਦਰ ਖੁੱਲ੍ਹਦਾ ਹੈ। ਅਤੇ ਤੁਸੀਂ ਜਿਹੜੀ ਕਿਰਤ ਕਰਕੇ ਉਹਦੇ ਵਿੱਚੋਂ ਇਸ ਪਾਸੇ ਲਾਉਣਾ, ਤੁਹਾਡੀ ਮਨ ਦੀ ਖੁਸ਼ੀ, ਤੁਹਾਡੀ ਆਪਦੀ ਸੈਟਿਸਫੈਕਸ਼ਨ, ਫਿਰ ਤੁਹਾਡੇ ਮਨ ਨੂੰ ਇਹ ਹੁੰਦਾ ਵੀ ਚਲੋ ਮੈਂ ਵੀ ਰੱਬ ਨੂੰ ਮੂੰਹ ਵਿਖਾਉਣ ਦਿਓਗਾ, ਹੋ ਗਿਆ ਮੈਂ ਆਪਦੀ ਕੌਮ ਦਾ ਧਰਮ ਦਾ, ਉਹ ਵੀ ਛੱਡੋ ਇੱਕ ਇਨਸਾਨੀਅਤ ਦਾ। ਮਤਲਬ ਇਹ ਕੋਈ ਜ਼ਰੂਰੀ ਨਹੀਂ ਵੀ ਅਕੈਡਮੀ ਵਿੱਚ ਸਾਡੀ ਸਿੱਖਾਂ ਦੇ ਬੱਚੇ ਪੜ੍ਹਦੇ ਆ, ਉਹਦੇ ਵਿੱਚ ਹਿੰਦੂਆਂ ਦੇ ਬੱਚੇ ਵੀ ਬਹੁਤ ਪੜ੍ਹਦੇ ਆ, ਸਾਡੇ ਪਿੰਡਾਂ ਦੇ ਗਰੀਬ ਲੋਕਾਂ ਦੇ ਬੱਚੇ ਵੀ, ਮਤਲਬ ਬਹੁਤ ਲੋਕਾਂ ਨੇ ਅਡੋਪਟ ਕੀਤੇ ਵੀ ਬੱਚੇ ਜਿਹੜੇ ਮਤਲਬ ਉੱਥੋਂ ਦੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਸੋਚ ਹੀ ਨਹੀਂ ਸਕਦੇ। ਤਾਂ ਹੁਣ ਅਸੀਂ ਵੀ ਮਤਲਬ ਕਈ ਵਾਰੀ ਕਹਿੰਦੇ ਹੁੰਦੇ ਹਾਂ ਪ੍ਰਿੰਸੀਪਲ ਨੂੰ ਵੀ ਜਦੋਂ ਕੋਈ ਬੱਚਾ ਮਤਲਬ ਅਕੈਡਮੀ 'ਚ ਕਿਸੇ ਫੈਮਿਲੀ ਦੇ ਦੋ ਬੱਚੇ ਵੀ ਹੁੰਦੇ ਆ, ਵੈਸੇ ਤਾਂ ਅਕੈਡਮੀ ਵਾਲੇ ਹੈਲਪ ਕਰਦੇ ਆ, ਦੂਜੇ ਨੂੰ ਡਿਸਕਾਊਂਟ ਦਿੰਦੇ ਆ, ਪਰ ਜੇ ਨਾ ਵੀ ਹੋਵੇ ਤਾਂ ਕਈ ਵਾਰੀ ਘਰ ਵਿੱਚ ਟ੍ਰੈਜਡੀ ਆ ਜਾਂਦੀ ਆ ਵੀ ਮਤਲਬ ਕੋਈ ਇਹੋ ਜਿਹਾ ਹੈਪਨ ਹੋ ਗਿਆ ਵੀ ਬੱਚੇ ਪੜ੍ਹ ਹੀ ਨਹੀਂ ਸਕਦੇ। ਤਾਂ ਮੈਂ ਕਹਿੰਦਾ ਹੁੰਦਾ ਪਲੀਜ਼ ਹਟਾਇਓ ਨਾ, ਸਾਨੂੰ ਦੱਸ ਦਿਓ ਅਸੀਂ ਜਿੰਨੀ ਹੈਲਪ ਕਰ ਸਕਦੇ ਹਾਂ, ਵੀ ਬੱਚੇ ਦਾ ਤਾਂ ਕਸੂਰ ਹੀ ਨਹੀਂ ਕੋਈ। ਜੇ ਹੁਣ ਮਾਂ ਪਿਓ ਨੂੰ ਕੋਈ ਐਕਸੀਡੈਂਟ ਹੋ ਗਿਆ, ਮਾਂ ਪਿਓ ਦੀ ਕੋਈ ਜੋਬ ਚਲੀ ਗਈ, ਤਾਂ ਜੇ ਆਪਾਂ ਮਤਲਬ ਪਿੰਡਾਂ ਦੇ ਵਿੱਚੋਂ ਹਰ ਪਿੰਡ 'ਚੋਂ ਸਾਡੇ ਪਿੰਡ 'ਚੋਂ ਵੀ ਮੇਰੇ ਖਿਆਲ 100-200 ਬੰਦਾ ਬਾਹਰ ਹੋਊਗਾ, ਅਤੇ ਜੇ ਅਸੀਂ 10-15 ਬੱਚੇ ਅਡੋਪਟ ਵੀ ਕਰ ਲਾਂਗੇ ਉਹਦੇ ਨਾਲ ਕੀ ਫਰਕ ਪੈਂਦਾ। ਮਤਲਬ ਸਾਨੂੰ ਮਹਾਰਾਜ ਨੇ ਦਿੱਤਾ ਬਹੁਤ ਕੁਛ ਆ, ਅਤੇ ਇਸ ਕਰਕੇ ਕਿਸੇ ਨੂੰ ਨਹੀਂ ਜਕਣਾ ਚਾਹੀਦਾ। ਸੰਗਤ ਅਕੈਡਮੀਆਂ ਨਾਲ ਸੰਬੰਧ ਰੱਖਣਾ ਚਾਹੀਦਾ, ਅਕੈਡਮੀਆਂ ਨੂੰ ਕਹਿਣਾ ਚਾਹੀਦਾ ਵੀ ਜੇ ਕਿਸੇ ਬੱਚੇ ਨੂੰ ਪ੍ਰੋਬਲਮ ਹੈ ਮੈਨੂੰ ਦੱਸੋ, ਤੁਸੀਂ ਸਿੱਧੀ ਨਹੀਂ ਮਦਦ ਕਰ ਸਕਦੇ ਬੱਚੇ ਦੇ, ਉੱਥੇ ਤੁਸੀਂ ਗੁਪਤ ਰੱਖ ਕੇ ਵੀ ਸੇਵਾ ਕਰ ਸਕਦੇ ਹੋ ਨਾ। ਹੁਣ ਅਸੀਂ ਕਈ ਵਾਰੀ ਮਤਲਬ ਪ੍ਰਿੰਸੀਪਲ ਨੂੰ ਕਹਿੰਦੇ ਹੁੰਦੇ ਹਾਂ ਵੀ ਅਸੀਂ ਮੂਹਰੇ ਨਹੀਂ ਆਉਣਾ ਤਾਂ ਕਿ ਫਿਰ ਪਿੰਡ ਦੇ ਹੋਰ ਜਾਂ ਇਲਾਕੇ ਦੇ ਲੋਕ ਆ ਕੇ ਕਹਿੰਦੇ ਮੇਰੀ ਕਰੋ ਮੇਰੀ ਕਰੋ, ਪਰ ਤੁਹਾਨੂੰ ਪਤਾ ਕਿ ਕਿਹੜਾ ਲੋੜਵੰਦ ਬੱਚਾ ਅਤੇ ਤੁਸੀਂ ਗੁਪਤੀ ਕਰ ਦਿਓ ਅਤੇ ਪਤਾ ਹੀ ਨਾ ਲੱਗੇ ਕਿਹਨੇ ਕੀਤੀ ਆ, ਅਤੇ ਮਾਂ ਪਿਓ ਵੀ ਕਿੰਨਾ ਖੁਸ਼ ਹੋਵੇ ਵੀ ਐਕਤੀ ਦੇ ਮਹੀਨੇ ਦੀ ਫੀਸ ਕਿਸੇ ਨੇ ਦੇਤੀ ਆ। ਅਤੇ ਇਸ ਤਰ੍ਹਾਂ ਕਰਕੇ ਤੁਸੀਂ ਰੱਬ ਦੀਆਂ ਖੁਸ਼ੀਆਂ ਵੀ ਲੈ ਸਕਦੇ ਹਾਂ, ਕਿਸੇ ਗਰੀਬ ਦੀਆਂ ਖੁਸ਼ੀਆਂ ਵੀ ਲੈ ਸਕਦੇ ਹਾਂ। ਕਿਸੇ ਗਰੀਬ ਨੇ ਜਿਹਨੇ ਵਿਚਾਰੇ ਨੇ ਸੋਚਿਆ ਹੀ ਨਹੀਂ ਹੁੰਦਾ ਉਹਦਾ ਬੱਚਾ ਪੜ੍ਹਾ ਕੇ, ਤਾਂ ਮਤਲਬ ਜਾਣੀ ਉਹਨੂੰ ਇੱਕ ਜੇ ਵੰਡਰ ਕਰ ਸਕਦੇ ਹਾਂ ਵੀ ਮੰਨ ਲਓ ਉਹਨੂੰ ਤੁਸੀਂ ਇਹ ਕਰ ਸਕਦੇ ਵੀ ਹੈ ਮੇਰੇ ਬੱਚੇ ਦੀ ਫੀਸ ਭਰਤੀ ਕਿਸੇ ਨੇ 1 ਸਾਲ ਦੀ, ਹੈ ਮੇਰਾ ਬੱਚਾ ਕਿਸੇ ਨੇ ਅਡੋਪਟ ਕਰ ਲਿਆ, ਇਹ ਕੋਈ ਵੱਡੀ ਗੱਲ ਤਾਂ ਹੈ ਨਹੀਂ। ਪਿੰਡਾਂ ਵਿੱਚ ਸਭ ਨੂੰ ਪਤਾ ਵੀ ਗਰੀਬ ਕੌਣ ਆ, ਕਿਹਦੀ ਅਸੀਂ ਮਦਦ ਕਰਨੀ, ਅਸੀਂ ਸਿੱਧੀ ਨਹੀਂ ਅਕੈਡਮੀ ਨੂੰ ਦੇਣਾ, ਕਿਸੇ ਦਾ ਬੱਚਾ ਹੀ ਅਡੋਪਟ ਕਰ ਲਓ, ਹੈ ਨਹੀਂ। ਅਤੇ ਇਸ ਤਰ੍ਹਾਂ ਮਤਲਬ ਸਾਡੇ ਕੋਲ ਬਹੁਤ ਸੋਰਸਿਸ ਹੈਗੇ, ਅਸੀਂ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਸ ਇਜ਼ ਦ ਜਸ ਪੰਜਾਬੀ ਪ੍ਰੋਡਕਸ਼ਨ, ਮੈਂ ਸੀਗੀ ਆਸ਼ਮਿਤਾ, ਥੈਂਕ ਯੂ ਫਾਰ ਵਾਚਿੰਗ।